करता पुरख निरुपाव निर्वैर अकाल मूर्त अजूनी सैभं गुर प्रसाद। वाहिगुरु। वाहिगुरु दी बख्शिश नाल दास दा जन्म 1 अक्तूबर 1927 पंजवा नराता प्रवाली विखे गुरु की कृपा दे नाल मेरे माता जी ने कई बारी दस्या। मेरी भूआ जी उन्हां दा नाम हैगा सी इंद कौर ते मेरे पिता जी उन्हां दा नाम सी इंद्र सिंह। माता जी ने एक बारी नहीं दो तीन बारी मैनू दस्या भाई जदों जिहड़े दिन तेरा जन्म होया उस दिन तेरी भूआ जी नूं सुपना आया जानी अपने घर विच चानण होया। यह मेरी भूआ जी मैनू गोरुआ कह के बुलाउंदी हुंदी वो बीले वही हुई सी नारंगवाल तो 3-4 मील गाहां बीला नगर ते फिर खेड़े वरती उन्हें बच्ची नूं जन्म दिता ते जन्म दिता ते उहदे विच उन्हां दिनां च ही बीमार हो गई। बीमार हो के फिर फुलवाली तो मेरे माता जी ते मैं दोने गए उत्थे जदों गए ते वो मंजे ते मैनू कोले बिठा लिया ते बाकी कहे मेरा गुरु आ गया मेरे नाल बहुत प्यार करदे सन वो ते खेड़े वरती गुरु की कृपा दे नाल जदों रात नूं आराम करिया ते सवेरे पता लग्या सदियां ही बई चढ़ाई करके फिर उन्हां दा संस्कार होया। फिर उत्थों सानूं बोते ते पुरानियां गल्लां ने ये बोते ते वो छड्ड गए फरवाली ते गुरु की कृपा दे नाल उन्हां नाल मेरा अथाह प्यार सी क्योंकि इको एक मेरी भूआ जी सी इको मेरे पिता जी भी कल्ले ही से। फिर उदों बाद भाई जदों मैं थोड़ा जिहा बड़ा होया तां मैनू उस दे उस समय विच साडे पिंड च तां प्राइमरी स्कूल भी नहीं सी ते उत्थे एक गुरुद्वारे साहब जिहड़े चंगे परिवार से वो आपदी लड़की जां लड़के नूं गुरुद्वारे साहब भाई साहब कोल छड्डे आउंदे से उत्थे पाठ करन वास्ते ते मेरे बाबा जी मैनू गुरुद्वारे साहब लै गए ते उत्थे जा के फिर गुरु की कृपा दे नाल बड़े सोहने ढंग नाल पहलां वो 35 महारनी बाल बोध फिर उदों बाद 5 ग्रंथी 22-12 ते भगत बाणी दोने संचियां दा पाठ बड़े प्यार दे नाल उन्हां समयां विच कोई नहीं जाणदा सी पद छेद सारियां पोथियां ते बाकी फिर महाराज साहब दीआं जिहड़े दोने भाग से उन्हां दा पाठ 1.5-2 साल कीता गुरु की कृपा नाल। उदों बाद मेरे नानके लड्डा धूरी कोले उत्थे मामा जी दी मतलब है उन्हें दो शादियां सी लड़का नहीं सी कोई बड़ा। नाना जी मेरे सूबेदार ते विक्टोरिया जेतू से ते जदों वो तो पहला चढ़ाई कर गए मेरे माता जी दे आनंद कारज तो भी पहला ते गुरु दी बख्शिश नाल जदों उत्थे मामा जी ने मैनू सद्या भरा तो असी 5 से ते उन्होंने कहा भी जागर सिंह नूं भेज दिओ ते बाकी फिर ਇਹ ਖੇਡ ਵਰਤੀ। ਮੇਰੇ ਬਾਪੂ ਜੀ ਗੁਰਦੁਆਰੇ ਸਾਹਿਬ ਗਏ ਉੱਥੇ ਜਾ ਕੇ ਹਾਲੇ ਭੋਗ ਪਾਇਆ ਨਹੀਂ ਸੀ ਅਤੇ ਇਹ ਚੀਜ਼ ਹੋਈ। ਫਿਰ ਉਹ ਮੈਨੂੰ ਉੱਥੇ ਭੇਜਤਾ ਉਹ ਕਹਿੰਦੇ ਬਸ ਸਾਨੂੰ ਭਾਈ ਤੇਰੀ ਜ਼ਮੀਨ ਦੀ ਮੇਰੇ ਮਾਤਾ ਪਿਤਾ ਜੀ ਬੜੇ ਗੁਰੂ ਦੀ ਬਖਸ਼ਿਸ਼ ਸੀ ਉਹ ਕਹਿੰਦੇ ਭਾਈ 3ਜੀ ਸ਼ਾਦੀ ਤੂੰ ਆਪਦੀ ਕਰਾ ਲਾ ਸਾਨੂੰ ਜ਼ਮੀਨ ਦੀ ਲੋੜ ਨਹੀਂ ਇਹ ਸਾਡਾ ਲੜਕਾ ਕਿਹੜਾ ਬੜਾ ਕਾਬਿਲ ਹੈ ਤੂੰ ਇਹਨੂੰ ਸਕੂਲ 'ਚ ਪੜ੍ਹਨ ਲਾ ਦੇ ਤੇਰੇ ਇੱਥੇ ਸਕੂਲ ਹੈਗਾ ਸਾਡੇ ਸਕੂਲ ਨਹੀਂ ਸੀ। ਚਲੋ ਗੁਰੂ ਦੀ ਕਿਰਪਾ ਨਾਲ ਫਿਰ ਪ੍ਰਾਇਮਰੀ ਮੈਂ ਭਾਈ ਲੱਡਾ ਕੋਠੀ ਭੁਪਿੰਦਰ ਸਿੰਘ ਰਾਜੇ ਦੀ ਕੋਠੀ ਸੀ ਉੱਥੇ ਉਹ ਪ੍ਰਾਇਮਰੀ ਉੱਥੇ ਕਰੀ ਉਦੋਂ ਬਾਅਦ ਆ ਗਿਆ ਫਿਰ ਮੈਂ ਅਤੇ ਫਿਰ ਭਾਈ ਅੰਮ੍ਰਿਤ ਦੀ ਦਾਤ ਮਿਲ ਗਈ ਵੀ ਬਚਪਨ 'ਚ ਉਹ ਬਚਪਨ ਜਦੋਂ ਅੰਮ੍ਰਿਤ ਦਾਤ ਮਿਲੀ ਉਦੋਂ ਬਾਅਦ ਫਿਰ ਉਹਦੇ 'ਤੇ ਪਹਿਰਾ ਨਹੀਂ ਦਿੱਤਾ ਗਿਆ ਅਤੇ ਖੇਡ ਇਹ ਵਰਤੀ ਵੀ ਸਮਝ ਲਓ ਤੁਸੀਂ ਕੁਛ ਸੰਗਤ ਵਿੱਚ ਸਕੂਲਾਂ ਵਿੱਚ ਜਿਵੇਂ ਹੁੰਦਾ ਗੁਰੂ ਦੀ ਬਖਸ਼ਿਸ਼ ਨਾਲ ਫਿਰ 9ਵੀਂ 'ਚ ਮੈਂ ਪੜ੍ਹਦਾ ਸੀ ਲੋਹਟ ਵੱਧੀ ਅਤੇ 4ਵੀਂ 'ਚ ਮੈਂ ਸਾਰੇ ਜ਼ਿਲ੍ਹਾ ਫੂਲ ਵਿੱਚੋਂ ਪਹਿਲੇ ਨੰਬਰ 'ਤੇ ਆ ਗਿਆ ਅਤੇ ਉਹਦੇ ਵਿੱਚ ਗੁਰੂ ਦੀ ਬਖਸ਼ਿਸ਼ ਨਾਲ 4 ਰੁਪਈਏ ਉਦੋਂ ਵਜੀਫਾ ਲੱਗਿਆ। 2 ਸਾਲਾਂ 'ਚ 5ਵੀਂ ਅਤੇ 6ਵੀਂ 'ਚ ਮੈਨੂੰ 96 ਰੁਪਈਏ ਮਿਲੇ ਅਤੇ ਉਹਨਾਂ ਸਮਿਆਂ 'ਚ ਜਿਹੜਾ ਹੈਡਮਾਸਟਰ ਸੀ ਮਿਡਲ ਸਕੂਲ ਦਾ ਉਹਦੀ ਤਨਖਾਹ 30 ਰੁਪਈਏ ਸੀ ਦੂਜਿਆਂ ਦੀ 20 ਹੁੰਦੀ ਰੁਪਈਏ ਦੀ ਉਦੋਂ ਇੰਨੀ ਕੀਮਤ ਸੀ। ਚਲੋ ਗੁਰੂ ਦੀ ਬਖਸ਼ਿਸ਼ ਦੇ ਨਾਲ ਉਦੋਂ ਬਾਅਦ ਪਹਿਲਾਂ ਕੁਛ ਸੰਗਤ ਹੋਈ
ਸੰਗਤ ਵਿੱਚ ਫਿਰ ਮੇਰੇ ਮਾਸੀ ਜੀ ਬੜੂੰਦੀ, ਜਿਹੜੇ ਮਾਸਟਰ ਜੋਗਿੰਦਰ ਸਿੰਘ ਬੜੂੰਦੀ, ਭਾਈ ਸਾਹਿਬ ਭਾਈ ਰਣਧੀਰ ਸਿੰਘ, ਉਹਨਾਂ ਦੇ ਬਹੁਤ ਨਿਕਟਵਰਤੀ ਸੱਜਣ ਹੋਏ ਨੇ। ਉਹਨਾਂ ਨੇ ਜਦੋਂ ਬੀਬੀ ਦਲੇਰ ਕੌਰ 'ਤੇ ਉਹਦਾ ਆਨੰਦ ਕਾਰਜ ਹੋਣਾ ਸੀ, ਤੁਸੀਂ ਪੜ੍ਹਿਆ ਹੋਊ ਉਹਨਾਂ ਦੀ ਲੇਖਣੀਆਂ ਵਿੱਚ ਭਾਈ ਸੋਹਣੀਆਂ ਦੇ, ਅਤੇ ਬਾਕੀ ਇਹ ਸੁਧਾਰ ਤੋਂ ਟੀਚਰ ਲੱਗੇ ਸੀ ਮਾਸਟਰ ਜੋਗਿੰਦਰ ਸਿੰਘ, ਉਹ ਗਏ ਉੱਥੇ। ਜਦੋਂ ਉੱਥੇ ਗਏ ਅਖੰਡ ਪਾਠ ਦੀ ਰੌਲ ਲਾਉਂਦੇ ਸੀ, ਅਤੇ ਉਹਦੇ ਵਿੱਚ ਸਤਿਕਾਰਯੋਗ ਸੱਚਖੰਡ ਵਾਸੀ ਭਾਈ ਸਾਹਿਬ ਰਣਧੀਰ ਸਿੰਘ ਅਤੇ ਉਹਨਾਂ ਦੇ ਗਹਿਰੇ ਮਿੱਤਰ ਜੋਗਿੰਦਰ ਸਿੰਘ, ਉਹ ਭਾਈ ਸਾਹਿਬ ਦੇ ਕੰਨ ਵਿੱਚ ਹੌਲੀ ਦੇ ਕੇ ਕਹਿਣ ਲੱਗੇ, ਕਹਿੰਦੇ ਬੀਬੀ ਸ਼ਰਨ ਕੌਰ ਨੂੰ ਤਾਂ ਇਹੋ ਜਿਹਾ ਲੜਕਾ ਚਾਹੀਦਾ। ਅਤੇ ਭਾਈ ਸਾਹਿਬ ਨੇ ਉੱਤਰ ਦਿੱਤਾ, ਕਹਿੰਦੇ ਇਹੋ ਜਿਹਾ ਤਾਂ ਇਹੀ ਹੈ। ਅਤੇ ਮਾਸਟਰ ਜੀ ਦੇ ਭਾਈ ਕੁਦਰਤੀ ਬਚਪਨ ਤੋਂ ਜਿਹੜੇ ਪੈਰ ਸੀ ਉਹ ਲੁੰਝੇ ਸਨ, ਅਤੇ ਫਿਰ ਕਿਹਾ ਵੀ ਇਸ ਤਰ੍ਹਾਂ ਕਰਕੇ ਵੀ ਇਹ ਤਾਂ ਕਿਹੜਾ ਹੈਗਾ, ਮਤਲਬ ਹੈ ਇਹੀ ਲੜਕਾ ਹੈ। ਜਦੋਂ ਇੰਨੀ ਗੱਲ ਕਹੀ, ਫਿਰ ਉਹਨਾਂ ਨੇ ਮਾਤਾ ਕਰਤਾਰ ਕੌਰ, ਜਿਹੜੇ ਭਾਈ ਸੋਹਣੇ ਦੇ ਸਤਿਕਾਰਯੋਗ ਸੁਪਤਨੀ ਜੀ ਸੀ, ਉਹਨਾਂ ਦੀ ਡਿਊਟੀ ਲਾਤੀ ਵੀ ਇਹ ਕਿਹੜਾ ਲੜਕਾ ਹੁਣ ਉੱਪਰੋਂ ਪਾਠ ਦੀ ਰੌਲ ਲਾ ਕੇ ਆਊ, ਇਹਦੇ ਪੈਰ ਲੁੰਝੇ ਮੁੰਝਣੇ, ਤੇਰੇ ਤਾਇਆ ਜੀ ਅਤੇ ਤੇਰੇ ਪਿਤਾ ਜੀ ਨੇ ਵਿਚਾਰ ਕਰੀ ਆ ਵੀ ਤੇਰੇ ਆਨੰਦ ਕਾਰਜ ਇਹਦੇ ਨਾਲ ਕਰ ਦਈਏ। ਅਤੇ ਜਿਸ ਵੇਲੇ ਜਾ ਕੇ ਉਹ ਕਿਹਾ ਬੀਬੀ ਨੂੰ, ਸ਼ਰਨ ਕੌਰ ਨੂੰ, ਅਤੇ ਉਹਨੇ ਉੱਤਰ ਐਸਾ ਦਿੱਤਾ, ਕਹਿੰਦੀ ਬੀਬੀ ਕਿਹੜੀ ਸੀ ਬੀਬੀ ਜਿਹੜੀ, ਬੀਬੀ ਨੂੰ ਕਿੰਨੇ ਭਾਗ ਲੱਗੇ ਹਰਿਮੰਦਰ ਸਾਹਿਬ, ਅਤੇ ਕਹਿੰਦੇ ਉਹਨਾਂ ਨੂੰ ਕਿੰਨੇ ਭਾਗ ਲੱਗੇ ਸੀ, ਮੈਂ ਨਹੀਂ ਦੇਖਣਾ, ਜੋ ਕੁਝ ਪਿਤਾ ਜੀ ਅਤੇ ਤਾਇਆ ਜੀ ਦੇ ਹਿਰਦੇ ਅੰਦਰ ਆ ਉਹ ਸਭ ਜਾਣੀ ਜਾਣਨੇ, ਮੈਨੂੰ ਦੇਖਣ ਦੀ ਲੋੜ ਨਹੀਂ ਹੈ, ਮੈਨੂੰ ਪ੍ਰਵਾਨ ਹੈ। ਜਦੋਂ ਇੰਨੀ ਗੱਲ ਕਹੀ, ਫਿਰ ਭਾਈ ਸੁਣ ਦੀ ਲੇਖਣੀ 'ਚ ਆਉਂਦਾ ਵੀ ਇਹੋ ਜਿਹੀ ਬੱਚੀ ਵੀ ਕੋਈ ਵਿਰਲੀ ਹੋਊ, ਅਤੇ ਬੀਬੀ ਆਨੰਦ ਦਲੇਰ ਕੌਰ ਦੇ ਆਨੰਦ ਕਾਰਜ ਸੇਵਲ ਵੀ ਉੱਥੇ ਹੀ, ਕਿਸੇ ਨੂੰ ਨਹੀਂ ਪੁੱਛਿਆ, ਗਏ ਉਹ ਹੈਗੇ ਸੀ ਉੱਥੇ ਹੀ ਮਾਸਟਰ ਜੋਗਿੰਦਰ ਸਿੰਘ ਦੇ ਆਨੰਦ ਕਾਰਜ ਕਰਤੇ ਗਏ। ਤਾਂ ਸੁਧਾਰ ਤੋਂ ਉਹ ਟੀਚਰਾਂ ਵਿੱਚ ਸਟਾਫ ਵਿੱਚ ਲਾਹਾ ਲੈਣ ਨਾਮ ਬਣੀ ਦਾ, ਅਤੇ ਉੱਥੇ ਉਹਨਾਂ ਦੇ ਆਨੰਦ ਕਾਰਜ ਹੋ ਗਏ। ਫਿਰ ਮੈਂ ਇਹ ਚੀਜ਼ ਤੁਹਾਨੂੰ ਤਾਂ ਦੱਸਣ ਲੱਗਿਆ, ਉਦੋਂ ਬਾਅਦ ਮੇਰੇ ਮਾਸਟਰ ਜੀ ਦੇ ਸਕੇ ਮਾਸਟਰ ਜੋਗਿੰਦਰ ਸੋਹਣੀ ਚਾਚਾ ਜੀ ਸੀ, ਇਹ ਸੁਧਾਰ ਸਕੂਲ 'ਚ ਪੜ੍ਹਾਉਂਦੇ ਸੀ, ਅਤੇ ਫਿਰ ਇਹ ਚੀਜ਼ ਹੋਈ। ਅਤੇ ਮੇਰੇ ਮਾਸਟਰ ਜੀ ਸਾਰਾ ਪਰਿਵਾਰ, ਮੈਂ ਤੁਹਾਨੂੰ ਦੱਸਦਾ, ਜਦੋਂ ਗੁਰੂ ਨੇ ਕਲਾ ਵਰਤਾਉਣੀ ਹੁੰਦੀ ਹੈ ਅਤੇ ਮੇਰੇ ਮਨ 'ਚ ਇਹ ਅਸੀਂ ਕਿਹਾ ਕਰੀਏ ਵੀ ਇਹ ਤਾਂ ਪੱਗਾਂ ਬੰਨੀ ਹੋਈਆਂ ਨੇ, ਇਹ ਹੈ ਵਾਹ ਹੈ, ਟੀਕਾ ਟਿੱਪਣੀ ਜੀ ਇਸ ਤਰ੍ਹਾਂ ਦਾ। ਤਾਂ ਮੇਰੇ ਮਾਸਟਰ ਜੀ ਦਾ ਫਲਾ ਚੱਲਦਾ ਸੀ, ਮੈਂ ਤੁੰਗਾਹੜੀ ਤੋਂ, ਮੇਰੇ ਉੱਥੇ ਸਸੁਰਾਲ ਸਨ, ਉੱਥੋਂ ਮੈਂ ਜਦੋਂ ਬਣੂੰਦੀ ਨੂੰ ਗਿਆ ਮਾਸੀ ਜੀ ਨੂੰ ਮਿਲਣਾ, ਤਾਂ ਉਹਨਾਂ ਦਾ ਫਲਾ ਚੱਲਦਾ ਸੀ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਅੰਮ੍ਰਿਤ ਛਕਣਾ, ਸੱਚੇ ਪਾਤਸ਼ਾਹ ਨੇ ਕੋਈ ਖੇਡ ਵਰਤਾਤੀ, ਉਹਦੇ ਵਿੱਚ ਮਨ 'ਚ ਆਇਆ ਵੀ ਹੁਣ ਤਾਂ ਗੁਰੂ ਵਾਲਾ ਬਣ ਤੂੰ। ਅਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਿਸ ਵੇਲੇ ਇਹ ਚੀਜ਼ ਹੋਈ, ਮੈਂ ਬੁੱਕ ਸਭ ਅਵਗੁਣ ਕਿਹੜੀ ਦਾਸ ਨੇ ਲਿਖੀ ਆ ਉਹਦੇ ਵਿੱਚ ਵਰਣਨ ਕੀਤਾ ਹੈਗਾ, ਗੁਰੂ ਦੀ ਕਿਰਪਾ ਦੇ ਨਾਲ ਫਿਰ ਇਹ ਗੱਲ ਹੋਈ। ਉਹ ਮੇਰੇ ਕੋਲ, ਮੈਂ ਉਦੋਂ 9th 'ਚ ਪੜ੍ਹਦਾ ਸੀ ਭਾਈ ਲੋਹਟਬੱਦੀ, ਮੇਰੇ ਮਾਸੜੀ ਲੋਹਟਬੱਦੀ ਵੀ ਬੜੂੰਦੀ ਤੋਂ 3-4 ਮੀਲ ਹੀ ਹੈ, ਉੱਥੇ ਆ ਗਏ। ਇੱਕ ਲੜਕਾ ਮੈਨੂੰ ਕਹਿਣ ਲੱਗਿਆ, ਕਹਿੰਦਾ ਬਾਹਰ ਵੀ ਇੱਕ ਸਿੰਘ ਖੜ੍ਹਾ, ਉਹ ਕਹਿੰਦਾ ਕਿਹੜਾ ਲੜਕਾ ਫਰਵਾਹੀ ਤੋਂ ਪੜ੍ਹਦਾ 9ਵੀਂ 'ਚ, ਉਹਨੂੰ ਮੈਂ ਮਿਲਣਾ। ਜਿਸ ਵੇਲੇ ਮੈਂ ਗਿਆ ਅਤੇ ਉਹਨਾਂ ਨੂੰ ਫਤਿਹ ਬੁਲਾਈ, ਅਤੇ ਉਹਨਾਂ ਨੇ ਫਿਰ ਮੈਨੂੰ ਇੱਕੋ ਹੀ ਗੱਲ ਕਹੀ, ਕਹਿੰਦੇ ਭਾਈ ਤੂੰ ਕਹਿੰਦਾ ਸੀ ਅੰਮ੍ਰਿਤ ਛਕਣ ਨੂੰ, ਅਤੇ ਇੱਥੇ ਬਣੂੰਦੀ ਅੰਮ੍ਰਿਤ ਸੰਚਾਰ ਸਮਾਗਮ ਹੁੰਦਾ 1947 ਮਈ ਦੀ ਗੱਲ ਹੈ, ਪਾਕਿਸਤਾਨ ਤਾਂ ਅਗਸਤ 'ਚ ਬਣਿਆ, ਰੌਲਾ ਪਿਆ। ਜਦੋਂ ਜਿਸ ਵੇਲੇ ਇਹ ਚੀਜ਼ ਹੋਈ, ਉਹਨਾਂ ਨੇ ਇਹ ਗੱਲ ਕਹੀ ਵੀ ਇਸ ਤਰ੍ਹਾਂ ਦਾ, ਮੈਂ ਕਿਹਾ ਠੀਕ ਹੈ। ਉਹ ਕਹਿੰਦੇ ਭਾਈ ਤੈਨੂੰ ਸ਼੍ਰੀ ਸਾਹਿਬ ਗਾਤਰੇ ਵਾਲੀ ਪਾਉਣੀ ਪਊਗੀ ਉੱਚੇ। ਮੈਂ ਉਹਨਾਂ ਨੂੰ ਜਵਾਬ ਦੇਤਾ, ਖੜ੍ਹੇ ਨੇ, ਮੈਂ ਕਿਹਾ ਅੱਗੇ ਛੋਟੇ ਹੁੰਦਿਆਂ ਨੇ ਅੰਮ੍ਰਿਤ ਛਕਿਆ ਸੀ, ਛੋਟੀ ਜਿਹੀ ਕਿਰਪਾ ਨਾਲ ਮੈਨੂੰ ਤਾਂ ਮੇਰੇ ਜਮਾਤੀ ਮਖੌਲ ਕਰਨਗੇ, ਮੈਂ ਨਹੀਂ ਛਕਣਾ। ਜਦੋਂ ਇੰਨੀ ਗੱਲ ਕਹੀ, ਅਤੇ ਬਾਕੀ ਫਿਰ ਉਹਨਾਂ ਨੇ ਕਿਸੇ ਰੰਗ ਵਿੱਚ ਕਿਹੜੀ ਗੱਲ ਬੜੇ ਧਿਆਨ ਨਾਲ, ਕਹਿੰਦੇ ਭਾਈ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ, ਧੁਰ ਦਰਗਾਹ ਤੋਂ ਕਿਹੜੀ ਦਾਤ ਲੈ ਕੇ ਆਏ ਨੇ, 9 ਪਾਤਸ਼ਾਹੀਆਂ ਤੱਕ ਚਰਨ ਪਹੁਲ ਉਹ ਚੱਲਦੀ ਰਹੀ ਹੈ, ਦਸ਼ਮੇਸ਼ ਪਿਤਾ ਜੀ ਨੇ ਸੱਚੇ ਪਾਤਸ਼ਾਹ, ਉਹ ਫਿਰ ਇਹ ਬਣਾ ਦੀ ਖੇਡ ਬਈ ਹੁਣ ਉਹ ਕਿਹੜਾ ਅੰਮ੍ਰਿਤ ਛਕਾਉਂਦੇ ਹੈ, ਅਤੇ ਬਾਕੀ ਉਹ ਤੈਨੂੰ ਉਹ ਦਾਤ ਕਿਹੜੀ ਧੁਰ ਦਰਗਾਹ ਤੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਲੈ ਕੇ ਆਏ ਨੇ, ਤੇਰਾ ਤਾਂ ਜੀ ਕਰੂ ਇੱਕ ਨਹੀਂ 2 ਪਾਉਣ ਨੂੰ ਸ਼੍ਰੀ ਸਾਹਿਬ, ਉਹ ਦਾਤ ਪ੍ਰਾਪਤ ਹੋਊਗੀ। ਜਦੋਂ ਇੰਨੀ ਗੱਲ ਕਹੀ, ਮੇਰੇ ਅੰਦਰ ਧਸ ਗਈ ਗੱਲ, ਉਹ ਜਿਹੜੀ ਗੁਰੂ ਦੀ ਕਿਰਪਾ ਬਖਸ਼ ਜਦੋਂ ਹੋਣੀ ਹੁੰਦੀ ਹੈ। ਮੈਂ ਫਿਰ
हाँ कर कहिंदे ना पाई उपर दी अंदर दी पा ली तू। ये मेरे मास्टर जी की गल है, उन्होंने पवित्र ना हरभजन सिंह सी मास्टर जोगिंदर सिंह बड़ूंदी के सखे भतीजे से वह बड़े। जिस वेले इन्नी गल होई हाँ हो गई, फिर उन्होंने दूजी कंडीशन ला थी, वो कहिंदे तेनू कल्ले नू नहीं छकाउणा, तेरे घरों भी लड़की नू छकाउणा, क्योंकि उदों उन्हां समयां विच भाई को दादा दादी माँ बाप आनंद कारज करदे से। माफ करना, मैं तां तीजी च पढ़दा सी, पंज मेरे आनंद कारज करते ते फिर उदों बाद मकलावा वगैरह पंज सत्त साल बाद दित्ता, जिस तरह यह हुंदा। चलो गुरु की कृपा नाल जदों इन्नी गल कही वह मैं ना जाना उत्थे ना कहना, कहिंदे तू ना जाई तेरी मासी जी चली जाऊ। चलो सच्चे पातशाह की कृपा नाल फिर मेरे अंदर कि वह गल उन्होंने कहा भी वह दात मिलू धुर दरगाह तू कि आई है सच्चे पातशाह बख्श कर जिन्हों अमृत दात बख्शन, तो बाकी वह तो फिर वो ही बन जाता। जो इन्नी गल कही तो फिर डेट उन्होंने मैं दसती, मैं फिर भाई बड़ूंदी उस दिन तैयार होकर चलिया गया। तो वह मेरे घरों मेरी मासी जी गई तुंगाहड़ी, एक अद्धे मील का ही फर्क आ, जदों कहा भी है भाई तेनू नाले तो ले जाना चाहते ने नाले अमृत की दात, वो कहती होर की चाहिए, वो तैयार होकर वो उस डेट न वो आ गई उत्थे, वो आ गई। फिर उन्होंने नक् कन्ना में जो कुछ सी सगियां सुगियां उन्होंने समयों में सब कुछ लहाता दस्तार सजाती, गुरु की ऐसी बख्शिश हुई। फिर सारी जिंदगी उन्होंने हूँ 10 साल हो गए, सारी जिंदगी केस की सहत रहत विच चढ़दी कला च रहे। फिर मैं कि गल तुम दसदा, उस वेले पंजा प्यारियां दे विच मास्टर जोगिंदर सिंह बड़ूंदी ओह प्रधान सन, ते मास्टर गुरसेवक सिंह मुलापुर से, ज्ञानी मोलक सिंह ढट जिहड़े मतलब इंगड़ा विच इंग्लैंड विच ओह मास्टर जी दे भाणजे से ओह से, ते बाकी होर सिंह से। ते बाकी जिस वेले फिर उत्थे भाई पेश होए, मैं जाके किन्हां ने भी दोबारा क्यों बचपन च अमृत छकिया सी उदों पहरा नहीं दिता गया, बहुत गलतियां भुला हुई। तो जिस वेले चीज़ हुई मेरा नंबर आया दूजियां च भाई भी जिन्हें ने पहला अमृत छक के एक पासे बैठ जाओ, जिसे जाके मैं फतेह बुलाई। तो उन्होंने फिर उन्होंने मेरे से क्वेश्चन किया, दस भी कि भुल हुई है, जिस तरह पहाड़ चो लावा निकलता है, तो मेरे अंदर जो कुछ सी वह दबा दम सच्चे पातशाह की कृपा ने भी मैं तो आ भी किया। फिर उन्होंने कहें अच्छा जो सेवा लगू प्रवान करेगा, तो मैं कहा जी हाँ दोनों हाथों। चलो गुरु की कृपा ना कहते चंगा इतने बैठ जा तू तेनू अमृत की दात मिलू। फिर मैं भाई उन्होंने सेवा एक तो सहज पाठ की लाती, एक खमनी किन्ने दिन भी गुरु घर जाके जोड़ियां की सेवा करनी है, वह सच्चे पातशाह ने महीने के अंदर अंदर वो सेवा कराती। फिर थोनू मैं गल ये दसदा ध्यान न सरवण करो, तो जिस वेले पंजां प्यारिया ने बख्शिश की अमृत की दात दिती, तो मेरे मन अंदर तो उस वेले फिर एक गल बन गई, बाणी चाहुंदा ना जिन शरदा राम नाम लगी तिन दूजे चेतन लाया, राम जे धरती सब कंचन कर दी जा बिन नावे अपने पाया। फिर मन च गल आ गई भी तेरे ते बख्शिश हो गई है, तो फिर तो जेडे दूजे कच्चे पिछले कचड़िया से तोड़ ढूंढ सज्जन संत पक्या वो जीवन के विछड़ियों मोया ने, फिर दूजे नाल तो रिश्तेदारी जी हैगी ढिली पैगी। तो इधर मास्टर जी नाल तो फिर भाई उत्थे जो बड़ूंदी मासी जी को जाना, तो पिंड नौ ज्यादा क्यों लोहट बद्दी कड़ा स्कूल च मैं पढ़ता सी 3-4 मील तो मेरे पिंडों से इन्ना ही बड़ूंदी तो सी बाला मैं उत्थे रहना बड़ूंदी। मास्टर जी ने रोज़ रात में उत्थे कर कीर्तन होना, सिंघा ने इर्द उन्हों का प्रभाव से कई परिवार गुरसिख सजे से बड़ूंदी। जिस वेले चीज़ होई उत्थे फिर भाई सत्कारयोग सचखंड वासी भाई साहब भाई रणधीर सिंह उन्होंने पुस्तकां जेल चिट्ठियां कई पढ़ने का मौका मिलिया, फिर खिच पैदा हो गई भी उन्होंने दर्शन करिए। पर गल यह बनी कहिंदे जी वह तो कुमार हटी रहिंदे ने गर्मियां च, ते बाकी जदों फिर अस्सू दी संग्रांद आउंदी है उदों तकरीबन आउंदे ने। 1947 की गल करदा मैं तुहानू, असीं अमृतपान करिया मई 1947 दुन्ना ने। फिर जिस वेले चीज़ होई मास्टर जी ने दस्या के जोगिंदर सुने कहिंदे कुमार हटी तो भाई सामनी आ गए तो उहदी खिच होई। मेरे मास्टर जी का भरा बड़ा रंगा विच रहिंदा सी दया सिंह छोटा, मैं उन्होंने कहा भी उन्होंने दर्शन करने आपां तेजी नाल चलीए तो वह मेरे नाल तैयार हो गए, कहिंदे कोई ना भी आपां अज ही चलते हाँ। फिर भाई ये 1947 की थोनू मैं गल दसदा, तो उन्होंने आके डॉक्टर बसंत सिंह जिहड़े उन्होंने को चढ़ाई कर गए से उन्होंने याद च अखंड पाठ आरंभ कर
ਅਤੇ ਦੇਖਿਓ ਤੁਸੀਂ ਹੈਰਾਨੀ ਦੀ ਗੱਲ ਹੈ ਕਿਹੜੀ ਮੈਂ ਤੁਹਾਨੂੰ ਹੁਣ ਦੱਸਣ ਲੱਗਿਆ। ਅਸੀਂ ਉੱਥੋਂ ਬੁੜੁੰਦੀ ਤੋਂ ਬੜੀ ਰੇਸ ਲਾ ਕੇ ਭੱਜ ਕੇ ਗਏ। ਜਿਸ ਵੇਲੇ ਭਾਈ ਸੋਹਣੇ ਦੇ ਘਰ ਡਿਊਟੀ 'ਚ ਵੜਨ ਲੱਗੇ ਅਤੇ ਉਹ ਸਤਿਕਾਰਯੋਗ ਭਾਈ ਸਾਹਿਬ ਨੇ ਉੱਪਰ ਅਖੰਡ ਪਾਠ ਆਰੰਭ ਹੈਗੇ ਸੀ, ਪੌੜੀਆਂ ਉੱਤਰ ਰਹੇ ਸੀ। ਮੈਨੂੰ ਉਹਨਾਂ ਨੇ ਥੋੜ੍ਹਾ ਜਿਹਾ ਇਸ਼ਾਰਾ ਕਰਿਆ ਵੀ ਇਹ ਨੇ ਫਤਿਹ ਬੁਲਾਈ। ਜਦੋਂ ਫਤਿਹ ਬੁਲਾਈ ਉਹਨਾਂ ਨੂੰ, ਉਹ ਕਹਿੰਦੇ ਸਿੰਘੋ ਬੜੀ ਰੇਸ ਲਾਈ ਹੈ। ਮੈਂ ਹੈਰਾਨ ਹੋ ਗਿਆ ਵੀ ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ। ਅਤੇ ਫਿਰ ਭਾਈ ਉਹ ਤਾਂ ਡਿਊਟੀ 'ਚ ਹੇਠਾਂ ਕਮਰਿਆਂ 'ਚ ਸੀ, ਅਸੀਂ ਪੌੜੀਆਂ ਚੜ੍ਹੇ ਜਾ ਕੇ ਨਮਸਕਾਰ ਕਰੀ, ਪਾਠ ਸੁਣਨ ਲੱਗ ਗਏ। ਪਾਠ ਸੁਣਦਿਆਂ ਨੂੰ ਜ਼ਿਆਦਾ ਚਿਰ ਨਹੀਂ ਹੋਇਆ ਹੋਣਾ, 15-20 ਮਿੰਟ ਹੀ ਹੋਏ ਹੋਣਗੇ, ਭਾਈ ਸਾਹਿਬ ਨੇ ਉੱਪਰ ਚੁਬਾਰੇ 'ਚ ਆ ਗਏ। ਆ ਕੇ ਉਹਨਾਂ ਨੇ ਤਾਂ ਮੇਰਾ ਮੋਢਾ ਫੜ ਲਿਆ, ਇੱਕ ਪਾਸੇ 9ਵੀਂ 'ਚ ਬੱਚਾ ਪੜ੍ਹਨ ਵਾਲਾ, ਇੱਕ ਪਾਸੇ ਇੰਨੀ ਸਤਿਕਾਰ, ਕਹਿੰਦੇ ਕਾਕਾ ਹੇਠਾਂ ਚੱਲੋ ਲੰਗਰ 'ਚ ਪ੍ਰਸ਼ਾਦ ਛਕੋ। ਅਸੀਂ ਆ ਕੇ ਭਾਈ ਹੇਠਾਂ ਫਿਰ ਪ੍ਰਸ਼ਾਦ ਪਾਣੀ ਛਕਿਆ। ਦੂਜੇ ਦਿਨ ਅਨੰਦਪੁਰ ਕਲਾਉਡ ਵਾਲੇ ਸੰਤ ਜਵਾਲਾ ਸਿਉਣੀ, ਉਹਨਾਂ ਨੇ ਫਿਰ ਇਸ਼ਾਰਾ ਕਰਿਆ, ਅਸੀਂ ਬੈਠੇ ਸੀ, ਦਿਆ ਸਿੰਘ ਮੇਰੇ ਮਾਸਟਰ ਦਾ ਭਰਾ, ਕਹਿੰਦੇ ਭਾਈ ਤੁਹਾਡੇ 'ਚ ਕੋਈ ਖੰਡ ਪਾਠੀ ਵੀ ਹੈ? ਅਤੇ ਉਹ ਕਹਿੰਦੇ ਵੀ ਮੈਂ ਤਾਂ ਪਾਠ ਥੋੜ੍ਹਾ ਜਿਹਾ ਕਰ ਲੈਂਦਾ, ਫਿਰ ਆਪ ਚੰਗੀ ਆ ਕਿਹੜਾ ਅਖੰਡ ਪਾਠੀ ਆ, ਕਿਉਂਕਿ ਮੈਂ ਤਾਂ 2 ਸਾਲ ਪਹਿਲਾਂ ਲਾਏ ਸੀ ਪਿੰਡ। ਜਿਸ ਵੇਲੇ ਇਹ ਚੀਜ਼ ਹੋਈ ਤਾਂ ਉਹਨਾਂ ਨੇ ਮੇਰੀ, ਕਹਿੰਦੇ ਕਾਕਾ ਸਪੀਡ ਕਿੰਨੀ ਕੁ ਹੈ? ਮਹਾਂ ਜੀ ਘੰਟੇ 'ਚ 40 ਕੁ ਪੇਜ ਦੀ ਹੈਗੀ। ਅਤੇ ਉਹਨਾਂ ਨੇ ਮੇਰੀ 2 ਤੋਂ 4 ਰਾਵਲ ਲਿਖਤੀ ਉੱਥੇ। ਜਦੋਂ ਰਾਵਲ ਲਿਖਤੀ ਮੈਂ ਡਰਦਾ ਸੀ, ਕਹਿੰਦੇ ਇੱਥੇ ਤਾਂ ਬੀਬੀਆਂ ਸਿੰਘ ਕਿਹੜੇ ਆਉਂਦੇ ਨੇ, ਇੰਨੀ ਉਹਨਾਂ 'ਤੇ ਬਖਸ਼ ਹੈ, ਇੰਨੀ ਬਾਣੀ, ਜੇ ਕੋਈ ਭੁੱਲ ਕਰੇ ਉਹਦੀ ਦੱਸਦੇ ਨੇ। ਮੈਂ ਡਰਿਆ ਸੀ, ਜਿਵੇਂ ਵੀ ਅਰਦਾਸ ਗੁਰੂ ਨੇ ਮਨ ਵਿੱਚ ਕਰਾਈ, ਮੈਂ ਭਾਈ 2 ਤੋਂ 4 ਰਾਵਲ 'ਤੇ ਜਦੋਂ ਬੈਠਿਆ, ਐਸੀ ਖੇਡ ਵਰਤੀ ਗੁਰੂ ਦੀ ਕਿਰਪਾ ਦੇ ਨਾਲ, ਅਤੇ ਥੋੜ੍ਹਾ ਹੀ ਚਿਰ ਹੋਇਆ ਸੀ ਮੈਨੂੰ ਪਾਠ ਕਰਦੇ ਨੂੰ, ਭਾਈ ਸਾਹਮਣੇ ਆਏ ਆਪਦੇ ਕਮਰੇ 'ਚੋਂ ਚੁਬਾਰੇ 'ਚੋਂ ਆ ਕੇ, ਉਹਨਾਂ ਨੇ ਪਾਠ ਖੜ ਕੇ ਸੁਣਿਆ। ਖੜ ਕੇ ਸੁਣ ਕੇ ਇੰਨੀ ਅਸੀਸ਼ ਦੇ ਕੇ ਕਹਿੰਦੇ ਭਜੰਗੀ ਤਾਂ ਸਭ ਤੋਂ ਚੰਗਾ ਪਾਠੀ ਹੈ, ਸਵੇਰੇ ਇਹਨੇ ਭੋਗ ਪਾਉਣਾ। ਜਦੋਂ ਇੰਨੀ ਗੱਲ ਕਹੀ ਮੈਂ ਭਾਵੇਂ ਪਾਠ ਕਰਦਾ ਸੀ, ਥੋੜ੍ਹਾ ਜਿਹਾ ਮੇਰੇ ਕੰਨ 'ਚ ਵੀ ਪੈ ਗਈ, ਅਤੇ ਉਹ ਦਿਆ ਸਿੰਘ ਅਤੇ ਦੂਜੇ ਬੜੇ ਖੁਸ਼ ਹੋਏ, ਕਹਿੰਦੇ ਕਮਾਲ ਹੋ ਗਈ, ਭਾਈ ਸੋਹਣਿਆਂ ਨੇ ਤਾਂ ਬਹੁਤ ਪ੍ਰਸੰਨਤਾ ਵੀ ਇਹ ਤਾਂ ਪਾਠੀ ਬੜਾ ਸ਼ੁੱਧ ਅਤੇ ਗੁਰੂ ਦੀ ਕਿਰਪਾ ਵੀ ਇਹਨੇ ਭੋਗ ਪਾਉਣਾ। ਇਹ ਗੱਲ ਤੁਸੀਂ ਇਹ ਜਿਸ ਵੇਲੇ 1947 ਦੀ ਹੈ, ਜਿਸ ਵੇਲੇ ਫਿਰ ਮੈਂ 2 ਤੋਂ 4 ਬੈਠਿਆ ਅਤੇ ਰੌਲ ਲਾਈ, ਰੌਲ ਲਾ ਕੇ ਦੂਸਰੇ ਦਿਨ ਭਾਈ ਫਿਰ ਅੰਮ੍ਰਿਤ ਵੇਲੇ ਮੇਰੀ ਡਿਊਟੀ ਹੈਗੀ ਸੀ, 2 ਤੋਂ 4 ਮੈਂ ਅਖੰਡ ਪਾਠ ਦੀ ਸਮਾਗਮ 'ਤੇ ਅਤੇ ਸੱਜ ਗਿਆ। ਸੱਜ ਕੇ ਭੋਗ ਪਾਇਆ, ਭੋਗ ਪਾ ਕੇ ਉਦੋਂ ਬਾਅਦ ਫਿਰ ਬੀਬੀਆਂ ਨੇ, ਸਿੰਘਾਂ ਨੇ, ਚੱਲ ਸੋ ਚੱਲ ਹੁੰਦਾ ਉੱਥੇ, ਕੋਈ ਰੋਕ ਨਹੀਂ ਸਕਦਾ ਸੀ, ਕਿਹੜਾ ਕੀਰਤਨ ਹੋਇਆ ਉਹ ਤਕਰੀਬਨ 1 ਵਜੇ ਤੱਕ ਹੋਇਆ, 4:30-4 ਵਜੇ 4:15-4 ਵਜੇ ਭੋਗ ਪੈ ਗਿਆ, ਕੀਰਤਨ ਆਰੰਭ ਹੋ ਗਏ। ਅਤੇ ਮੈਨੂੰ ਕੀਰਤਨ ਇੰਨਾ ਪਿਆਰਾ ਤਾਂ ਮਿੱਠਾ ਲੱਗੇ, ਅਤੇ ਉਹ ਸੰਤ ਜਵਾਲਾ ਸੋਹਣੀਆਂ ਨੇ ਅਨੰਦਪੁਰ ਕਲਾਉਡ ਵਾਲੇ, ਅਤੇ ਉਹਨਾਂ ਨੇ ਮੇਰੇ ਕੰਨ 'ਚ 2 ਵਾਰੀ ਆ ਕੇ ਕਿਹਾ ਵੀ ਕਾਕਾ ਤੈਂ ਉੱਠਣਾ, ਬਾਹਰ ਅੰਦਰ ਜਾਣਾ। ਅਤੇ ਮੈਨੂੰ ਮੇਰੇ ਸਾਹਮਣੇ 2 ਚੀਜ਼ਾਂ ਸੀਆਂ, ਇੱਕ ਤਾਂ ਕੀਰਤਨ ਇੰਨਾ ਪਿਆਰਾ ਮਿੱਠਾ ਲੱਗੇ, ਇੱਕ ਮੈਨੂੰ ਕੋਈ ਹਾਜ਼ਤ ਨਹੀਂ ਹੋਈ। ਅਤੇ ਮੈਂ ਉਹ 2 ਵਜੇ ਬੈਠਿਆ ਸੀ, 1 ਕਿਤਾਬ ਮਤਲਬ ਹੈ ਹਜੂਰੀ ਵਿੱਚ ਚਾਪੜ ਲਾ ਕੇ, 1 ਵਜੇ ਫਿਰ ਮੈਂ ਜਦੋਂ ਅਰਦਾਸ ਹੋਈ ਉਦੋਂ ਉੱਠਿਆ, ਗੁਰੂ ਦੀ ਕਿਰਪਾ ਦੇ ਨਾਲ 11 ਘੰਟੇ ਪਹਿਲਾਂ ਲਗਾਤਾਰ ਚੌਂਕੜਾ ਲਾ ਕੇ ਪਾਠ ਸੁਣਦੀਆਂ। ਮੇਰੇ ਸਾਹਮਣੇ 2 ਹੀ ਗੱਲਾਂ ਸੀਆਂ, 1 ਕੋਈ ਹਾਜ਼ਤ ਮਹਿਸੂਸ ਨਹੀਂ ਹੋਈ, ਦੂਜੇ 1 ਇਹ ਗੱਲ ਸੀ ਵੀ ਕੀਰਤਨ 'ਚੋਂ ਮੈਂ ਗਾਇਆ ਹਜ਼ਾਰ ਨਾ ਹੋ ਜਾ। ਅਤੇ ਉਦੋਂ ਬਾਅਦ ਭਾਈ ਭੋਗ ਪਿਆ, ਫਿਰ ਗਿਆਨੀ ਕਰਤਾਰ ਸੋਹਣੀ ਹੇਠਾਂ ਲੰਗਰ 'ਚ, ਅਤੇ ਮੈਨੂੰ ਕੋਈ ਭੁੱਖ ਨਾ, ਉਹ ਕਹਿੰਦੇ ਕਾਕਾ ਕੁਝ ਛਕ ਲਾ, ਮੈਂ ਲੋੜ ਜੀ ਨਹੀਂ, ਕਹਿੰਦੇ ਥੋੜ੍ਹਾ ਕਣਾ ਛਕ ਲਾ। ਚਲੋ ਫਿਰ ਉਦੋਂ ਬਾਅਦ ਗੁਰੂ ਦੀ ਕਿਰਪਾ ਦੇ ਨਾਲ ਉਹ ਦਿਆ ਸੋਹਣੀ ਤਾਂ ਆ ਗਏ, ਅਤੇ ਦਾਸ ਉੱਥੇ ਹੀ ਰਹਿ ਪਿਆ, ਛੁੱਟੀਆਂ ਸੀਆਂ। ਜਦੋਂ ਰਹਿ ਗਏ ਫਿਰ ਭਾਈ ਸੋਹਣੀ ਦੇ ਨਾਲ ਅਕਾਲੀ ਵਾਲਾ ਜਿੱਧਰ ਗੁੱਜਰਵਾਲ ਹੈ ਉੱਧਰ ਨੂੰ ਆ ਗਏ। ਸ਼ਾਮ ਨੂੰ ਉੱਥੇ ਸੈਰ ਸੂਰ ਕਰਦੇ ਹੋਏ ਮੈਂ ਭਾਈ ਸੋਹਣੀਆਂ ਨੇ ਨਲਕੇ 'ਤੇ ਪੈਰ ਆਪਦੇ ਪੰਜ ਇਸ਼ਨਾਨਾ ਕਰਦੇ ਸੀ, ਮੈਂ ਨਲਕਾ ਗੇੜਦਾ ਸੀ, ਮੇਰੇ ਮੂੰਹੋਂ ਨਿਕਲ ਗਿਆ, ਮੈਂ ਜੀ ਬੜੀ ਖਿੱਚ ਸੀ, ਤੁਸੀਂ ਕਦੋਂ ਆਵੋ ਦਰਸ਼ਨ ਕਰੀਏ। ਜਦੋਂ ਇੰਨੀ ਗੱਲ ਕਹੀ ਬੋਲਦੇ ਸੀ ਬਹੁਤ ਸਖਤ, ਅਤੇ ਹਿਰਦੇ ਅੰਦਰ ਪਿਆਰ ਪਿਆਰ ਹੀ ਸੀ, ਅਤੇ ਹੈਰਾਨੀ ਵਾਲੀ ਗੱਲ ਸੀ ਜਦੋਂ ਮੈਂ ਗੱਲ ਕਹੀ ਨਾ, ਮੈਨੂੰ ਬੜੀ ਕਹਿੰਦੇ ਇਹਨੂੰ ਪੈ ਗਈ ਖਿੱਚ, ਸਾਨੂੰ ਤੇਰਾ ਪਹਿਲਾਂ ਹੀ ਪਤਾ ਸੀ। ਉਹ ਤਾਂ ਫਿਰ ਉਦੋਂ ਬਾਅਦ ਕੁਮਾਰ ਹੱਟੀ ਵੀ ਰਹੇ, ਉਹਨਾਂ ਦੇ ਪਵਿੱਤਰ ਹੱਥਾਂ ਨਾਲ ਮੇਰੀ ਅਪੁਆਇੰਟ ਟੀਚਰ ਬਣਿਆ ਜੋ ਕੁਝ ਵੀ ਹੈਗਾ। ਅਤੇ ਉਹ ਕਿਉਂ ਉਹਨਾਂ ਦੇ ਕੋਲ ਇਹ ਗੱਲ ਸੀ, ਸਹਿਜ ਸੁਭਾਅ ਕਿਹੜੀ ਗੱਲ ਕਹਿ ਦੇਣ, ਸਾਧ ਬਚਨ ਅਟਲਾਦਾ, ਕੋਈ ਇਹ ਨਹੀਂ ਕਹਿ ਸਕਦਾ ਸੀ ਵੀ ਮੈਨੂੰ ਆਹ ਦੱਸੋ, ਫਿਰ ਉਹਨਾਂ ਕੋਲ ਖੁੰਡਾ ਸੀ। ਅਤੇ ਉਹ ਕਿਹੜੀ ਗੱਲ ਕਹੀ ਉਹਨਾਂ ਨੇ, ਕਹਿੰਦੇ ਐ
ਇਹਨੂੰ ਲੱਗ ਗਿਆ ਪਤਾ, ਸਾਨੂੰ ਪਹਿਲਾਂ ਹੀ ਪਤਾ ਸੀ। ਫਿਰ ਗੁਰੂ ਦੀ ਕਿਰਪਾ ਨਾਲ ਭਾਈ ਫਿਰ ਤਾਂ ਤੁਸੀਂ ਗੱਲ ਹੀ ਛੱਡ ਦਿਓ ਵੀ। ਫਿਰ ਇੱਕ ਗੱਲ ਇੱਕ ਹੋਰ ਬੜੇ ਧਿਆਨ ਨਾਲ, ਜਿਸ ਵੇਲੇ ਮਾਸਟਰ ਜੀ ਘਰ ਆਏ, ਉਹ ਪ੍ਰਧਾਨ ਸਨ ਜਦੋਂ ਅਸੀਂ ਅੰਮ੍ਰਿਤ ਛਕਿਆ, ਅਤੇ ਦੂਸਰੇ ਪੱਖ 'ਤੇ ਆ ਕੇ ਉਹ ਕਹਿਣ ਲੱਗੇ ਇੱਕ ਭਚੰਗੀ ਹੈ 18-19 ਸਾਲ ਦਾ, ਦੇਖਣੀ ਪਾਖਣੀ ਵੀ ਉਹਦੇ 'ਤੇ ਕਲਾ ਬੜੀ ਵਰਤੀ ਹੈ। ਅਤੇ ਉਹ ਬੇਬੇ ਜੀ ਉਹਨਾਂ ਦੇ ਘਰੋਂ ਸ਼ਰਨ ਕੌਰ ਕਹਿਣ ਲੱਗੀ, ਕਹਿੰਦੀ ਇਹ ਤੁਹਾਡੀ ਭਤੀਜ ਨੂੰ ਹੈ ਕਿਹੜੀ, ਉਹਦਾ ਭਾਣਜਾ ਲੋਹਟਵੱਦੀ ਪੜ੍ਹਦਾ, ਅੱਗੇ ਵੀ ਆਪਣੇ ਘਰ ਇੱਕ ਦੋ ਵਾਰੀ ਜਦੋਂ ਆਇਆ ਤਾਂ ਤੁਹਾਨੂੰ ਫਤਿਹ ਬੁਲਾ ਕੇ ਗਿਆ। ਜਦੋਂ ਉਹਨਾਂ ਨੇ ਇੰਨੀ ਗੱਲ ਕਹੀ, ਕਹਿੰਦੇ ਮੈਨੂੰ ਮੇਰੀ ਨਜ਼ਰ 'ਚ ਤਾਂ ਅੱਜ ਹੀ ਆਇਆ, ਕਹਿੰਦੇ ਪਹਿਲਾਂ ਮੈਂ ਤਾਂ ਬੇਅੰਮ੍ਰਿਤੀਆਂ ਨੂੰ ਕੀੜੇ ਮਕੌੜੀ ਸਮਝਦਾ, ਇਹ ਉਹਨਾਂ ਦੇ ਪਵਿੱਤਰ। ਜਦੋਂ ਇਹਨਾਂ ਨੇ ਆਹ ਗੱਲ ਮੈਨੂੰ ਦੱਸੀ, ਇਸ ਤਰ੍ਹਾਂ ਫਿਰ ਮੈਂ ਉਹਨਾਂ ਨੂੰ ਇਹ ਮਾਤਾ ਜੀ, ਮੈਂ ਉਹਨਾਂ ਨੂੰ ਮਾਤਾ ਜੀ ਤੋਂ ਵੀ ਵੱਧ ਸਮਝਦਾ ਸੀ ਸਾਨੂੰ ਘਰ ਨੂੰ। ਮੈਂ ਉਹਨਾਂ ਨੂੰ ਕਿਹਾ ਅੱਛਾ ਕੀੜੇ ਮਕੌੜੇ ਨੇ, ਫਿਰ ਮੈਂ ਮੇਰੇ ਤਾਂ ਜੀ ਇਹ ਕਰਦਾ 5 ਭਰਾ ਅਤੇ 4 ਭੈਣਾਂ ਵੀ ਸਾਰਾ ਪਰਿਵਾਰ ਅੰਮ੍ਰਿਤ ਛਕੇ। ਜਦੋਂ ਇੰਨੀ ਗੱਲ ਕਹੀ, ਉਹ ਕਹਿੰਦੇ ਭਾਈ ਦਾਤਾ ਦਾਤ ਰੱਖੀ ਹੱਥ ਆਪਣਾ ਜਿਸ ਭਾਵ, ਇਹ ਤਾਂ ਉਹਦੇ ਹੱਥ ਹੈ ਵਾਹਿਗੁਰੂ ਦੇ। ਜਦੋਂ ਇੰਨੀ ਗੱਲ ਕਹੀ ਅਤੇ ਬਾਕੀ ਕਹਿੰਦੇ ਹਾਂ, ਜਦੋਂ ਤੂੰ ਨਿਤਨੇਮ ਕਰਕੇ ਹਟਦਾ ਉਦੋਂ ਅਰਦਾਸ ਕਰਦਾ, ਉਦੋਂ ਅਰਦਾਸ ਕਰਿਆ ਕਰ। ਫਿਰ ਭਾਈ ਐਸੀ ਕਲਾ ਵਰਤੀ ਗੁਰੂ ਦੀ ਕਿਰਪਾ ਨਾਲ, ਭੈਣ ਆ ਕੇ ਇਹ ਕਹਿਣ ਲੱਗੀ, ਕਹਿੰਦੀ ਵੀਰ ਜੀ ਅੰਮ੍ਰਿਤ ਛਕਣਾ, ਮੈਂ ਦਸਤਾਰ ਸਜਾਉਣੀ ਪਊ, ਕਹਿੰਦੀ ਸਜਾਊਂ। ਚਲੋ ਮੁੱਖ ਦੀ ਗੱਲ ਮੈਂ ਜ਼ਿਆਦਾ ਨਾ ਲੰਬਾ ਜਾਵਾਂ, ਇਸ ਗੱਲ 'ਤੇ ਸੱਚੇ ਪਾਤਸ਼ਾਹ ਨੇ ਐਸੀ ਖੇਡ ਬਰੀ ਵਰਤਾਈ ਅਤੇ ਬਾਕੀ ਅਰਦਾਸ ਗੁਰੂ ਦੇ ਚਰਨਾਂ 'ਚ ਹੁੰਦੀ ਰਹੀ, ਜਿਵੇਂ ਉਹ ਕਰਾਉਂਦੇ ਰਹੇ, ਰੰਗ ਚੜ੍ਹੇ ਹੋਏ ਸੀ। ਅਤੇ ਦੂਸਰੇ ਪੱਖ 'ਤੇ 5 ਭਰਾ 4 ਭੈਣਾਂ ਸਭ ਨੇ ਛਕ ਲਿਆ, ਮੇਰੇ ਪਿਤਾ ਜੀ ਸਾਧਾਂ ਦੇ ਕੋਲ ਪੜ੍ਹਾਏ ਹੋਏ ਸੀ, ਅਤੇ ਉਹ ਉਹਨਾਂ ਨੇ ਨਹੀਂ, ਉਹ ਨਾ ਤਿਆਰ ਹੋਏ। ਜਦੋਂ ਨਾ ਤਿਆਰ ਹੋਏ ਅਤੇ ਗੁਰੂ ਨੇ ਜਦੋਂ ਬਖਸ਼ਿਸ਼ ਕਰਨੀ ਹੁੰਦੀ ਹੈ, ਕਹਿਣ ਇਹ ਤਾਂ ਬੜੇ ਹਠੀ ਨੇ, ਇੰਨਾ ਇੰਨਾ ਚਿਰ ਬੈਠੇ ਰਹਿੰਦੇ ਨੇ। ਫਿਰ ਕੋਈ ਭੈਣ ਹੀ ਬੜਿੰਗ ਦਾ ਸਿੰਘ ਆ ਗਿਆ, ਉਹ ਮੈਨੂੰ ਰਸਤੇ 'ਚ ਮਿਲ ਗਿਆ ਸੀ, ਉਹਦੇ ਨਾਲ ਚਲੋ ਪ੍ਰੇਮ ਹੋ ਗਿਆ। ਅਤੇ ਉਹ ਉਹਦੇ ਮਨ 'ਚ ਸੀ, ਕਹਿੰਦਾ ਮੇਰੀ ਲੜਕੀ ਤੇਰੇ ਵਰਗੀ ਹੈ ਕਾਕਾ, ਬੋਤੇ 'ਤੇ ਬੈਠੇ ਸੀ ਉਹ, ਅਤੇ ਬਾਕੀ ਕਿਤੇ ਮੰਗਿਆ ਮੁੰਗਿਆ ਤਾਂ ਨਹੀਂ। ਮਹਾਂ ਜੀ ਮੇਰੇ ਤਾਂ ਆਨੰਦ ਕਾਰਜ ਹੋਣੇ। ਕਹਿੰਦੇ ਜਾ। ਫਿਰ ਉਹਦੀ ਫਿਰ ਕਹਿੰਦੇ ਤੇਰਾ ਪਿੰਡ ਕਿਹੜਾ? ਮਹਾਂ ਮੇਰਾ ਪਿੰਡ ਜੀ ਫਰਵਾਲੀ ਹੈ, ਉਹਨਾਂ ਦੇ ਲੜਕੇ ਮਤਲਬ ਇੱਧਰ ਭਸਾਉੜ ਵਿਆ ਹੋਏ ਸੀ, ਨਗਿੰਦਰ ਸਿੰਘ ਦੇ। ਫਿਰ ਉਹ ਘਰ ਆ ਗਿਆ, ਫਿਰ ਘਰ ਆ ਕੇ ਸਾਰਾ ਟੱਬਰ ਇਕੱਠਾ ਕਰ ਲਿਆ। ਕਹਿੰਦੇ ਇਹ ਤੁਸੀਂ ਕੀ ਕੀਤਾ, ਇਹ ਬੱਚੇ ਦੇ ਨਾਲ ਵੈਰ ਕੀਤਾ, ਇਹਨੂੰ ਇੰਨੀ ਛੋਟੀ ਉਮਰ ਵਿੱਚ ਵਿਆਹ ਤਾ, ਅਤੇ ਬਾਕੀ ਕੋਈ ਟੋਕਰਾ ਚੱਕਣ ਵਾਲੀ ਹੋਊ ਲੜਕੀ ਹੈ? ਉਹ ਕਹਿੰਦੇ ਨਹੀਂ ਜੀ, ਇਹ ਖਾਨਦਾਨੀ। ਚਲੋ ਮੁੱਖ ਦੀ ਗੱਲ ਇਹ ਹੋਈ। ਉਹ ਇੱਕ ਦਿਨ ਮੈਂ ਬਾਹਰ ਗਿਆ ਹੋਇਆ ਸੀ, ਉਹ ਮੇਰੇ ਪਿਤਾ ਆ ਗਏ, ਮੇਰੇ ਪਿਤਾ ਜੀ ਨੂੰ ਕਹਿਣ ਲੱਗੇ ਤੁਸੀਂ ਤੁਹਾਡਾ ਲੜਕਾ ਇੱਧਰ ਅੰਮ੍ਰਿਤਧਾਰੀ ਹੈ ਅਤੇ ਹੋਰ ਸਾਰੇ ਤੁਸੀਂ ਹਾਲ ਥਾਈ ਅੰਮ੍ਰਿਤ ਨਹੀਂ ਛਕਿਆ। ਚਲੋ ਗੁਰੂ ਨੇ ਐਸੀ ਬਖਸ਼ਿਸ਼ ਕਰੀ, ਉਹ ਵੀ ਤਿਆਰ ਹੋ ਗਏ। ਤਿਆਰ ਹੋ ਕੇ ਭਾਈ ਫਿਰ ਮੈਂ ਤੁਹਾਨੂੰ, ਤੁਸੀਂ ਦੇਖਿਓ ਹੈਰਾਨੀ ਦੀ ਗੱਲ ਹੈ ਇਹ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਪੋ ਸੁਦੀ ਸੱਤੇ ਨੂੰ ਨਾਰੰਗਵਾਲ ਮੇਰੇ ਮਾਤਾ ਜੀ ਅਤੇ ਪਿਤਾ ਜੀ ਨੇ ਫਿਰ ਅੰਮ੍ਰਿਤ ਛਕਿਆ ਵੱਡੇ ਸਮਾਗਮ 'ਤੇ। ਜਦੋਂ ਉੱਥੇ ਅੰਮ੍ਰਿਤ ਛਕਿਆ ਅਤੇ ਗੁਰੂ ਦੀ ਕਿਰਪਾ ਦੇ ਨਾਲ, ਮਾਤਾ ਜੀ ਤਾਂ ਕਹਿਣ ਵੀ ਇੱਥੇ ਤਾਂ ਸਿੰਘ ਬੀਬੀਆਂ ਕਿਹੜੇ ਲੰਗਰ ਸੇਵਾ ਕਰਦੇ ਨੇ, ਭਾਈ ਹੋਰ ਹੀ ਕੁਝ ਹੈ। ਮਹਾਂ ਮਾਤਾ ਜੀ ਇੱਥੇ ਬੜਾ ਕੁਝ ਹੈ। ਅਤੇ ਫਿਰ ਉਦੋਂ ਬਾਅਦ ਜਦੋਂ ਅੰਮ੍ਰਿਤ ਛਕ ਲਿਆ ਅਤੇ ਮੈਂ ਭਾਈ ਸਾਹਮਣੇ ਦੇ ਚੁਬਾਰੇ 'ਚ ਗਿਆ, ਵਿਦਾਇਗੀ ਰਹਿਣ ਸਵਾਈ ਕੀਰਤਨ ਸਾਰੀ ਸਮਾਪਤ ਹੀ ਹੋ ਗਈ। ਇੰਨੀਆਂ ਸੰਗਤਾਂ ਇਕੱਠੀਆਂ ਹੁੰਦੀਆਂ ਸੀਆਂ, ਜਿਸ ਵੇਲੇ ਜਾ ਕੇ ਫਤਿਹ ਬੁਲਾਈ ਅਤੇ ਮੈਂ ਉਹਨਾਂ ਨੂੰ, ਕਹਿੰਦੇ ਮੈਨੂੰ ਉਹਨਾਂ ਨੇ ਫਿਰ ਇੱਕੋ ਹੀ ਗੱਲ ਕਹੀ, ਕਹਿੰਦੇ ਕਿਉਂ ਹੁਣ ਤੇਰੀ ਪੂਰੀ ਹੋ ਗਈ? ਪਹਿਲਾਂ ਤਾਂ ਮੈਂ ਹੈਰਾਨ ਹੋ ਗਿਆ ਵੀ ਇਹਨਾਂ ਨੂੰ ਕੀ ਪਤਾ। ਚਲੋ ਫਿਰ ਮੈਂ ਦੇਖਿਆ ਵੀ ਇਹਨਾਂ ਤੋਂ ਭੁੱਲਿਆ ਕੀ ਹੈ। ਮੈਂ ਕਿਹਾ ਹਾਂ ਜੀ, ਦੇਖੋ ਤੁਸੀਂ ਕਿਹੜਾ ਮੈਨੂੰ ਬੜੂੰਦੀ, ਉਹਨਾਂ ਨੇ ਮਾਤਾ ਜੀ ਸ਼ਰਨ ਕੌਰ ਨੇ ਕਿਹਾ ਸੀ ਨਾ ਵੀ ਅਰਦਾਸ ਕਰਿਆ ਕਰ ਵੀ ਇਸ ਤਰ੍ਹਾਂ ਦਾ। ਫਿਰ ਭਾਈ ਸਾਹਮਣੀਆਂ ਨੇ ਮੋਹਰ ਲਾਤੀ ਉੱਥੇ, ਕਹਿੰਦੇ ਹੁਣ ਹੋ ਗਈ ਤੇਰੀ ਪੂਰੀ ਸਾਰੀ। ਚਲੋ ਮੁੱਖ ਦੀ ਗੱਲ ਇਹੀ ਹੈ ਵੀ ਸੱਚੇ ਪਾਤਸ਼ਾਹ ਨੇ ਫਿਰ ਸਾਰਾ ਪਰਿਵਾਰ ਇੱਕ ਵਾਰੀ ਤਾਂ ਇੱਕ ਰਸ ਇੱਕ ਟੱਕ, ਸਾਰਾ 5 ਭਰਾ 4 ਭੈਣਾਂ ਅਤੇ ਬਾਕੀ ਮਾਤਾ ਪਿਤਾ ਸਾਰੇ ਅੰਮ੍ਰਿਤਧਾਰੀ ਬਣ ਗਏ। ਫਿਰ ਮੇਰੇ ਨਾਂ ਦੇ ਕਈ ਪਿੰਡ ਵਿੱਚ ਹੋਰ ਵੀ ਸੀ, ਅਤੇ ਜੇ ਕਿਸੇ ਨੇ ਬਾਹਰੋਂ ਅੰਦਰ ਆਉਣਾ ਵੀ ਉਜਾਗਰ ਸਿੰਘ ਕੋਲ ਜਾਣਾ, ਉਹ ਕਹਿੰਦੇ ਕਿਹੜੇ ਸਿੱਖਾਂ ਦੇ ਕਿ ਦੂਜੇ, ਯਾਨੀ ਸਿੱਖਾਂ ਦਾ ਘਰ ਵੱਜਣ ਲੱਗ ਗਿਆ। ਗੁਰੂ ਦੀ ਕਿਰਪਾ ਨਾਲ ਫਿਰ ਉਹਨਾਂ ਦੇ ਪਵਿੱਤਰ ਹੱਥਾਂ ਨਾਲ ਹੀ ਭਾਈ ਮੇਰੀ ਅਪੁਆਇੰਟਮੈਂਟ ਹੋਈ ਐਜ ਏ ਟੀਚਰ, ਅਤੇ ਉੱਥੇ ਕੁਮਾਰ ਹੱਟੀ ਮੈਂ ਉਹਨਾਂ ਕੋਲ ਫਿਰ 2 ਵਾਰੀ ਰਿਹਾ 4-5 ਮਹੀਨੇ। ਅਤੇ ਜਿਸ ਵੇਲੇ ਵੀ ਉੱਥੇ ਫਿਰ ਇੱਕ ਕੋਈ ਆਤਮਾ ਸਿੰਘ ਪੰਜੋਖਰ ਆਏ, ਉਹ ਭਾਈ ਸਾਹਮਣੇ ਦੇ ਬੜੇ ਨਿਕਟ ਵਰਤੀ ਸੀ, ਬੀਬੀ ਉਪਦੇਸ਼ ਕੌਰ ਦੇ ਆਨੰਦ ਕਾਰਜ ਤਾਰਾ ਸਿੰਘ ਉਹਨਾਂ ਦੇ ਲੜਕੇ ਨੂੰ ਹੋਏ ਸੀ, ਉਹਨਾਂ ਨੂੰ ਅਸੀਂ ਜਲ ਪਾਣੀ ਛਕਾਉਂਦੇ ਸੀ। ਕਹਿੰਦੇ ਕਿ ਇਹ ਭਚੰਗੀ ਹੈ ਕਿਹੜਾ, ਵੀ ਇਹਦਾ ਸਾਰਾ ਪਰਿਵਾਰ ਗੁਰਸਿੱਖ ਹੈ, ਇਹ ਭਾਈ ਸਾਹਮਣੇ ਦੀ ਗੱਲ ਹੈ। ਅਤੇ ਫਿਰ ਉਦੋਂ ਬਾਅਦ ਕੁਮਾਰ ਹੱਟੀ ਤੋਂ ਸਮਝ ਲਓ ਤੁਸੀਂ ਗੁਰੂ ਦੀ ਕਿਰਪਾ ਨਾਲ, ਫਿਰ ਤਾਂ ਤੁਸੀਂ ਗੱਲ ਹੀ ਛੱਡ ਦਿਓ ਬਈ ਕਿਹੜੇ ਕੱਚੇ ਸੀ ਨਾ ਕਚੜਿਆਂ ਸਿੰਘ ਤੋਂ ਢੂੰਡ ਸੱਜਣ ਸੰਤ ਪੱਕਿਆਂ, ਉਹਨਾਂ ਨਾਲ ਭਾਈ ਢਿੱਲਾ ਮੱਠਾ ਹੋ ਗਿਆ ਸਾਰਾ ਕੰਮ।
वो कबीर साहब का शब्द आउंदा ना बाणी च जय जय हों फिरों कौतक ठाओं ठाए एक राम स्नेही बहरा उजर मेरा पाए अज तक गुरु की कृपा नाल तुसीं देख लो 90 माह नूं लग्या होया जिथे आह कल्चर प्रोग्राम ऊट पटांग हुंदे ने किते नहीं मेरे जाण की रुचि बनती ते बाकी सच्चे पातशाह की कृपा नाल जिन्ना चिर 1961 च भाई साहब सचखंड नूं गए ते पोह सुदी सत्ते दा समागम मैं भावें किते भी बांगर च पढ़ाउंदा सी जां किते उत्थे ओह मिस नहीं होया फिर तां संगत भाई गुरसिखां च ही रही है। गुरु सच्चे पातशाह हुण भी अरदास बेनती यही करी दे वे सच्चे पातशाह जदों समां आवे आपदे चरणां च तेरे निवास बख्शी सब अवगुण ते भरे होया अवगुणा नाल पर तू तेरे नाम तरीक सिखां सच्चे पातशाह कृपा करन। इस तरह का हुण अज तुसीं देख लो गुरु की कृपा दे नाल 1 अक्तूबर 1927 तो 1 अक्तूबर 90 माह लग्या होया उहदा शुक्र है। नितनेम निभी जांदा है दर्शनदारे सच्चे पातशाह के घर च प्रकाश चार पचंगे ने तिना घर च प्रकाश है ते अमृत वेले जागना ते फिर थोड़ा कहना जिन्ना भी भावें 2 मिनट सिमरन फिर सारा नितनेम फिर कुछ छकना फिर महाराज साहब के दर्शनदारे करके फिर कुछ छकना सारी वो बख्शिश है। ये सारी वड्याई सतगुरु की है सच्चे पातशाह जिन्हों भाई सब तो वड्डे भाग गुरसिखा के जो गुरचरणी सिख पढ़ते हैं सब तो वड्डी खेड है गुरसिखी तो बगैर होर कोई चीज़ नाल जाने वाली नहीं हैगी। गुरबाणी का अखर दसी जाता है भी जो आप रात में सोहला साहब का पाठ करते हैं पैंड वेले फिर वो हुक्म आता ना सच्चे पातशाह का कि सोहले विच केड़ा हुक्म आता है भी तेरा इहां खाट चलो हर लाहा आगे बसन सोहेला इस तरह के भाव दे बेअंत बाणी का अखर अखरे जगा भी तू सुत्या ना रह तेरे नाल किसी ने नहीं जाना। नौवें पातशाह का शब्द आउंदा ना जो तन उपजो संघ ही सो भी संघ ना होया जन्म वेले तो ये नाल शरीर आउंदा है ते बाकी कुछ नहीं जाता सब कुछ धरिया ही रही ते इहां खाट चलो हर लाहा आगे बसन सोहेला सब तो वड्डी भाई यही गल है सच्चे पातशाह कृपा करन उन्हां दी बख्शी हुई गुरसिखी दास केसां ते सुहासां नाल निभ जावे यही अरदास है होर इत्थे कुछ नहीं। बाकी वो अपने बच्चों की आपे अपने दास को कंठ लाए रखा ज्यों बारक पित माता सच्चे पातशाह तू मेरा पिता तू है मेरा माता तू मेरा बंध तू मेरा भ्राता तू मेरा राखा सबनी थाई तां पौके हा काढ़ा जी बाणी का अखर अखरे नूं जगाउंदा भाई खटला खटना की है ना बाणी का लाहा लै ला ते बाकी आयो सुन पढ़न को बाणी ते सच्चे पातशाह की कृपा होर कोई चीज़ नहीं चंगी लगती। कि लोग भेड़े गाने ऊट पटांग उन्हां विच मन रत्ती भी नहीं लगता ते इत्थे जिथे फिर कबीर साहब का दुबारा फिर मैं बेनती कर लग्या जह जह हो फिर वो कौत कठाओ उठाए एक राम स्नेही बहरा उजर मेरा पाए जिथे नाम बाणी नहीं हैगी कहिंदे कबीर साहब कहिंदे वो तो उजाड़ ही है। ये सच्चे पातशाह भाई कृपा करन गुरसिखी दात है कि वो बख्शी हुई ये तो बड़ी उच्ची है जदों फिर पढ़ते हैं सच्चे पातशाह ओहो फिर कोई खड़न थान नहीं जिथे आसते ने ना भी सच्चे पातशाह थां थां आनंद साहब के बच्चे आंदा बी उड़े 10 मद्वार है जिन्हों का प्रकाश है भाई उन्होंने धूड़ी मंगते हैं गुरु की कृपा करे सच्चे पातशाह तह ये बड़ी खेड़ उच्ची सुची है सच्चे पातशाह की जे कोई कहे ते किवें असीं तां कलयुग जीवन सुआस सुआस ही भुलदे हां जे तां समुंद सागर नीर भरिया ते अवगुण हमारे दया करो कश्मीर पावो डुबदे पर एक गल जरूर है माण हैगा बई तेरे हाँ सच्चे पातशाह बख्श ला। फिर यह रोज़ मैं अरदास जदों करदा ये शब्द जरूर पढ़दा ये गुरु सच्चे पातशाह भी कृपा करन नाम बाणी आउंदा है ना वाहिगुरू वाहिगुरू सब भी ये कड़ी खेड हैगी है ते हरनाखी को सच बैन सुना जो तो करे उदाहरण सुंदर बचन तुम सुनो छबीली फिर तैडा मन साधारण दुर्जन सेती दे न्यो रचायो 10 विखा मैं कारण ऊनी ना ही झूनी ना ही किसा बिहूनी फिर छैल छबीला छड गवायो दुरमत करो बिहूनी ना हो भुली ना हो चुकी ना मैं ना ही दोषा जे तहों लाई ते तहों लगी तू सुन सच संदेसा साई सुहागण साई भागण जय पे कृपा तारी फिर अवगुण तिसके सब गवाए गल सेती लाए सुवारी
ਕਰਮਹੀਣ ਤਨ ਕਰੇ ਬੇਨੰਤੀ ਕਦ ਨਾਨਕਾ ਵੈਬਾਰੀ ਸਭ ਸੁਹਾਗਣ ਮਾਣੇ ਰਲੀਆਂ ਇੱਕ ਦੇਵੋ ਰਾਤ ਮਰਾਰੀ। ਇਹ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ, ਸਵਾਸ ਦਾ ਸਿਮਨ ਬਖਸ਼ਣ, ਜਦੋਂ ਅੰਤ ਸਮਾਂ ਆਵੇ ਉਦੋਂ ਵੀ ਹਿਰਦੇ ਅੰਦਰ ਵਾਹਿਗੁਰੂ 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 ਦੀ ਧੁਨੀ ਹਿਰਦੇ ਅੰਦਰ ਹੋਵੇ। ਇਹ ਸੱਚੇ ਪਾਤਸ਼ਾਹ ਦੇ ਹੱਥ ਹੈ ਡੋਰੀ, ਆਪਦੇ ਬੱਚਿਆਂ ਦੇ ਆਪੇ ਹੀ ਰਾਖੀ ਕਰਦਾ, ਆਪਣੇ ਦਾਸ ਕਾ ਕੰਠ ਲਾਏ ਰੱਖਾ ਜਿਉਂ ਬਾਰਕ ਪਿਤ ਮਾਤਾ। ਇੰਨਾ ਕੁਝ ਕਹਿੰਦਾ ਹੋਇਆ ਮੈਂ ਮਾਫ਼ੀ ਮੰਗਣ ਲੱਗਿਆ, ਸੱਚੇ ਪਾਤਸ਼ਾਹ ਕਿਰਪਾ ਕਰਨ। ਇੱਕ ਗੱਲ ਫਿਰ, 31-32 ਸਾਲ ਪੜ੍ਹਾਇਆ, ਜਿੱਥੇ ਵੀ ਸਕੂਲਾਂ ਵਿੱਚ ਤੁਹਾਨੂੰ ਦੱਸ ਨਹੀਂ ਸਕਦੇ, ਇੰਨਾ ਉੱਥੇ ਕੋਈ ਨਾ ਕੋਈ ਜਿਨ੍ਹਾਂ ਦੇ ਬੱਚੇ ਨਹੀਂ ਵੀ ਪੜ੍ਹਦੇ ਸੀ ਉਹਨਾਂ ਵਿੱਚੋਂ ਇਹੋ ਜਿਹੇ ਗੁਰਮੁਖਾਂ ਦਾ ਮੇਲ ਹੋ ਜਾਣਾ, ਮੈਨੂੰ ਕਿਤੇ ਤਕਲੀਫ ਨਹੀਂ ਹੋਣ ਦਿੱਤੀ, ਚੜ੍ਹਦੀ ਕਲਾ ਰਹੀ ਹੈ। ਕਿਉਂਕਿ ਭਾਈ ਸੋਹਣੇ ਦੇ ਪਵਿੱਤਰ ਹੱਥਾਂ ਨਾਲ ਹੀ ਮੈਂ ਟੀਚਰ ਬਣਿਆ, ਗੁਰੂ ਦੀ ਕਿਰਪਾ ਨਾਲ ਸਾਡੇ ਉਹ ਪੋਸਟ ਖਾਲੀ ਹੋ ਗਈ, ਮੈਂ ਨਾਰੰਗਵਾਲ ਗਿਆ। ਮੇਰੇ ਮਨ 'ਚ ਆਇਆ ਵੀ ਮੈਂ ਇੱਥੇ ਖਾਲੀ ਪੋਸਟ ਹੋ ਗਈ, ਵੀ ਇੱਥੇ ਮੈਨੂੰ ਟੀਚਰ ਲਵਾ ਦੇਣਾ। ਜਿਸ ਵੇਲੇ ਮੈਂ ਗਿਆ ਜਾ ਕੇ ਉੱਥੇ ਨਾਰੰਗਵਾਲ, ਗਿਆਨੀ ਮੋਲ ਸੋਹਣੀ, ਉਹ ਸੁਦੀ ਸੱਤਿਆਂ ਦਾ ਸਮਾਗਮ ਹੋਣਾ ਸੀ, ਉਹ ਸੱਚੇ ਪ੍ਰਕਾਸ਼ ਉੱਪਰ ਚੁਬਾਰੇ ਵਿੱਚ ਹੋਣਾ ਸੀ, ਉੱਥੇ ਮਤਲਬ ਹੈ ਗੁਰਬਾਣੀ ਦੇ ਤੁਕਲ ਲਾਉਂਦੇ ਸੀ। ਭਾਈ ਸੋਹਣੇ ਦਾ ਹੱਸਣ ਦਾ ਸੁਭਾਅ ਸੀ, ਜਦੋਂ ਮੈਂ ਗਿਆ ਕਹਿੰਦੇ ਬੀਬੀ ਇੱਕ ਲੰਬਾ ਹੋਰ ਆ ਗਿਆ, ਇਹਨੂੰ ਵੀ ਲਾਓ ਅੰਦਰ। ਅਤੇ ਫਿਰ ਮੈਂ ਕਿਹਾ ਜੀ ਸਾਡੇ ਪੋਸਟ ਹੈ, ਵੀ ਐਂ ਕਰਕੇ ਮੈਨੂੰ ਉੱਥੇ ਲਵਾ ਦੇ। ਫਿਰ ਕਹਿੰਦੇ ਲਿਆ ਵੀ ਲੈਟਰ ਪੈਡ, ਇਹਨੇ ਹੁਣ ਟੀਚਰ ਬਣਨਾ। ਜਦੋਂ ਇੰਨੀ ਗੱਲ ਕਹੀ ਅਤੇ ਬਾਕੀ ਉਹਦੇ ਲਿਖਣ ਲੱਗੇ ਮਹਾ ਗਿਆਨ ਸਮਰਾੜਾ, ਅਤੇ ਕਹਿੰਦੇ ਤੈਨੂੰ ਉੱਥੇ ਪੂਰਨ ਸਿਉਂ ਤੁਹਾਡੇ ਜ਼ਿਲ੍ਹਾ ਬਰਨਾਲੇ 'ਚ ਗੁਰੂ ਦੀ ਕਿਰਪਾ ਨਾਲ ਮੇਰਾ ਹੀ ਲਵਾਇਆ, ਉਹਦੇ ਕੋਲ ਹੀ ਚਲਿਆ ਜਾ, ਉਹੀ ਤੇਰਾ ਕੰਮ ਕਰਾ ਦੂੰ। ਚੱਲ ਮੁੱਖ ਦੀ ਗੱਲ ਇਹ ਹੋਈ, ਫਿਰ ਉੱਥੇ ਮੇਰੀ ਐ ਜੇ ਟੀਚਰ ਅਪੁਆਇੰਟਮੈਂਟ ਕੌਰ ਸਿੰਘ ਵਾਲੇ ਹੋ ਗਏ, ਜਿੱਥੇ ਜਿੱਥੇ ਵੀ ਗੁਰੂ ਭੇਜੇ ਉਹਨਾਂ ਦੇ ਪਵਿੱਤਰ ਹੱਥਾਂ ਨਾਲ ਹੀ ਅਪੁਆਇੰਟਮੈਂਟ ਐ ਜੇ ਟੀਚਰ ਬਣਿਆ। 31-32 ਸਾਲ ਉੱਥੇ ਪੜ੍ਹਾਇਆ, ਫਿਰ ਪਰੀ ਮਚਾਟ ਰਿਟਾਇਰਮੈਂਟ ਲੈ ਕੇ ਗੁਰੂ ਦੀ ਕਿਰਪਾ ਨਾਲ ਇੱਥੇ ਆ ਗਏ। ਅਤੇ ਉੱਥੇ ਫਿਰ ਇੱਕ ਹੋਰ ਖੇਡ ਵਰਤੀ, ਹਰ ਮਹੀਨੇ ਜਦੋਂ ਮੈਂ ਛਾਪੇ ਪੜ੍ਹਾਉਂਦਾ ਸੀ, ਉੱਥੇ ਮਹੰਤ ਕੋਰਡ ਹੈਗੇ ਸੀ, ਉਹਨਾਂ ਨੇ ਕਸ਼ਮੀਰ ਦੇ ਵਿੱਚ ਭਾਈ ਸੋਹਣੀਆਂ ਤੋਂ ਇਹ ਸ਼ਬਦ ਸੁਣਿਆ ਸੀ, ਪ੍ਰਭ ਤੇਰੇ ਪੱਗ ਕੀ ਧੂਰ। ਅਤੇ ਉੱਥੇ ਉਹਨਾਂ ਨੇ ਛਾਪੇ ਉਜਾਗਰ ਸਿਵਨਾਮੀ ਸੀ, ਉਹ ਅਖੰਡ ਪਾਠ ਦੀ ਰੌਲ ਲਾਵੇ, ਮੇਰੇ ਕੋਲ ਆ ਗਿਆ ਸਕੂਲ 'ਚ। ਮੈਂ ਭਾਈ ਤੇਰਾ ਨਾਂ ਵੀ ਉਜਾਗਰ ਸਿੰਘ ਹੈ, ਵੀ ਤੂੰ ਅੰਮ੍ਰਿਤ ਛਕਿਆ ਨਹੀਂ ਹਾਲ ਦੇ? ਕਹਿੰਦਾ ਨਹੀਂ ਜੀ। ਫਿਰ ਉਹਨੂੰ ਮੈਂ ਬੇਨਤੀ ਕਰੀ, ਉਹ ਕਹਿੰਦਾ ਠੀਕ ਹੈ। ਫਿਰ ਉਹਨੇ ਆ ਕੇ ਪੋਹ ਸੁਦੀ ਸੱਤੂ ਨੂੰ ਭਾਈ ਇੱਥੇ ਅੰਮ੍ਰਿਤ ਛਕ ਲਿਆ ਛਾਪੇ। ਅਤੇ ਫਿਰ ਉਹ ਕਹਿੰਦਾ ਆਪਾਂ ਇੱਥੇ ਰਹਿਣ ਸਵਾਈ ਕਰਾਓ। ਫਿਰ ਉੱਥੇ ਰਹਿਣ ਸਵਾਈ ਸਮਾਗਮ ਛਾਪੇ ਹੋਇਆ, ਇਹ 57-58 ਦੀ ਗੱਲ ਹੈ, 1900 ਦੀ। ਜਦੋਂ ਉੱਥੇ ਹੋਇਆ, ਉਹ ਕੋਤਰੀ ਚੱਲਦੀ ਸੀ ਕੁਰਡ, ਉਹ ਜਿਹੜੇ ਹੈਗੇ ਸੀ ਮਹੰਤ ਮੁਕੰਦ ਸੋਹਣੀ, ਉਹ ਆ ਗਏ, ਉਹਨਾਂ ਨੇ ਸੁਣਿਆ। ਫਿਰ ਉਹਨਾਂ ਨੇ ਮੈਨੂੰ ਜਦੋਂ ਮੈਂ ਉੱਥੇ ਭੋਗ ਪਿਆ ਕੁੜ ਕੁਦਰਤੀ ਗਿਆ, ਤਾਂ ਇਕੱਲੇ ਉੱਠ ਕੇ ਆ ਗਏ, ਕਹਿੰਦੇ ਕਿਸੇ ਕੀਮਤ ਉੱਪਰ ਇੱਥੇ ਵੀ ਰਹਿਣ ਸਵਾਈ ਕਰਾ ਸਕਦੇ ਹੋ? ਕਹਿੰਦੇ ਮੈਂ ਕਸ਼ਮੀਰ 'ਚ ਭਾਈ ਸੁਣਿਆ ਤੋਂ ਪ੍ਰਭ ਤੇਰੇ ਪਾਕੀ ਤੂਰੇ ਸ਼ਬਦ ਸੁਣਿਆ ਸੀ ਮੇਰੇ ਤਾਂ, ਜਦੋਂ ਕਹਿੰਦੇ ਧਿਆਨ ਆ ਜਾਂਦਾ, ਕੰਨਾਂ 'ਚ ਹੁਣ ਵੀ ਗੂੰਜੀ ਜਾਂਦਾ। ਮੈਂ ਕਿਹਾ ਕੀਮਤ ਕੀ ਹੈ? ਕੀਮਤ ਇਹ ਆ, ਨਾਰੰਗਵਾਲ ਸਮਾਗਮ ਹੋਣਾ, ਤੁਸੀਂ ਉੱਥੇ ਆ ਜਿਓ। ਮੈਨੂੰ ਵੀ ਚਾਅ ਸੀ ਵੀ ਉੱਥੇ ਆਪਾਂ ਬੇਨਤੀ ਕਰ ਦਾਂਗੇ ਵੀ ਉੱਥੇ ਸਮਾਗਮ। ਚਲੋ ਉਹ ਉੱਥੇ ਨਾਰੰਗਵਾਲ ਆ ਗਏ, ਨਾਰੰਗਵਾਲ ਆ ਗਏ। ਜਦੋਂ ਰਹਿਣ ਸਵਾਈ ਦੀ ਸਮਾਪਤੀ ਹੋਈ, ਅਤੇ ਚੜ੍ਹਦੀ ਕਲਾ ਵਿੱਚ ਉਹਨਾਂ ਦੇ ਨਾਲ ਇੱਕ ਦੋ ਸਿੰਘ ਹੋਰ ਹੈਗੇ ਸੀ ਕੁੱਡ ਦੇ, ਮੈਂ ਬੇਨਤੀ ਕਰਤੀ ਵੀ ਐਂ ਕਰਕੇ ਭਾਈ ਕੁੱਡ ਸਮਾਗਮ ਰਹਿਣ ਸਵਾਈ ਦਾ, ਇਹ ਕੁੱਡ ਜ਼ਿਲ੍ਹਾ ਬਰਨਾਲੇ ਵਿੱਚ ਹੈ, ਅਤੇ ਉੱਥੋਂ 10-15-20 ਮੀਲ ਹੈ, ਅਤੇ ਰਾਏਕੋਟ ਅਤੇ ਮਲੇਰਕੋਟਲਾ ਵੀ ਸੈਂਟਰ 'ਚ ਆ ਜਾਂਦਾ। ਮਤਲਬ ਇਹ ਜਿਸ ਵੇਲੇ ਇਹ ਚੀਜ਼ ਹੋਈ, ਅਤੇ ਉੱਥੇ ਉਹ ਫਿਰ ਪ੍ਰੋਫੈਸਰ ਦਰਸ਼ਨ ਸਿੰਘ ਅਤੇ ਉਹਨਾਂ ਦਾ ਭਰਾ ਦੂਜਾ ਹਰਦਿਆਲ ਸਿੰਘ, ਦੋਨੇ ਚਿੱਟੀਆਂ ਦਸਤਾਰਾਂ ਸਜਾਈਆਂ ਸੀ, ਇਹਨਾਂ ਨੇ ਵੀ ਕੀਰਤਨ ਕੀਤਾ। ਜਿਸ ਵੇਲੇ ਉਹਨਾਂ ਨੇ ਉੱਥੇ ਪ੍ਰਵਾਨਗੀ ਦਿੱਤੀ ਵੀ ਹਾਂ ਗੱਜ ਵੱਜ ਕੇ ਵੀ ਕੁੱਡ ਸਮਾਗਮ ਕਰਾਂਗੇ, ਅਤੇ ਉਹ ਨਲਕੇ ਤੋਂ ਉੱਪਰ ਸੇ, ਤੁਹਾਨੂੰ ਇਹ ਧਿਆਨ ਨਾਲ ਸੁਣਨ ਵਾਲੀ ਗੱਲ ਹੈ। ਅਤੇ ਜਿਸ ਵੇਲੇ ਉਹਨਾਂ ਨੂੰ ਬੇਨਤੀ ਕਰੀ ਦਰਸ਼ਨ ਸੋਹਣੀਆਂ ਨੂੰ ਵੀ ਤੁਸੀਂ ਵੀ ਉੱਥੇ ਦਰਸ਼ਨ ਦਿਓ, ਉਹਨਾਂ ਦਿਨਾਂ 'ਚ ਸਕੂਟਰ ਕਿਸੇ ਬਿਰਲੇ ਕੋਲ ਹੀ ਹੁੰਦਾ, ਸਾਈਕਲਾਂ 'ਤੇ ਜਾਂ ਪੈਦਲ ਆਉਂਦੇ ਹੁੰਦੇ। ਜਦੋਂ ਇੰਨੀ ਬੇਨਤੀ ਕਰੀ, ਉਹ ਕਹਿੰਦੇ ਸਾਡੀ ਤਾਂ ਚਾਬੀ ਭਾਈ ਸੋਹਣੀਆਂ ਦੇ ਹੱਥ ਵਿੱਚ ਹੈ, ਅਸੀਂ ਗੁਰਦੁਆਰਾ ਸਿੰਘ ਸਭਾ ਮਾਲ ਟਾਊਨ ਹਰ ਐਤਵਾਰ ਨੂੰ ਉੱਥੇ ਕੀਰਤਨ ਕਰਦੇ ਹਾਂ, ਅਸੀਂ ਬਾਹਰ ਨਹੀਂ ਜਾ ਸਕਦੇ। ਜਦੋਂ ਇੰਨੀ ਗੱਲ ਕਹੀ, ਅਤੇ ਉਹ ਫਿਰ ਜਿਵੇਂ ਗੁਰੂ ਨੇ ਕਲਾ ਵਰਤਾਉਣੀ ਹੁੰਦੀ ਆ, ਮੈਂ ਹੁਣ ਭਾਈ ਸੋਹਣੀਆਂ ਕੋਲ ਗੁਰੂ ਦੀ ਕਿਰਪਾ ਦੇ ਨਾਲ ਕੁਮਾਰ ਹੱਟੀ 2 ਵਾਰੀ ਰਹਿ ਕੇ ਆਇਆ, 2-4 ਮਹੀਨੇ ਬੜਾ ਪਿਆਰ ਸੀ ਮੇਰੇ ਨਾਲ, ਸਾਰਾ ਸੁਖਨੀ ਸਾਹਿਬ ਦਾ ਮੈਂ ਪਾਠ ਜਾਣ ਸੁਖਾਲ ਇਹਨੇ ਨਿਤਨੇਮ, ਉਹਨਾਂ ਦੇ ਲੈਟਰ ਪੜ੍ਹਨੇ ਅਤੇ ਸੁਣਨੇ, ਲਿਖਣੇ, ਲਿਖ ਕੇ ਸਾਈਨ ਉਹਨਾਂ ਨੇ ਕਰ ਦੇਣੇ,
गुरु की कृपा दे नाल फिर जो मेरे मन च आया मैनू भी चा सी भी ये क्यों कोट मेरे तो 5-7 मिली है मैं उत्थे डेली छापे पढ़ाने जाता हूँ तो मेरे मन च भी चा सी जिस वेले चीज़ होई तो मैं महंत साहब नूं कहा महा तुसीं तैयारी करो बेफिक्र हो मैं जाना लुधियाने भाई सिंह तो प्रवानगी लैके आने उदों चा ही यह जहा शमशेर सिंह मजारा सी उन्होंने उधर दी होके जाना सी आपदे पिंड नूं उत्थों रहण सवाई की समाप्ति तो बाद लुधियाने तैयारी कर ली भी भाई सिंह उन्हें मॉडल टाउन उत्थे जाके उन्हां तों प्रवानगी लैनी है जिस वेले गए कुदरत ने ऐसी सुनी बिजली गई हुई सी ते एक जना तो साढ़े बिच वह नहर के पुल से मेरे मूहों निकलिया भाई भी मैं तो प्रशादा उत्थे छकिया हुआ नारंग वाल मैनू तो भुख नहीं हैगी और शमशेर सिंह कह लग्या कहिंदा मैनू थोड़ी जी भुख लग्गी जिस वेले असीं उन्हां दी कोठी गए 79 नंबर भाई सोहणिया दे उत्थे लुधियाने की गल है जदों उत्थे गए तो फतेह बुलाई वह बिजली गई हुई सी एक जना मैं तो उन्हां दी मुठ चापी सेवा च लग गया वो पखा फड़ लिया उन्हें पखा फड़ लिया तो बाकी फिर मैं बेनती करी महा जी दर्शन सिंह तो हरदयाल सोहणिया आग्या दे दौ रैन सवाइया उत्थे तो बाकी उत्थे तो बाहरों धारना लाने ने साध संत तो बाकी अखंड कीर्तनी जत्था एक समागम छापे होया दूजा ये होना है तो कहिंदे बहुत होणगे उन्हां दे मूहों ये गल निकल गई कहिंदे बहुत होणगे कहिंदे जा दर्शन सिंह लिया मैं भाई वह साइकिल उदू नूं सीधा कर लिया तो एक गल होर कही कहिंदे बीबी आ तां रज्जिया होया कहिंदे ए भुखा इहनूं प्रशादा सिखा दे कि गल वो मेरे कन्नी झाके मैं वो कन्नी एक दूजे कन्नी भी कि गल नहर ते करी सी वो गुरु की कृपा दे नाल भाई सोहणिया ने जे फिर जदों जाके मैं गया वो समागम तो आके पै गए से महज तुहानूं भाई सोहणिया ने सद्दिया ते उदी उठ गए वो तुर पे आ के कहिंदे भाई इत्थे तां सिंह मॉडल टाउन बहुत ने जाओ गज बज के उत्थे तुसीं समागम ते घोड़ पहुँचो फिर ये तीन जाने मोटरसाइकिल ते गए एक गुरबख्श सिंह गिल हरदयाल सोहणी तो दूसरे दर्शन सोहणी बड़ा चढ़दी कला च होया लापन वाला जिहड़ा उन्हें शब्द पढ़िया लापन वाला घड़ी साज हरदयाल सिंह उन्होंने शब्द पढ़िया मेरे हुण तक याद है वो उन्होंने जदों कहा तो बाकी गुरु की कृपा ना प्रभ तेरे पग की ना ना बूझ गई गई मिल साध जना ये शब्द पढ़िया इन्ना मैं टीचर कट्ठे करे हुए से इर्द गिर्द तो फिर वह उत्थे भाई जौड़े पुलों से कट्ठे हो गया वो कहिंदे जी कमाल हो गई जिन्हें वो मेरे मूहों निकल गया जदों पढ़ के हटिया इन्ना सन्नाटा छा गया जदों उन्होंने तिख बूझ गई गई मिल साध जना यह शब्द पढ़िया किड़े दूजे ना दाढ़ी कट्ठे भी टीचर से ते बाकी उन्होंने सारा मंडली कुछ होर बन गया वो मैनू कहिंदे जी कमाल हो गई भी वह भी यह जे तो दूसरे पक्ष के बाहर खड़े गल कर दो चार बंदे कहिंदे ओए लैंदे कुछ नहीं किहड़ी मिसरी ते दाखा ने वो भी कहिंदे वंड दिंदे ने किहड़ी इत्थे शब्द भेट कोई धर दिंदा वो गोलक च पा जांदे ने भी नहीं तो सिलसिला बहुत बाहलियां नूं रजा नहीं सकदे जिहड़े ढाडी रागी हुंदे ने भी ये तो कमाल हो गई फिर भाई वह महीने वाला समागम आरंभ हो गया उत्थे ते मास्टर जोगिंदर सिंह बड़ूंदी यह 1958 की गल करदा मैं तो कहिंदे एक महीने च आपां भाई एक रैन सवाई कीर्तन जरूर करना है वो सकत्र की सेवा मैनू महा जी मैं तो बच्चा नहीं कहते तो सेवा लेनी है दूजा फिर हैगा सी उत्थे वड्याणी समागम तो दूसरे पक्ष ज्यों वो चले समागम गुरु की कृपा मेरे को फिर वह सच्चे पातशाह 1.5 साल की लिस्ट हो गई भई इस तरह साढ़े करो कहते भी इन्हों का खर्च कोई नहीं रात को कहते ने मूंगी की दाल हो दलिया होने हूँ सारी बैठ के रात कीर्तन सुनना है वो भारी गिजा तो खा नहीं सकता चलो गुरु की कृपा नाल फिर वह 82 च पाई जदों इधर आए फिर मास्टर सतवंत सिंह लापर सतवंत सिंह दुराहे कोल दे उन्हां दा पिंड हैगा सी फिर उन्हां नूं ड्यूटी दित्ती मैं 2-4 साल बाद कहना भी जी हुण मैनूं छुट्टी दे दिओ तुसीं उन्होंने कहना नहीं नहीं बहुत ठीक है गुरु की कृपा दे नाल 58 तो ला के 82 तक 81 तक गुरु की कृपा नाल 71 की सेवा सैकटरी की मेरे को ही रही है इस तरह का सारी वड्याई सतगुरु की है जी तो भाई बचित्र सिंह सच्चे पातशाह ने थापड़ा दिता हाथियों ने लड़ा था उन्हों की फौज में कुचलता उसने इस तरह सारी वड्याई है संगतां की है मैं तो कहा उदो मैं बच्चा मास्टर जी कह लगे बुलाते नहीं काका तेरे तो सेवा लेनी है ये गुरु की कृपा दे नाल सारी वो वड्याई है जी तो भाई कोई सेवा लेनी होंदी है फिर वह पैदल कदे बसां च आपो आपदे कराया साधना ते जाना
ਅਤੇ ਬਾਕੀ ਰਹਿਣ ਸਵਾਈ ਕੀਰਤਨ ਕਰਨਾ ਅਤੇ ਪ੍ਰਸ਼ਾਦ ਪਾਣੀ ਛੱਕ ਕੇ ਆ ਜਾਣਾ। ਅੰਮ੍ਰਿਤ ਸੰਚਾਰ ਬਹੁਤ ਫਿਰ ਇਹ ਪਿੰਡਾਂ ਵਿੱਚ ਇਸ ਦੀ ਲਹਿਰ ਚੱਲੀ, ਗੁਰੂ ਦੀ ਕਿਰਪਾ ਨਾਲ ਬਹੁਤ ਚੜ੍ਹਦੀ ਕਲਾ ਰਹੀ ਹੈ, ਸਾਰੀ ਵਡਿਆਈ ਸਤਿਗੁਰ ਦੀ ਹੈ। ਅਤੇ ਫਿਰ ਉਦੋਂ ਬਾਅਦ ਇੱਥੇ ਆ ਕੇ, ਚਲੋ ਇੱਥੇ ਆ ਗਏ ਗੁਰੂ ਦੀ ਕਿਰਪਾ ਨਾਲ, ਇੱਥੇ ਉਹ ਸਰਦਾਰ ਸੁਰਜੀਤ ਸਿੰਘ ਜਿਹੜੇ ਆਪਣੇ ਸੁਧਾਰ ਦੇ, ਉਹ ਕਹਿੰਦੇ ਮਾਸਟਰ ਜੀ ਕਿਉਂ ਸੂਰਜ ਆਉਂਦਾ ਹੁੰਦਾ ਮੇਰਾ ਨਾਂ, ਵੀ ਇਸ ਤਰ੍ਹਾਂ ਦਾ ਕਰਕੇ ਕਹਿੰਦੇ ਤੁਸੀਂ ਉੱਥੇ ਸੇਵਾ ਕਰਦੇ ਆਉਂਦੇ, ਇੱਥੇ ਵੀ ਸ਼ੁਰੂ ਕਰੋ। ਅਤੇ ਬਾਕੀ ਇੱਥੇ ਉਹ ਕਰਦੇ ਸੀ, ਫਿਰ 3 ਤੋਂ 4 ਸਿਮਰਨ 1 ਘੰਟਾ, ਫਿਰ ਨਿਤਨੇਮ, ਫਿਰ ਕੀਰਤਨ ਹੋਣਾ। ਉਹ ਸੇਵਾ ਫਿਰ ਮੈਨੂੰ 82 'ਚ ਇੱਥੇ ਫਿਰ ਬਹੁਤ ਸਾਲ ਗੁਰੂ ਦੀ ਕਿਰਪਾ ਨਾਲ ਸਟੇਜ ਮੇਰੇ ਕੋਲ ਰਹੀ। ਹੁਣ 3-4 ਸਾਲ ਤੋਂ ਭਾਈ ਗੁਰੂ ਦੀ ਕਿਰਪਾ ਨਾਲ ਕਮਲਜੀਤ ਸਿੰਘ, ਦਵਿੰਦਰ ਸਿੰਘ, ਹੋਰ ਕਿਹੜੇ ਸਿੰਘ ਭਾਈ ਨਗੀਨਾ ਸੋਹਣੀ ਜਾਂ ਹੋਰ ਇਸ ਤਰ੍ਹਾਂ ਦਾ, ਗੁਰੂ ਦੀ ਕਿਰਪਾ ਨਾਲ ਕਿਉਂ ਮੈਨੂੰ ਤਾਂ ਹੁਣ ਘੰਟਾ ਅੱਧ ਘੰਟਾ ਵੀ ਬੈਠਣਾ ਬਾਹਰ ਔਖਾ, ਇਸ ਕਰਕੇ ਉਮਰ ਦੇ ਨਾਲ ਕਿਉਂ 90 ਮਨ ਲੱਗਿਆ ਹੋਇਆ। ਇਹ ਪਹਿਲਾਂ ਗੁਰੂ ਦੀ ਕਿਰਪਾ ਨਾਲ ਮੇਰੇ ਕੋਲ ਇਹ ਸੇਵਾ ਇੱਥੇ ਲਗਾਤਾਰ ਰਹੀ। ਬਾਹਰ ਅੰਦਰ ਜਾਣਾ, ਟੋਰਾਂਟੋ, ਕਾਇਲਗਿਰੀ, ਹੋਰ ਸਮਾਗਮ, ਅਤੇ ਹੁਣ ਮੈਂ ਕਿਤੇ ਬਾਹਰ ਅੰਦਰ ਵੀ ਨਹੀਂ ਜਾਂਦਾ ਗੁਰੂ ਦੀ ਕਿਰਪਾ ਦੇ ਨਾਲ। ਘਰ ਨਿਤਨੇਮ ਨਿਭੀ ਜਾਂਦਾ, ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ। ਅਤੇ ਬਾਕੀ ਕਿਹੜੀ ਹੈਗੀ ਗੱਲ, ਇਹ ਸਾਰੀ ਵਡਿਆਈ ਸਤਿਗੁਰ ਦੀ ਹੈ। ਜੇ ਬੰਦਾ ਕਹੇ, ਬੰਦਾ ਕੀ ਕੀਤਾ ਕਰਨਾ, ਸਰਬ ਰਜਾਈ ਕਿਛ ਕੀਚਾ ਜੇ ਕਰ ਸਕੀਆ, ਆਪਣਾ ਕੀਤਾ ਕਿਛੂ ਨਾ ਹੋਵੇ, ਜਿਉਂ ਹਰ ਭਾਵੈ ਤਿਉਂ ਰੱਖੀ ਹੈ, ਮੇਰੇ ਹਰ ਜੀਓ ਸਭ ਕੋ ਤੇਰੇ ਬਸ, ਅਸਾਂ ਜ਼ੋਰ ਨਾਹੀਂ, ਜੇ ਕਿਛ ਕਰ ਹਮ ਸਾਕੇ, ਜੇਕਰ ਹਮ ਸਾਕੇ ਜੇ ਭਾਵੈ ਤੇ ਵਹਿ ਬਖਸ਼। ਸਾਰੀ ਵਡਿਆਈ ਉਹਦੀ ਹੈ ਜੀ ਤੋਂ ਕੋਈ ਭਾਈ ਸੇਵਾ ਲੈਣੀ ਹੈ, ਸੱਚੇ ਪਾਤਸ਼ਾਹ ਸਿਰ 'ਤੇ ਮਿਹਰਾਂ ਭਰੇ ਹੱਥ ਰੱਖਦੇ ਨੇ। ਬਾਕੀ ਗੁਰਮਤ ਗੁਰਸਿੱਖੀ ਬਹੁਤ ਉੱਚੀ ਹੈ, ਅਤੇ ਸਾਡੇ ਕੋਲ ਫਿਰ ਆ ਕਿਹੜੀ ਉਹਦੇ ਸੋਹਣੀਆਂ ਨੇ ਕਿਹਾ ਤੁਸੀਂ ਭਾਈ ਸੋਹਣੇ ਦਰਸ਼ਨ ਕਰੇ ਨੇ, ਲਿਖੋ। ਮੈਂ ਕਿਹੜਾ ਲਿਖਾ ਰਹੀ ਹਾਂ, ਅਤੇ ਉਹ ਕਹਿੰਦੇ ਤੁਸੀਂ ਲੈਟਰ ਨਹੀਂ ਲਿਖਦੇ ਚਿੱਠੀਆਂ। ਚਲੋ ਫਿਰ ਸਭ ਅਵਗੁਣ ਗੁਰੂ ਦੀ ਕਿਰਪਾ ਦੇ ਨਾਲ ਇਹ ਪੁਸਤਕ ਕਿਹੜੀ ਸੱਚੇ ਪਾਤਸ਼ਾਹ ਨੇ 5-4 ਮਹੀਨੇ ਮੈਂ ਲੱਗਿਆ ਰਿਹਾ, ਅਤੇ ਫਿਰ ਉਦੋਂ ਬਾਅਦ 1000 ਕਾਪੀ ਛਪਾਈ। ਹੁਣ ਉਹ ਆਪਣੇ ਨਗਰ ਵਿੱਚ ਫਰਵਾਲੀ ਕਿਹੜਾ ਟਰੱਸਟ ਰੰਭਿਆ ਗੁਰੂ ਦੀ ਕਿਰਪਾ ਨਾਲ 1990 ਤੋਂ ਲਾ ਕੇ, ਹੁਣ ਤੁਸੀਂ ਦੇਖ ਲਓ ਇਸ ਵੇਲੇ ਸੱਚੇ ਪਾਤਸ਼ਾਹ ਦੀ 1 ਲੱਖ ਸ਼ੁਰੂ ਕਰਿਆ ਸੀ ਬੇਰੀਆਂ ਤੋੜ ਕੇ, ਅੱਜ ਗੁਰੂ ਦੀ ਐਡੀ ਵੱਡੀ ਬਖਸ਼ਿਸ਼ ਹੋਈ ਹੋਈ ਹੈ ਵੀ ਉਹ 95 ਲੱਖ ਦਾ ਉੱਥੇ ਐਫੜੀਆਂ ਬਣੀਆਂ ਨੇ, 7-8 ਲੱਖ ਵਿਆਜ ਬਣ ਜਾਂਦਾ ਉਹ ਬੱਚਿਆਂ ਨੂੰ ਜਿਹੜੇ ਦੂਰੋਂ ਨੇੜੇ ਆਉਂਦੇ ਨੇ। ਅਤੇ 26-27 ਨਵੰਬਰ ਦਾ ਹੁਣ ਸਮਾਗਮ ਹੋ ਕੇ ਹਟਿਆ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ। 2 ਕੰਡੀਸ਼ਨਾਂ ਨੇ ਉਹਦੇ ਵਿੱਚ ਰੱਖੀਆਂ ਹੋਈਆਂ, ਇੱਕ ਤਾਂ ਇਹ ਹੈ ਬਈ ਉਹ ਬੱਚੇ ਉਹੀ ਉੱਥੇ ਲੈਣੇ ਅੰਮ੍ਰਿਤਧਾਰੀ, ਇੱਕ ਪ੍ਰਿੰਸੀਪਲ ਜਾਂ ਕਿਹੜਾ ਹੈੱਡ ਆ ਉਹਨੇ ਤਸਦੀਕ ਕਰਨਾ ਵੀ ਇਹ ਸਾਡੇ ਸਕੂਲ ਦੇ ਸਟੂਡੈਂਟ ਨੇ। ਉਹ ਬੱਚੇ ਆਉਂਦੇ ਨੇ, ਉਹਨਾਂ ਨੂੰ ਫਿਰ ਨਕਦ ਇਨਾਮ, ਟਰੋਫੀਆਂ ਅਤੇ ਹੋਰ ਸਭ ਕੁਝ। ਇੱਕ ਖੁਸ਼ੀ ਦੀ ਗੱਲ ਤੁਹਾਨੂੰ ਮੈਂ ਦੱਸਦਾ ਬਈ ਉਹ ਹੁਣ 1 ਬਿੱਘਾ ਥਾਂ ਹੈ, ਉਹਦੇ ਵਿੱਚ ਕਿਹੜਾ ਹਾਲ ਬਣਿਆ ਗੁਰੂ ਦੀ ਕਿਰਪਾ ਨਾਲ, 3 ਸਾਲ 'ਚ ਬਣਿਆ। ਮੇਰੇ ਕੋਲ 1 ਦੁਕਾਨ ਸੀ ਉੱਥੇ, ਸਾਡੇ ਕੋਲ ਸਨੌੜ, ਉਹ ਵੀ ਵੇਚਤੀ ਮੈਂ ਗੁਰੂ ਦੀ ਕਿਰਪਾ ਦੇ ਨਾਲ। ਇਸ ਵੇਲੇ ਤੁਸੀਂ ਦੇਖ ਲਓ 41,50,000 ਉਹਦੇ 'ਤੇ ਲੱਗਿਆ ਹੈ। ਅਤੇ ਇਹ ਸਾਰਾ ਕੁਝ ਕਿਹੜੀ ਮੈਂ ਖੁਸ਼ੀ ਦੀ ਗੱਲ ਦੱਸਦਾ, ਟਰੱਸਟ ਦੇ ਹੁਣ 7 ਮੈਂਬਰ ਨੇ, 2 ਤਾਂ ਮੇਰੇ ਸਟੂਡੈਂਟ ਨੇ, ਚਲੋ ਜ਼ਿਆਦਾ ਮੈਂ ਲੰਬਾ ਨਾ ਜਾਵਾਂ। ਅਤੇ ਦੂਸਰੇ ਪੱਖ 'ਤੇ ਇਹ ਚੀਜ਼ ਹੈਗੀ ਹੈ ਬਈ ਉਹ ਟਰੱਸਟ ਦੇ ਨਾਂ 'ਤੇ ਹੈ, ਵਿਰਾਸਤ ਨਾਲ ਉਹਦਾ ਕੋਈ ਸੰਬੰਧ ਨਹੀਂ। ਕਿਹੜਾ ਟਰੱਸਟ ਹੈ, 1 ਬਿੱਘਾ ਥਾਂ ਹੈਗਾ, ਅਤੇ ਦੂਸਰੇ 95 ਲੱਖ ਗੁਰੂ ਦੀ ਕਿਰਪਾ ਨਾਲ ਐਫੜੀਆਂ ਬਣੀਆਂ ਨੇ, ਉਹਦਾ ਮਾਲਕ ਟਰੱਸਟ ਹੈ, ਉਹਦਾ ਸੰਵਿਧਾਨ ਬਣਿਆ, ਰਜਿਸਟਰੇਸ਼ਨ ਬਣੀ ਹੈ। ਜੇ ਕੋਈ ਬਾਹਰ ਅੰਦਰ ਚਲਿਆ ਗਿਆ ਜਾਂ ਚੜ੍ਹਾਈ ਕਰ ਗਿਆ ਉਹਦੇ ਵਿੱਚ ਉਹਨਾਂ ਨੇ ਪਾ ਲੈਣਾ। ਹਾਂ ਬੱਚਿਆਂ 'ਚ ਇੱਕ ਗੱਲ ਹੈਗੀ ਵੀ ਜੇ ਇਹਨਾਂ ਦਾ ਕੋਈ ਸੇਵਾ ਕਰਨ ਦਾ ਕਿਸੇ ਦਾ ਨਿਸ਼ਾਨਾ ਹੋਵੇ ਉਹ ਕਰ ਲਵੇ, ਬਾਕੀ ਵਿਰਾਸਤ ਨਾਲ ਕੋਈ ਸੰਬੰਧ ਨਹੀਂ ਉਹਦਾ, ਬਈ ਉਹਦੇ ਮਾਲਕ ਟਰੱਸਟ ਹੀ ਹੈ, ਸੰਵਿਧਾਨ ਬਣਿਆ, ਰਜਿਸਟਰੇਸ਼ਨ ਬਣਿਆ, ਸਾਰੀ ਵਡਿਆਈ ਸਤਿਗੁਰ ਦੀ ਹੈ। ਅਤੇ ਮੈਂ ਤਾਂ ਹਰ ਸਾਲ ਹੁਣ 2 ਸਾਲ ਦਾ ਕਿਉਂ ਸਫ਼ਰ ਕਰਨਾ ਵੀ ਔਖਾ। ਅਤੇ ਬਾਕੀ ਉਹ ਸਾਰਾ ਕੁਝ ਕਰਦੇ ਨੇ, ਚੜ੍ਹਦੀ ਕਲਾ ਵਿੱਚ ਉਹ ਸਮਾਗਮ ਹੋ ਰਹੇ ਨੇ। ਅਤੇ ਗੁਰੂ ਦੀ ਕਿਰਪਾ ਦੇ ਨਾਲ ਸਮਝ ਲਓ ਤੁਸੀਂ 41 ਟੀਮਾਂ ਆਈਆਂ ਕੀਰਤਨ ਵਾਲੀਆਂ, ਬਾਕੀ ਸ਼ੁੱਧ ਪਾਠ ਜੋੜਵੇਂ ਸਰੂਪ ਅਤੇ ਹੋਰ ਸਾਰੀ ਵਡਿਆਈ ਹੈ ਸਤਿਗੁਰ ਦੀ। ਇੱਧਰਲੇ ਪਾਸੇ ਸੱਚੇ ਪਾਤਸ਼ਾਹ ਜਿੰਨੀ ਜਿੰਨੀ ਬਖਸ਼ਿਸ਼ ਕਰਦੇ ਉੰਨੀ ਸੇਵਾ ਲਈ ਜਾਂਦੇ ਨੇ। ਬਾਕੀ ਤਾਂ ਭਾਈ ਜੀਵ ਕਿਹੜਾ ਹੈ ਇਹ ਸਦਾ ਭੁੱਲਣਹਾਰ ਹੈ, ਜੈਸਾ ਬਾਲਕ ਭਾਈ ਸੁਭਾਈ, ਲੱਖ ਅਪਰਾਧ ਕਮਾਵੈ ਕਰ ਉਪਦੇਸ਼ ਝਿੜਕੇ ਬਹੁ ਭਾਂਤੀ ਬਹੁੜ ਪਿਤਾ ਗਰਲਾਵੈ। ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ, ਇਹੀ ਅਰਦਾਸ ਹੈ ਵੀ ਸੱਚਾ ਪਾਤਸ਼ਾਹ ਜੈਸਾ ਬਾਲਕ ਭਾਈ ਸੁਭਾਈ, ਲੱਖ ਅਪਰਾਧ ਕਮਾਵੈ ਕਰ ਉਪਦੇਸ਼ ਝਿੜਕੇ ਬਹੁ ਭਾਂਤੀ ਬਹੁੜ ਪਿਤਾ ਗਰਲਾਵੈ। ਤੇਰੇ ਸੱਚੇ ਪਾਤਸ਼ਾਹ ਜਿਹੜੇ ਔਗਣ ਨੇ ਉਹ ਬਖਸ਼ਦੇ, ਭੁੱਲਾਂ ਬਖਸ਼ਦੇ। ਬਾਕੀ ਨਾਨਕ ਦਾਸ ਮੁਕਤ ਜੈਸਾ ਬਾਲਕ ਭਾਈ ਸੋਈ, ਲੱਖ ਅਪਰਾਧ ਕਮਾ ਕਰ ਉਪਦੇਸ਼ ਝਿੜਕੇ ਪਾਓ ਪੰਥੀ ਬਹੁੜ ਪਿਤਾ ਗੱਲਾਵੇ। ਵੀ ਤੇਰੇ ਹਾਂ ਸੱਚਿਆ ਪਾਤਸ਼ਾਹ, ਇੱਕ ਗੱਲ ਹੈ ਤੇਰੇ 'ਤੇ ਮਾਣ ਹੈ ਤਾਣ ਹੈ, ਤੂੰ ਹੀ ਹੈ ਸਭ ਕੁਝ, ਮੈਂ ਤਾਂ ਕਿਹੜਾ ਹਾਂ, ਸਾਰਾ ਜੀਵ ਸਵਾਸ ਸਵਾਸ ਭੁੱਲਣ ਹਾਰਾ ਹਾਂ। ਇਸ ਤਰ੍ਹਾਂ ਮਨ ਵਿੱਚ ਸੱਚੇ ਪਾਤਸ਼ਾਹ ਸਾਰੀ ਉਹਦੀ ਵਡਿਆਈ ਹੈ, ਉਹਦੀ ਬਖਸ਼ਿਸ਼ ਹੈ। ਹਾਂਜੀ, ਵਾਹਿਗੁਰੂ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ ਹੋ ਗਿਆ ਜੀ। ਅਤੇ ਨਾਲੇ ਦੂਜਾ ਹੁਣ ਆਪਾਂ ਪਤਾ ਕੀ ਕਰਦੇ ਹਾਂ, ਇੱਕ ਤਾਂ ਤੁਸੀਂ ਜਿਵੇਂ ਛੋਟੀਆਂ ਘਟਨਾਵਾਂ ਤੁਸੀਂ ਇੱਕ ਵਾਰੀ ਤੁਸੀਂ ਦੱਸਿਆ ਸੀ ਜਿਵੇਂ ਦੱਸ ਦਿਓ ਕਿਹੜਾ ਕਿਹੜਾ ਪੁਆਇੰਟ ਕੋਈ ਹੋਰ। ਹਾਂਜੀ ਸੰਖੇਪ ਤੌਰ 'ਤੇ ਜਿੰਨਾ ਸੰਖੇਪ ਨਹੀਂ ਜਿੰਨਾ ਮਰਜ਼ੀ ਲੰਮਾ ਕਰ ਲਓ ਕੋਈ ਫਰਕ ਨਹੀਂ। ਆਹ ਹੁਣ ਉਹ ਤਾਂ ਹੈ ਨਹੀਂ ਵੀ ਟੇਪ ਮੁੱਕ ਜਾਣੀ ਆ, ਇਲੈਕਟ੍ਰੋਨਿਕ ਹੋਇਆ ਜਿੰਨਾ ਮਰਜ਼ੀ ਨਹੀਂ ਚਲੋ ਜਿਵੇਂ ਗੁਰੂ ਨੇ ਸੰਖੇਪ ਤੌਰ 'ਤੇ ਆ ਗਿਆ ਠੀਕ ਹੈ। ਜਿੰਨਾ ਹੁਣ ਗੁਰੂ ਦੀ ਕਿਰਪਾ ਨਾਲ ਪੌਣੇ 12 ਹੋ ਗਏ, ਪੌਣੇ 12 ਹੋ ਗਏ, ਅੱਧਾ ਘੰਟਾ ਭਾਵੇਂ ਹੋਰ ਲਾ ਲਓ ਜਿੰਨਾ ਤੁਹਾਨੂੰ ਠੀਕ ਲੱਗੂਗਾ ਜਿੰਨਾ, ਹੈ ਨਾ। ਹੋਰ ਤੁਸੀਂ ਇੱਕ ਦੋ ਚੀਜ਼ਾਂ ਮੈਂ ਤੁਹਾਡੇ ਕੋਲੋਂ ਪਹਿਲਾਂ ਪੁੱਛ ਲਵਾਂ। ਹਾਂ ਕਿਹੜੇ ਪੁੱਛੋਗੇ ਉਹਦੇ ਫਿਰ ਮੈਂ। ਇੱਕ ਤਾਂ ਮਾਤਾ ਜੀ ਬਾਰੇ ਥੋੜ੍ਹਾ ਜਿਹਾ ਦੱਸੋ ਹੋਰ। ਹਾਂ ਮੇਰੇ ਮਾਤਾ ਜੀ ਸਮਝ ਲਓ, ਮੇਰੇ ਮਾਤਾ ਜੀ ਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਦਾ ਜਨਮ ਲੱਡਾ, ਅਤੇ ਮੇਰੇ ਨਾਨਾ ਜੀ ਕਿਹੜੇ ਹੈਗੇ ਸੀ ਉਹ ਸੂਬੇਦਾਰ ਸੁੰਦਰ ਸੋਹਣੀ, ਇੱਕ ਵਾਰੀ ਸੰਤ ਬਾਬਾ ਅਤਰ ਸਿੰਘ ਮਸਤੋਣਾ ਉਹਨਾਂ ਨੂੰ ਘਰ ਲਿਆਂਦਾ, ਘਰ ਲਿਆ ਕੇ ਅਖੰਡ ਪਾਠ ਸਮਾਗਮ ਹੋਇਆ। ਅਤੇ ਫਿਰ ਉਹਨਾਂ ਨੇ ਮੇਰੇ ਨਾਨਾ ਜੀ ਨੂੰ ਥਾਪੀ ਦਿੱਤੀ, ਕਹਿੰਦੇ ਭਾਈ ਤੂੰ ਤਾਂ ਬਚਪਨ ਤੋਂ ਕਿਹੜਾ ਹੈਗਾ ਹੈ ਗੁਰੂ ਦੀ ਬਖਸ਼ ਦਾ ਤੇਰੇ ਜਤੀ ਸਤੀ ਹੈ ਤੂੰ ਇਹ ਨ ਕਿਉਂ ਮੇਰੀ ਮਾਤਾ ਜੀ ਦੇ ਆਨੰਦ ਕਾਰਜ ਤਾਂ ਬਾਅਦ 'ਚ ਹੋਏ, ਉਹ ਪਹਿਲਾਂ ਚੜ੍ਹਾਈ ਕਰਕੇ ਨਾਨਾ ਜੀ ਸੁੰਦਰ ਸੋਹਣੀ ਉਹਨਾਂ ਦੀ ਗੱਲ ਮੈਂ ਦੱਸਦਾ, ਉਹ ਬੇਬੀ ਜੀ ਦੱਸਦੀ ਹੁੰਦੀ ਵੀ ਇਸ ਤਰ੍ਹਾਂ ਦਾ ਕਰਕੇ ਉੱਥੋਂ ਫਿਰ ਮੇਰਾ ਪਿੰਡ ਫੁਰਵਾਲੀ ਹੈ। ਫੁਰਵਾਲੀ ਗੁਰੂ ਦੀ ਕਿਰਪਾ ਨਾਲ ਮੈਂ ਤੁਹਾਨੂੰ ਬੇਨਤੀ ਕਰ ਹੀ ਚੁੱਕਿਆ ਵੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਪਹਿਲਾਂ 2 ਸਾਲ ਪਹਿਲਾਂ ਮੈਂ ਕਹਿਣਾ ਉਹ 2 ਸਾਲ ਮੈਂ ਖਰਾਬ ਕਰ ਲਏ, ਕਿਉਂ ਮੈਂ ਕਲਾਸ ਵਿੱਚ ਲੰਬਾ ਸੀ ਅਤੇ ਦੂਸਰੇ ਪੱਖ 'ਤੇ ਜਦੋਂ ਫਿਰ ਭਾਈ ਅੰਬਰ ਦੀ ਦਾਤ ਮਿਲ ਗਈ ਫਿਰ ਮੇਰੇ ਮਨ 'ਚ ਇਹ ਆ ਗਿਆ ਵੀ ਤੇਰੇ ਤਾਂ ਲੇਖੇ ਅੰਦਰ ਹੀ 2 ਸਾਲ ਨੇ, ਬਾਕੀ ਤਾਂ ਝੱਖਣਾ ਝਾਕ ਹੀ ਹੈ, ਪੜ ਪੜ ਗੱਡੀ ਲੱਦੀਏ ਵੀ ਉਹ ਸਾਰਾ ਆਸਾ ਕੀ ਵਾਰ ਵਿੱਚ ਆਉਂਦਾ, ਝੱਖਣਾ ਝਾਕ ਹੀ ਹੈ ਵੀ ਬਾਕੀ ਜੇ ਬਾਣੀ ਨਹੀਂ ਹੈਗੀ ਤਾਂ ਕੀ ਹੈ। ਪਹਿਲਾਂ ਜਿਹੜਾ ਮੈਂ ਆਪਦੀ ਜਵਾਨ ਨਾਲ ਕਹਿੰਦਾ ਸੀ ਮੈਂ 2 ਸਾਲ ਖਰਾਬ ਕਰ ਲਈ ਗੁਰਦੁਆਰੇ ਸਾਹਿਬ, ਫਿਰ ਜਦੋਂ ਭਾਈ ਅੰਬਰ ਦੀ ਦਾਤ ਮਿਲ ਗਈ ਗੁਰਸਿੱਖੀ ਫਿਰ ਇਹ ਗੱਲ ਆ ਗਈ ਵੀ ਬਾਣੀ ਨੇ ਉਹ ਬਖਸ਼ ਕਰੀਏ ਕਿਹੜੀ ਕੋਈ ਅੰਤ ਹੀ ਨਹੀਂ ਕਿਸੇ ਤਰ੍ਹਾਂ ਦਾ, ਬਾਕੀ ਤਾਂ ਕਿਹੜੀ ਪੜ੍ਹਾਈ ਹੈ ਇਹ ਤਾਂ ਪੜ੍ਹ ਪੜ੍ਹ ਗੱਡੀ ਲੱਦੀਏ ਪੜ੍ਹ ਪੜ੍ਹ ਭਰੀਏ ਸਾਥ ਪੜ੍ਹੀਏ ਜੇ ਅਤੇ ਬਹੁਤ ਕੁਝ ਹੈਗਾ ਵੀ ਇਹਦੇ ਨਾਲ ਜੇ ਇਹ ਹੈਗੀ ਹੈ ਤਾਂ ਸਾਰਾ ਕੁਝ ਪੱਲੇ ਆ। ਇੱਕ ਤੁਹਾਨੂੰ ਮੈਂ ਫਰੀਦਕੋਟ ਕੋਰਸ ਕਰਿਆ ਉੱਥੇ ਦੀ ਗੱਲ ਦੱਸਣ ਲੱਗਿਆ, ਉੱਥੇ ਇੱਕ ਰਾਜੇ ਦਾ ਮਹਿਲ ਸੀ ਉਹਦੇ 'ਚ ਗੁਰਦੁਆਰਾ ਸਾਹਿਬ ਸੀ, ਉਹ ਮੇਰੇ ਹੁਣ ਤਾਂ ਹੀ ਗੱਲ ਭੁੱਲਦੀ। ਉੱਥੇ ਫਿਰ ਉਹ ਕੋਈ ਵਕੀਲ ਸੀ ਉਹ ਬੋਲਿਆ ਗੁਰਸਿੱਖ, ਉਹਦੇ ਕਿਹੜੇ ਬਚਨ ਨੇ ਉਹ ਧਿਆਨ ਨਾਲ ਤੁਸੀਂ ਸੁਣਿਆ। ਉਹ ਕਹਿੰਦੇ ਭਾਈ ਤੁਸੀਂ ਬਾਹਰ ਅੰਦਰ ਜਾਓ, ਸਾਰੇ ਮੁਲਕਾਂ 'ਚ ਜਾਓ, ਜਿੱਥੇ ਵੀ ਜਾਓ ਤੁਹਾਡੇ ਨਾਲ 2 ਗੱਲਾਂ ਜਾਣੀਆਂ ਚਾਹੀਦੀਆਂ ਨੇ, ਇੱਕ ਬਾਣੀ ਦੂਜਾ ਬਾਣਾ, ਵੀ ਇਹ ਹੋਵੇ। ਪਰ ਜੇ ਤੁਸੀਂ ਇਹ ਗੱਲ ਚਲੀ ਗਈ ਹੱਥੋਂ ਫਿਰ ਪੱਲੇ ਕੁਝ ਵੀ ਨਹੀਂ ਹੈਗਾ। 2 ਗੱਲਾਂ ਉਹਨਾਂ ਨੇ ਦੱਸੀਆਂ ਬੜੇ ਲੰਬਾਈ ਨਾਲ ਵੀ ਬਾਣਾ ਅਤੇ ਬਾਣੀ ਤੁਹਾਡੇ ਨਾਲ ਜਾਵੇ, ਬਣੋ ਵਕੀਲ, ਬਣੋ ਡਾਕਟਰ, ਜੋ ਕੁਝ ਵੀ ਹੈਗਾ ਅੰਬੈਸਡਰ, ਬੜੇ ਤੋਂ ਬੜੇ ਬਣੋ, ਪਰ 2 ਗੱਲਾਂ ਤੁਹਾਡੇ ਨਾਲ ਹੋਣੀਆਂ ਚਾਹੀਦੀਆਂ ਨੇ। ਫਰੀਦਕੋਟ ਦੀ ਗੱਲ 1951-52 ਦੀ ਜਦੋਂ ਕੋਰਸ ਕਰਿਆ ਉੱਥੇ ਮੇਰੇ ਹੁਣ ਤੱਕ ਯਾਦ ਆ ਉਹਨੇ ਜਿਹੜਾ ਬੋਲਿਆ ਸੀ ਗੁਰੂ ਦੀ ਕਿਰਪਾ ਦੇ ਨਾਲ ਵੀ ਇਸ ਤਰ੍ਹਾਂ ਦਾ। ਭਾਈ ਗੁਰਸਿੱਖ ਲਈ ਇਹੀ ਹੈ ਵੀ ਸੱਚੇ ਪਾਤਸ਼ਾਹ ਆਉਂਦਾ ਨਾ, ਇਹਨੀ ਹੀ ਕੋ ਦਿਓ ਔਰ ਕੋ ਦਾਨ ਨ ਲਾਗਤ ਹੈ ਨੀਕੋ। ਹੁਣ ਕਿਹੜਾ ਉਹ ਟਰੱਸਟ ਦਾ ਕਿਹੜਾ ਫੁਰਵਾਲੀ ਆਰੰਭ ਕਰਾਇਆ ਗੁਰੂ ਦੀ ਕਿਰਪਾ ਨਾਲ, ਉਹਦੇ ਵਿੱਚ ਮੈਨੂੰ 1-2 ਨੇ ਰਾਏ ਦਿੱਤੀ, ਕਹਿੰਦੇ ਜੀ ਤੁਸੀਂ ਥੋੜ੍ਹਾ ਜਿਹਾ ਉਹਦਾ ਸੁਧਾਰ ਇਹ ਕਰੋ ਵੀ ਕਿਹੜੇ ਹੈਗੇ ਨੇ ਅੰਮ੍ਰਿਤਧਾਰੀ ਮਹਾ ਨਿੱਕੀਆਂ ਜਿੰਦਾਂ ਵੱਡੇ ਸਾਕੇ। ਸੱਚੇ ਪਾਤਸ਼ਾਹ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਦੀ ਕਿੰਨੀ ਉਮਰ ਸੀ? 7 ਅਤੇ 9 ਦੇ ਲਗਭਗ। ਕਹਿੰਦੇ ਤੁਸੀਂ ਵੀ ਇਹ ਕਿਹੜਾ ਹੈਗਾ ਵੀ ਅੰਮ੍ਰਿਤ ਛਕਣ ਦੀ ਕਿਹੜੀ ਹੈ ਕੰਡੀਸ਼ਨ? ਇੱਕ ਵਾਰੀ ਉਹਨਾਂ ਨੇ ਭਾਈ ਇੱਕ ਬੱਚੇ ਕੀਰਤਨ ਕਰਨ ਲੱਗ ਗਏ ਲੜਕੀਆਂ ਲੁਧਿਆਣੇ ਤੋਂ, ਅਤੇ ਉਹਨਾਂ ਦੇ ਭਾਈ ਭਰਮੋਟੇ ਆਹ, ਅਤੇ ਉਹਨਾਂ ਨੂੰ ਉਦੋਂ ਹੀ ਉੱਥੋਂ ਰਿਜੈਕਟ ਕਰਤਾ ਕੱਢਤਾ। ਅਤੇ ਮੇਰੇ ਕੋਲ ਫਿਰ ਸਲੂਸੋਂ ਲੱਗ ਗਏ ਜਾਂ ਹੋਰ, ਕਹਿੰਦੇ ਤੁਸੀਂ ਬਾਹਲੀ ਸਖਤ ਮਹਾਜ ਨਹੀਂ, ਜਦੋਂ ਇਸ ਤਰ੍ਹਾਂ ਦਾ ਹੈਗਾ। ਇੱਕ ਰੋਮ ਵੀ ਉਹ ਇੱਕ ਥਾਂ ਮੈਂ ਪੜ੍ਹਿਆ, ਤੁਸੀਂ ਵੀ ਸੁਣਿਆ ਹੋਵੇ ਗੱਲ ਵੀ ਸੱਚੇ ਪਾਤਸ਼ਾਹ ਨੇ ਇੱਕ ਵਾਰੀ ਕੋਈ ਸਿੰਘ ਸੀ ਉਹਦੇ ਹੀਰਾ ਆ ਗਿਆ, ਇੱਕ ਹੀਰਾ ਮਤਲਬ ਹੈ ਉਹ ਚਿੱਟਾ ਹੋ ਗਿਆ, ਉਹਨੇ ਖਿੱਚਤਾ ਉਹ ਖਿੱਚਿਆ। ਜਿਸ ਵੇਲੇ ਫਿਰ ਸੱਚੇ ਪਾਤਸ਼ਾਹ ਕੋਲ ਆਇਆ ਫਤਿਹ ਬੁਲਾਈ, ਅਤੇ ਸੱਚੇ ਪਾਤਸ਼ਾਹ ਨੇ ਦਸ਼ਮੇਸ਼ ਪਿਤਾ ਘੱਟ ਘੱਟ ਕੇ ਪਟ ਪਟ ਕੇ ਜਾਣਨਹਾਰ, ਅਤੇ ਉਹਨਾਂ ਨੇ ਪਿੱਠ ਕਰ ਲਈ ਦੂਜੇ ਪਾਸੇ ਹੋ ਜਾਣ, ਫਿਰ ਪੈਰੀਂ ਡਿੱਗ ਪਿਆ। ਕਹਿੰਦੇ ਜਾ ਪਹਿਲਾਂ ਅੰਮ੍ਰਿਤ ਛੱਕਿਆ, ਇੱਕ ਰੋਮ ਲਾਹਿਆ, ਹੁਣ ਕਿਹੜੇ ਭਾਈ ਭਰਮੱਟੇ ਸੁਆਖੇ ਊਟ ਪਟਾਂਗ ਗੁਰਸਿੱਖੀ ਨੂੰ ਆਉਂਦਾ ਨਾ ਬਾਣੀ 'ਚ, ਸਹੀ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਜੇ ਸਿੱਖੀ ਪੱਲੇ ਹੈਗੀ ਆ ਤਾਂ ਸਭ ਕੁਝ ਹੀ ਹੈ,
ਬਾਕੀਆਂ ਚੀਜ਼ਾਂ ਥਾਂ ਥਾਂ ਸੱਚੇ ਪਾਤਸ਼ਾਹ ਕਹਿੰਦੇ ਨੇ ਸਭ ਤੋਂ ਵੱਡੇ ਗੁਰਸਿੱਖਾਂ ਕੇ ਜੋ ਗੁਰਚਰਨੀ ਸਿੱਖ ਪੜ੍ਹਦੇ ਹਾਂ ਜਿਹਨੂੰ ਸੱਚੇ ਪਾਤਸ਼ਾਹ ਨੇ ਸਿੱਖੀ ਬਖਸ਼ਤੀ ਉਹ ਤਾਂ ਸਰਦਾਰੀ ਦੇਤੀ ਅਤੇ ਕਿਤੇ ਵੀ ਹੁਣ ਗੱਡੀ ਵਿੱਚ ਜਾਂ ਕਿਤੇ ਵੀ ਬੰਦਾ ਸਫ਼ਰ ਕਰਦਾ ਉਹਦੇ 'ਤੇ ਰਹਿਤ ਬਹਿਤ ਹੈ ਤਾਂ ਅਗਲਾ ਦੂਜਾ ਕੋਈ ਵੀ ਹੈਗਾ ਸਾਰਾ ਵਰਲਡ ਵਿੱਚ ਹੁਣ ਸਿੱਖੀ ਨੂੰ ਜਾਣਦੇ ਨੇ ਉਹ ਕਹਿੰਦੇ ਅਗਲਾ ਕਹਿੰਦਾ ਸਰਦਾਰ ਜੀ ਇੱਧਰ ਹੋ ਸੱਚੇ ਪਾਤਸ਼ਾਹ ਨੇ ਸਰਦਾਰੀ ਬਖਸ਼ੀ ਸੱਚੇ ਪਾਤਸ਼ਾਹ ਨੇ ਕਰੀ ਨਹੀਂ ਸੀ ਖੇਡ ਜਿਸ ਵੇਲੇ ਨੌਵੇਂ ਪਾਤਸ਼ਾਹ ਨੇ ਦਿੱਲੀ ਵਿੱਚ ਬਖਸ਼ਿਸ਼ ਕੀਤੀ ਅਤੇ ਬਾਕੀ ਤਿਲਕ ਜੰਝੂ ਰਾਖਾ ਪ੍ਰਭ ਧਾਖਾ ਅਤੇ ਉਹ ਤੁਹਾਨੂੰ ਪਤਾ ਹੀ ਹੈ ਵੀ ਪੰਡਿਤ ਆਏ ਇਕੱਠੇ ਹੋ ਕੇ ਅਤੇ ਫਿਰ ਉਹ ਸੱਚੇ ਪਾਤਸ਼ਾਹ ਦਸ਼ਮੇਸ਼ ਪਿਤਾ ਤਾਂ ਉਹਨੂੰ 9 ਸਾਲ ਦੇ ਸੀ ਜਦੋਂ ਇਹ ਕਿਹਾ ਵੀ ਐਂ ਕਰਕੇ ਭਾਈ ਇਹਨਾਂ ਦਾ ਖਤਰਾ ਕੋਈ ਮਹਾਂਬਲੀ ਹੋਵੇ ਫਿਰ ਦਸ਼ਮੇਸ਼ ਪਿਤਾ ਜੀ ਨੇ ਪਿਤਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਹਿੰਦੇ ਤੁਹਾਡੇ ਨਾਲੋਂ ਵੱਡਾ ਕੌਣ ਹੈ ਫਿਰ ਜਾ ਕੇ ਦੇਖ ਲਓ ਤੁਸੀਂ ਉੱਥੇ ਸੱਚੇ ਪਾਤਸ਼ਾਹ ਨੇ ਸ਼ਹੀਦੀ ਦਿੱਤੀ ਦਿੱਲੀ ਅਤੇ ਬਾਕੀ ਉਹਦੇ ਵਿੱਚ ਫਿਰ ਕਿੱਡੀ ਵੱਡੀ ਖੇਡ ਕਰੀ ਅਤੇ ਫਿਰ ਸੱਚੇ ਪਾਤਸ਼ਾਹ ਨੇ ਕਿਹਾ ਉੱਥੇ ਦਸ਼ਮੇਸ਼ ਪਿਤਾ ਜੀ ਨੇ ਵੀ ਮੈਂ ਐਸੀ ਖੇਡ ਬਣਾਊਂ ਕੁੱਲ ਦੁਨੀਆ ਵਿੱਚ ਕਿਹੜਾ ਸਰਦਾਰੀ ਹੈ ਇਹ ਪ੍ਰਗਟ ਹੋਊ ਕੋਈ ਐਸਾ ਨਹੀਂ ਕਰੂ ਅਤੇ ਵੱਖਰੀ ਗੱਲ ਤਾਂ ਕੋਈ ਹੈ ਨਹੀਂ ਸੱਚੇ ਪਾਤਸ਼ਾਹ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕਲਾਤਾਰ ਆਪ ਪਰਵਰਿਓ ਪਰਮੇਸ਼ੁਰ ਦਾ ਰੂਪ ਆਪ ਨਾਰਾਇਣ ਕਲਾ ਅਤੇ ਆਪ ਆਏ ਹੋ ਆ ਕੇ ਉਹਨਾਂ ਨੇ ਸਾਰੇ ਜਾਮਿਆਂ 'ਚ ਕੋਈ ਰੂਪ ਸੀ ਕੋਈ ਖੇਡ ਸੀ ਕੀਤੀ ਅਤੇ ਬਾਕੀ ਦਸਵੇਂ 'ਚ ਆ ਕੇ ਤਾਂ ਫਿਰ ਭਾਈ ਅੰਮ੍ਰਿਤ ਦੀ ਦਾਤ ਬਖਸ਼ੀ ਅਤੇ ਗੁਰਸਿੱਖੀ ਬਖਸ਼ਤੀ ਪੰਜਾਂ ਪੈਰਾਂ ਦੇ ਸੀਸ ਲਏ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਪੰਜਾਂ ਦੇ ਸੀਸ ਲਏ ਅਤੇ ਫਿਰ ਇੱਕ ਉਹ ਲਾਇਬ੍ਰੇਰੀ 'ਚੋਂ ਕਿਸੇ ਨੇ ਦੂਜੇ ਨੇ ਲਿਖਿਆ ਕਿਹੜਾ ਉਹ ਜਜੂਸ ਆਇਆ ਸੀ ਉਹਨੇ ਕਿਹਾ ਕਹਿੰਦਾ ਨਹੀਂ ਕਿਹੜੇ ਕਹਿੰਦੇ ਨੇ ਤੰਬੂ ਵਿੱਚ ਲਿਜਾ ਕੇ ਕਹਿੰਦੇ ਨਹੀਂ ਉਹਦੀ ਲਿਖਤ ਹੈ ਇਹ ਲਿਖਤ ਵੀ ਆਈ ਸੀ ਮੈਂ ਪੜ੍ਹੀ ਹੈ ਇੱਕ ਵਾਰੀ ਬਈ ਉੱਥੇ ਸੱਚੇ ਪਾਤਸ਼ਾਹ ਖੇਡ ਕੀ ਕਰਦੇ ਸੀ ਸਾਰੀ ਸੰਗਤ ਦੇ ਵਿੱਚ ਉਹਦਾ ਸੀਸ ਲੈ ਕੇ ਉੱਪਰ ਚਾਦਰਾ ਪਾ ਦੇਣਾ ਉੱਥੇ ਜਦੋਂ ਇਹ ਹੋਇਆ ਮਾਤਾ ਜੀ ਕੋਲ ਵੀ ਚਲੇ ਗਏ ਵਿੱਚ ਕਿਹੜੇ ਢਿੱਲੇ ਮਿੱਠਦੇ ਸੀ ਉਹ ਜਾ ਕੇ ਸ਼ਿਕਾਇਤ ਕਰੀ ਵੀ ਐਂ ਕਰਕੇ ਜੀ ਸਿੱਖਾਂ ਨੂੰ ਵੱਢੀ ਜਾਂਦੇ ਨੇ ਉਹ ਕਹਿੰਦੇ ਵੀ ਮਾਤਾ ਜੀ ਨੇ ਕਿਹਾ ਵੀ ਉਹਦੀ ਖੇਡ ਉਹ ਆਪ ਹੀ ਜਾਣਦਾ ਚਲੋ ਫਿਰ ਪੰਜਾਂ ਦੇ ਸੀਸ ਲੈ ਕੇ ਉਦੋਂ ਬਾਅਦ ਫਿਰ ਉੱਥੇ ਗੁਰੂ ਨੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਪੰਜਾਂ ਬਾਣੀਆਂ ਦਾ ਪਾਠ ਕਰਿਆ ਜਿਸ ਵੇਲੇ ਅੰਮ੍ਰਿਤ ਦੀ ਦਾਤ ਉਹਦੇ ਕਹਿੰਦੇ ਮੋਢੇ 'ਚ ਪਾਉਣਾ ਹੱਥ ਅਤੇ ਉਹਨੂੰ ਕਹਿਣਾ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਉਹ ਉਹਨੇ ਜਿਉਂਦਾ ਹੋ ਜਾਣਾ ਅਤੇ ਉਸ ਤਰ੍ਹਾਂ ਫਿਰ ਪੰਜਾਂ ਦੇ ਸੀਸ ਲਏ ਉਦੋਂ ਬਾਅਦ ਫਿਰ ਭਾਈ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਪੰਜਾਂ ਦੇ ਸੀਸ ਲੈ ਕੇ ਸੱਚੇ ਪਾਤਸ਼ਾਹ ਨੇ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਫਿਰ ਸੱਚੇ ਪਾਤਸ਼ਾਹ ਨੇ ਵੀ ਹੱਥ ਜੋੜਤੇ ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰਚੇਲਾ ਵੀ ਮੇਰੇ 'ਤੇ ਵੀ ਬਖਸ਼ ਕਰੋ ਪਹਿਲਾਂ ਤੁਹਾਨੂੰ ਪਤਾ ਹੀ ਹੈ ਸੱਚੇ ਪਾਤਸ਼ਾਹ ਦਾ ਨਾਂ ਕੀ ਸੀ ਗੋਬਿੰਦ ਰਾਏ ਵੀ ਮੈਨੂੰ ਵੀ ਸਿੰਘ ਬਣਾ ਦਿਓ ਅਤੇ ਫਿਰ ਉਹ ਭਾਈ ਦਿਆ ਸਿੰਘ ਧਰਮ ਸਿੰਘ ਉਹਨਾਂ ਵਿੱਚੋਂ ਬੋਲੇ ਕਹਿੰਦੇ ਸੱਚਿਆ ਪਾਤਸ਼ਾਹ ਸ਼ੀਸ ਦਿੱਤੇ ਨੇ ਤੁਸੀਂ ਕੀ ਦੇਵੋਂਗੇ ਅਤੇ ਦਸ਼ਮੇਸ਼ ਪਿਤਾ ਜੀ ਨੇ ਕੀ ਫਿਰ ਕਿਹਾ ਕਹਿੰਦੇ ਮੈਂ ਸਾਰਾ ਸਰਬੰਸ ਭੇਟ ਕਰ ਦੂੰ ਮੈਨੂੰ ਅੰਮ੍ਰਿਤ ਦੀ ਦਾਤ ਬਖਸ਼ ਦਿਓ ਫਿਰ ਸੱਚੇ ਪਾਤਸ਼ਾਹ ਨੂੰ ਭਾਈ ਐਡੀ ਵੱਡੀ ਖੇਲ ਹੈ ਉਸ ਅੰਮ੍ਰਿਤ ਦੀ ਦਾਤ ਤੋਂ ਅਸੀਂ ਢਿੱਲੇ ਹੋਈਏ ਅਤੇ ਬਾਕੀ ਕਿਵੇਂ ਲਹਿਰ ਨਸ਼ੇ ਬੁਕਾਰ ਹੁਣ ਥਾਂ ਥਾਂ ਬਾਣੀ ਵਿੱਚ ਆਉਂਦਾ ਜਿੱਤ ਪੀਤੇ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ ਆਪਣਾ ਪਰਾਇਆ ਨਾ ਪਛਾਣੇ ਖਸਮ ਨੂੰ ਧੱਕੇ ਖਾਏ ਵੀ ਉਹ ਇਸ ਤਰ੍ਹਾਂ ਦਾ ਭਾਈ ਜਿਹਨੂੰ ਅੰਮ੍ਰਿਤ ਦੀ ਦਾਤ ਰੱਖੀ ਹੱਥ ਸਭ ਤੋਂ ਵੱਡੇ ਭਾਗ ਉਹਨਾਂ ਦੇ ਨੇ ਜਿਹੜੇ ਭਾਈ ਗੁਰੂ ਵਾਲੇ ਬਣ ਕੇ ਚੱਲਦੇ ਨੇ ਗੁਰੂ ਅੰਗ ਸੰਗਾ ਨਾਲ ਨਾਰਾਇਣ ਮੇਰਾ ਹੈ ਜਮਦੂਤ ਨਾਵੈ ਨੇਰੇ ਨਾਲ ਸੱਚੇ ਪਾਤਸ਼ਾਹ ਨੇ ਭਾਈ ਸਿਮਰਨ ਬਾਣੀ ਨੇ ਜਾਣਾ ਸੇ ਸੋਹਣੇ ਬਣ ਜਾਓ ਸਹੀ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ ਅਤੇ ਇਸ ਤਰ੍ਹਾਂ ਦੇ ਥਾਂ ਥਾਂ ਬਾਣੀ ਦਾ ਖਖਰੇ ਨੂੰ ਜਗਾਉਂਦਾ ਵੀ ਤੂੰ ਕੀ ਆ ਤੇਰੇ ਨਾਲ ਕੀ ਜਾਣਾ ਸੋਹਣੇ ਕੌਣ ਨੇ ਅਤੇ ਬਾਕੀ ਭਾਈ ਜਿੱਥੇ ਗੁਰਸਿੱਖੀ ਨਹੀਂ ਉੱਥੇ ਤਾਂ ਭੂਤ ਹੀ ਵੱਸਦੇ ਨੇ ਮਰ ਹਟ ਸਾਰ ਕੇ ਭੂਤ ਵਸੇ ਤਿੰਨ ਮਾਹੇ ਬਾਣੀ 'ਚ ਇਸ ਤਰ੍ਹਾਂ ਦਾ ਆਉਂਦਾ ਵੀ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਆ ਵੀ ਕਿਸੇ ਨੂੰ ਵੀ ਇਹ ਤਾਂ ਜਿਵੇਂ ਸਕੂਲ 'ਚ ਬੱਚਾ ਜਾ ਕੇ ਹਾਜ਼ਰ ਹੁੰਦਾ ਹੈ ਅਤੇ ਉਹਦਾ ਨਵਾਂ ਦਾਖਲ ਹੁੰਦਾ ਅਤੇ ਫਿਰ ਉਹ ਸਟੂਡੈਂਟ ਬਣ ਜਾਂਦਾ ਇਹ ਸਿੱਖੀ ਦੇ ਵਿੱਚ ਤਾਂ ਭਾਈ ਅੰਮ੍ਰਿਤ ਛਕ ਕੇ ਹਾਜ਼ਰ ਹੋਣਾ ਸਿੱਖੀ 'ਚ ਪ੍ਰਵੇਸ਼ ਹੋਣਾ ਪ੍ਰਵੇਸ਼ ਹੋ ਕੇ ਅੱਗੇ ਤਾਂ ਫਿਰ ਖੇਡਾਂ ਬਹੁਤ ਵੱਡੀਆਂ ਨੇ ਕਿਹੜੀਆਂ ਹੈਗੀਆਂ ਨੇ ਸਾਰੀ ਜ਼ਿੰਦਗੀ ਵਿੱਚ ਪਤਾ ਨਹੀਂ ਗੁਰੂ ਨੇ ਕਿਵੇਂ ਇਹ ਪਿਰਮ ਪਹਿਲਾ ਖਸਮ ਕਾ ਜਿਹਾ ਭਾਵ ਹੈ ਤਿਆਦੇ ਜਿਹਦੇ 'ਤੇ ਭਾਈ ਜੀ ਨੇ ਅੰਮ੍ਰਿਤ ਦੀ ਦਾਤ ਬਖਸ਼ਤੀ ਫਿਰ ਇਸ ਪਾਸੇ ਤੁਰ ਪਿਆ ਤੁਰਿਆ ਹੋਇਆ
ਕਦੇ ਨਾ ਕਦੇ ਤਾਂ ਸਮਾਂ ਆਊਗਾ ਆਪਦੇ ਚਰਨਾਂ ਵਿੱਚ ਗੁਰੂ ਨਿਵਾਸ ਸੁਖਨੀ ਸਾਹਿਬ ਚਾਹੁੰਦੇ ਨਾ, ਜਿਉਂ ਜਲ ਮੈਂ ਜਲ ਆਏ ਖਟਾਨਾ ਤਿਉਂ ਜੋਤੀ ਸੰਘ ਜੋਤ ਸਮਾਨਾ, ਜਿਹੜੇ ਉਹਦੇ ਬਣ ਕੇ ਸਕੂਲ ਵਿੱਚ ਇਸ ਚੱਲ ਕੇ ਗੁਰਸਿੱਖੀ ਨੂੰ ਧਾਰਨ ਕਰ ਲਿਆ, ਪੰਜੇ ਕਕਾਰ ਅਤੇ ਪੰਜੇ ਬਾਣੀਆਂ ਦਸਵੰਧ ਜੋ ਕੁਝ ਗੁਰੂ ਦਾ ਹੁਕਮ ਹੈ ਉਹਦੇ 'ਤੇ ਸਿੱਖ ਪਹਿਰਾ ਦਿੰਦਾ, ਭਾਈ ਫਿਰ ਉਹਦਾ ਬਣਦਾ, ਉਹਦਾ ਫਿਰ ਆਪੇ ਹੀ ਰੱਖ ਹੈ ਗੁਰੂ ਸੱਚੇ ਪਾਤਸ਼ਾਹ, ਮਿਹਰ ਕਰਨ ਸਾਰੀ ਗੁਰੂ ਦੀ ਮਿਹਰ ਹੈ ਭਾਈ। ਕਿਰਪਾਨ ਦੀ ਮਹੱਤਤਾ ਬਾਰੇ ਕਿਰਪਾਨ ਬਾਰੇ ਸ੍ਰੀ ਸਾਹਿਬ ਬਾਰੇ ਤਾਂ ਇਹ ਹੈ ਵੀ ਸੱਚੇ ਪਾਤਸ਼ਾਹ ਨੇ ਖੇਡ ਦੱਸੀ ਹੈ ਮੇਰੇ ਨਾਲ ਕਿਹੜੀ ਬੀਤੀ ਹੈ ਉਹ ਇੱਕ ਸੁਣ ਲਓ ਤੁਸੀਂ। 1947 ਦੇ ਵਿੱਚ ਆ ਸ੍ਰੀ ਸਾਹਿਬ ਦੀ ਤੁਹਾਨੂੰ ਮੈਂ ਆਹ ਬੀਤੀ ਖੇਡ ਦੱਸਣ ਲੱਗਿਆ, ਉਹ ਇਹ ਹੋਏ 1947 ਦੇ ਅਸੀਂ ਸਮਝ ਲਓ ਮੇ ਵਿੱਚ ਅੰਮ੍ਰਿਤ ਛਕ ਲਿਆ ਅਤੇ 47 ਦੇ ਵਿੱਚ ਫਿਰ ਭਾਈ ਪਾਕਿਸਤਾਨ ਬਣ ਗਿਆ ਅਤੇ ਸਾਡਾ ਪਿੰਡ ਫਰਵਾਲੀ ਤੋਂ ਬਈਆ ਵਾਲਾ ਕਿਹੜਾ ਹੈਗਾ ਬਿਸ਼ਨਗੜ੍ਹ 1 ਮੀਲ 'ਤੇ ਹੈ, ਉੱਥੇ ਦਾ ਰਹਿਮਦੀਨ ਜਲਾਹਿਆਂ ਦਾ ਮੁੰਡਾ ਉਹ ਮੇਰੇ ਨਾਲ ਪੜ੍ਹਦਾ ਸੀ ਲੋਹਟਵੱਦੀ, ਉਹਦੇ 5-7 ਰੁਪਈਏ ਮੇਰੇ ਕੋਲ ਅਮਾਨਤ ਰੱਖੇ ਹੋਏ ਸੀ। ਅਤੇ ਜਿਸ ਵੇਲੇ ਫਿਰ ਇਹ ਹੋਈ ਤੁਹਾਨੂੰ ਪਤਾ ਹੀ ਹੈ ਵੀ 47 ਵਿੱਚ ਉੱਧਰੋਂ ਪਹਿਲਾਂ ਕਟਾਬੱਢੀ ਹੋਈ ਹਿੰਦੂ ਸਿੱਖਾਂ ਦੀ, ਉਹ ਇੱਧਰ ਆਏ ਫਿਰ ਇੱਧਰ ਵੀ ਕੰਮ ਚੱਲ ਪਿਆ, ਪਰ ਗੁਰੂ ਸੱਚੇ ਪਾਤਸ਼ਾਹ ਨੇ ਮਿਹਰ ਕਰੀ ਹੋਈ ਸੀ ਇੱਥੇ ਸ਼ੇਰ ਮੁਹੰਮਦ 'ਤੇ, ਇਹਨੇ ਹਾਦਾ ਨਾਰਾ ਮਾਰਿਆ ਸੀ ਮਲੇਰਕੋਟਲੇ ਦੀ ਹੱਦ ਵਿੱਚ, ਉਹਦਾ ਜਿੰਨਾ ਪਿੰਡ 100 ਦੇ ਲਗਭਗ ਸੇ ਇੱਕ ਬੱਚਾ ਵੀ ਨਹੀਂ ਮਾਰਿਆ। ਕਿਹੜੀ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ, ਮੇਰੇ ਮਨ 'ਚ ਇਹ ਗੱਲ ਆਈ ਬਈ ਉਹ ਰਹਿਮਦੀਨ ਦੇ ਜਿਹੜੇ ਪੈਸੇ ਨੇ ਉਹ ਮੈਂ ਦੇ ਆਵਾਂ, ਮੈਂ ਮੇਰੇ ਨਾਲ ਸਾਡੇ ਪਿੰਡ ਇੱਕ ਜੋਰਾ ਸੋਂ ਲੈ ਲਿਆ, ਇੱਕ ਬੱਚਿਆਂ ਦਾ ਮਤਲਬ ਹੈ ਮਾਮਾ ਸੀ, ਅਸੀਂ 3-4 ਜਣੇ 'ਚ ਗਏ ਉਹਨਾਂ ਦੀ ਜਲਾਇਆਂ ਦੇ ਘਰ ਉੱਥੇ ਬਈਆ ਵਾਲੇ, ਜਾ ਕੇ ਜਦੋਂ ਉਹਨਾਂ ਦੇ ਘਰ ਗਏ ਸ੍ਰੀ ਸਾਹਿਬ 'ਤੇ ਮੈਂ ਤੁਹਾਨੂੰ ਦੱਸਦਾ ਵੀ ਕਿਵੇਂ ਬਖਸ਼ਿਸ਼ ਹੁੰਦੀ ਹੈ, ਜਿਸ ਵੇਲੇ ਘਰ ਗਏ ਤਾਂ ਉਹਨਾਂ ਨੂੰ ਕਿਹਾ ਵੀ ਆ ਮਹਾਰ ਰਹਿਮਦੀਨ ਦੇ ਪੈਸੇ ਮੇਰੇ ਕੋਲ ਮਾਨਤਾ ਲੈ ਲਓ। ਉਹ ਫੱਤੂ ਜਲਾਹਾ ਉਹਦਾ ਬਾਪ ਸੀ ਅਤੇ ਰਹਿਮਦੀਨ ਤਾਂ ਇੱਕ ਦਿਨ ਪਹਿਲਾਂ ਮਲੇਰਕੋਟਲੇ ਚਲਿਆ ਗਿਆ ਸੀ, ਅਤੇ ਦੂਸਰੇ ਫਕਤੇ ਉਹ ਕਹਿੰਦਾ ਕਾਕਾ ਤੂੰ ਤਾਂ ਬਹੁਤ ਰਹਿਮ ਮਤਲਬ ਹੈ ਵੀ ਤੂੰ ਤਾਂ ਬਹੁਤ ਸੱਚਾ ਸੁੱਚਾ ਹੈ, ਅਸੀਂ ਨਹੀਂ ਲੈਣੇ ਪੈਸੇ ਅਤੇ ਬਾਕੀ ਸਾਨੂੰ ਅੱਜ ਇਹ ਮਾਰ ਦੇਣਗੇ ਜਾਂ ਸਾਡੇ 'ਤੇ ਤਰਸ ਇੱਕ ਕਰ ਦਿਓ ਵੀ ਸਾਨੂੰ ਅੱਜ ਤੁਸੀਂ ਮਲੇਰਕੋਟਲੇ ਦੀ ਹੱਦ 'ਚ ਗਾਹਾਂ ਝਨੇਰ ਪਿੰਡ ਸੀ ਉਹ ਉਹਦੀ ਬਾਉਂਡਰੀ ਸੀ ਅਤੇ ਉੱਥੇ ਕਿਹੜਾ ਪੈਰ ਧਰਦਾ ਸੀ ਦਸ਼ਮੇਸ਼ ਪਿਤਾ ਜੀ ਦਾ, ਅਗਲਾ ਦੂਜਾ ਕਹਿੰਦਾ ਸੀ ਲਾਈਨਾਂ ਲੱਗੀਆਂ ਹੁੰਦੀਆਂ ਜਕਾਰੇ ਛੱਡਦੇ ਸੀ ਲੁੱਟਣ ਵਾਲੇ ਅਤੇ ਬਾਕੀ ਮਾਰਨ ਵਾਲੇ, ਜਿਹਨੇ ਪੈਰ ਉੱਧਰ ਧਰਨਾ ਉਹ ਮਲੇਰਕੋਟਲਾ ਅਤੇ ਉੱਥੇ ਉਹਨਾਂ ਦੀ ਬੱਚਤ ਹੁੰਦੀ ਸੀ। ਅਤੇ ਮੇਰੇ ਹੁਣ ਅੰਮ੍ਰਿਤ ਪਹਿਲਾਂ ਛਕਿਆ ਸੀ ਸ੍ਰੀ ਸਾਹਿਬ ਪਹਿਨੀ ਹੋਈ ਸੀ ਤਾਂ ਉਹ ਜਦੋਂ ਅਸੀਂ ਗਏ ਉਹ ਕਹਿੰਦੇ ਸਾਡੇ 'ਤੇ ਅੱਜ ਇਹ ਰਹਿਮ ਕਰ ਦਿਓ ਵੀ ਸਾਨੂੰ ਮਲੇਰਕੋਟਲੇ ਦੀ ਬਾਉਂਡਰੀ 'ਚ ਵਾੜ ਦਿਓ। ਜਦੋਂ ਇੰਨੀ ਗੱਲ ਕਹੀ ਕਹਿੰਦੇ ਅਸੀਂ ਪੈਸੇ ਨਹੀਂ ਲੈਣੇ, ਉਹਨਾਂ ਨੇ ਉਹ ਕੈਪਟਨ ਸੀ ਵਾਲੀਬਾਲ ਦਾ ਅਤੇ ਬਾਕੀ ਉੱਥੇ ਡਿਕਸ਼ਨਰੀਆਂ ਹੋਰ 2-3 ਥੈਲੇ ਭਰਤੇ, ਕਹਿੰਦੇ ਆਹ ਲੈ ਜਾਓ। ਮੈਂ ਕਿਹਾ ਅਸੀਂ ਲੈਣ ਥੋੜ੍ਹੇ ਆਏ ਹਾਂ, ਉਹ ਕਹਿੰਦੇ ਆਏ ਇਹਨਾਂ ਨੂੰ ਅੱਗ ਲਾ ਦੇਣੀ ਹੈ ਸਾਨੂੰ ਮਾਰ ਦੇਣਗੇ ਤੇਰੇ ਭਾਈ ਕੰਮ ਆਉਣਗੇ, ਤੂੰ ਉਹਦਾ ਦੋਸਤ ਹੈ ਸਾਡੇ 'ਤੇ ਰਹਿਮ ਇਹ ਕਰ ਲਓ। ਜਦੋਂ ਇੰਨੀ ਗੱਲ ਕਹੀ ਅਸੀਂ ਉਹਨਾਂ ਨੂੰ ਫਿਰ ਇੱਕੋ ਬੇਨਤੀ ਕਰਦੇ ਵੀ ਤੁਸੀਂ ਜਦੋਂ ਥੋੜ੍ਹਾ ਜਿਹਾ ਹਨੇਰਾ ਹੋ ਜਾਵੇ 1-1.5 ਘੰਟਾ ਤਿਆਰ ਰਹੋ, ਅਸੀਂ ਆਵਾਂਗੇ ਤੁਹਾਨੂੰ ਕੱਢੇ ਆਵਾਂਗੇ। ਜਦੋਂ ਇੰਨੀ ਗੱਲ ਕਹੀ ਉਹ ਕੁਦਰਤੀ ਦਿਨੇ ਇੱਕ ਕਾਫਲਾ ਆ ਰਿਹਾ ਸੀ, ਉਹਦੇ ਵਿੱਚ ਤੁੰਗਾ ਹੜੀ ਕਿਹੜਾ ਪਿੰਡ ਮੇਰੇ ਇਹਨਾਂ ਬੱਚਿਆਂ ਦੇ ਨਾਨਕੇ, ਅਤੇ ਉੱਥੇ 10-12 ਘਰ ਸਿੱਖਾਂ ਦੇ ਸੀ ਬਾਕੀ ਸਾਰੇ ਮੁਸਲਮਾਨਾਂ ਦੇ ਸੀ। ਉਹ ਕਾਫਲੇ ਦੇ ਵਿੱਚ ਇੱਕ ਬੰਦਾ ਭੱਜ ਕੇ ਉਹ ਮੇਰੇ ਕਿਹੜਾ ਬੱਚਿਆਂ ਦਾ ਮਾਮਾ ਗੁਲਜ਼ਾਰ ਸਿੰਘ ਸੀ ਉਹਦੇ ਕੋਲ ਆ ਗਿਆ, ਰੋਣ ਲੱਗ ਗਿਆ, ਕਹਿੰਦਾ ਮੈਂ ਅੱਖਾਂ ਵਿੱਚ ਰਾਤ ਕੱਟੀ ਆ, ਮੈਂ ਭੁੱਖਾ ਭਾਣਾ। ਕਹਿੰਦੇ ਕੋਈ ਨਾ, ਉਹਨੂੰ ਕਿਹਾ ਵੀ ਤੂੰ ਐਂ ਕਰ ਖੂਹੀ 'ਤੇ ਨਹਾ ਲਾ, ਫਿਰ ਉਹਨੂੰ ਪ੍ਰਸ਼ਾਦਾ ਛਕਾਇਆ ਮੁਸਲਮਾਨ ਨੂੰ, ਅਤੇ ਦੂਸਰੇ ਪੱਖ 'ਤੇ ਉਹਨੂੰ ਰਾਤ ਨੂੰ ਵੀ ਤੈਨੂੰ ਉੱਧਰ ਛੱਡਿਆਵਾਂਗੇ। ਇੱਕ ਉਹਨੂੰ ਲੈ ਲਿਆ ਗਾਹਾਂ ਜਾ ਕੇ, ਭਾਈ ਅਸੀਂ ਗਏ, ਜਦੋਂ ਗਏ ਉਹ ਤਿਆਰ ਬੈਠੇ ਸੀ। ਉਹਨਾਂ ਨੂੰ ਫਿਰ ਉਹ ਪਰਿਵਾਰ ਸਾਰਾ ਕਿਹੜਾ ਹੈਗਾ ਸੀ ਰਹਿਮਦੀਨ ਦੇ ਮਾਤਾ ਪਿਤਾ ਫੱਤੂ ਜਲਾਹਾ ਅਤੇ ਉਹ ਤਿਆਰ ਬੈਠੇ ਸੀ, ਉਹਨਾਂ ਨੂੰ ਕਿਹਾ ਵੀ ਆ ਜਾਓ। ਉਹ ਆ ਗਏ, ਆ ਕੇ ਫਿਰ ਉਹ ਗੁਲਜ਼ਾਰ ਸਿੰਘ ਕਿਹੜਾ ਮੈਂ ਤਾਂ ਉਦੋਂ ਬੱਚਾ ਹੀ ਸੀ 9ਵੀਂ 'ਚ ਪੜ੍ਹਦਾ ਸੀ, ਅਤੇ ਉਹ ਕਹਿਣ ਲੱਗਿਆ ਤੁਸੀਂ ਇੱਥੇ ਖੜੋ ਮੈਂ ਇਹਨਾਂ ਨੂੰ ਅੱਖਾਂ ਵਿੱਚ ਦੀ ਇੱਧਰ ਦੀ ਛੱਡ ਕੇ ਆਉਂਦਾ, ਰਸਤੇ 'ਚ ਮਾਰ ਦੇਣਗੇ। ਉਹ ਉੱਧਰ ਦੀ ਨਗਾਇਆ ਆ, ਜਦੋਂ ਨਗਾਇਆ ਭਾਈ ਫਿਰ ਤੁਹਾਨੂੰ ਮੈਂ ਸ੍ਰੀ ਸਾਹਿਬ ਦੀ ਗੱਲ ਦੱਸਣ ਲੱਗਿਆ ਮਹੱਤਤਾ ਕਿਹੜੀ ਮੇਰੇ ਨਾਲ ਬੀਤੀ। ਜਿਸ ਵੇਲੇ ਫਿਰ ਅਸੀਂ ਉੱਥੇ ਆ ਕੇ ਬਾਹਰ ਖੜ੍ਹੇ ਤਾਂ ਉੱਥੇ ਸਾਡੇ ਪਿੰਡ ਦੇ ਘੁਮਾਰ ਆਸੋ ਸਾਡੀ ਤਾਈ ਲੱਗਦੀ ਸੀ ਮੇਰੀ, ਅਤੇ ਉਹ ਸੁਲੇਮਾਨ ਉਹਦਾ ਪੁੱਤ ਸੀ, ਅਤੇ ਉਹ ਗਧਿਆਂ 'ਤੇ ਸਮਾਨ ਉਹਨਾਂ ਦਾ ਲੱਦਿਆ ਹੋਇਆ। ਉਹ ਕਹਿੰਦੇ ਸਾਨੂੰ ਕਹਿੰਦੇ ਮੇਰੇ ਕੋਲ ਦੀ ਹੱਦ 'ਚ ਵਾੜ ਦਿਓ। ਗੁਲਜ਼ਾਰ ਸਿੰਘ ਨੇ ਮੇਰੇ ਰਿਸ਼ਤੇਦਾਰ ਆ ਉਹ ਕਹਿੰਦਾ ਬਈ ਉੱਥੇ ਤਾਂ ਕਹਿੰਦਾ ਹੁਣ ਇੰਨੀਆਂ ਲਾਈਨਾਂ ਲੱਗੀਆਂ ਪਈਆਂ ਨੇ ਸਾਨੂੰ ਆਪਦਾ ਵੀ ਖਤਰਾ ਅਸੀਂ ਨਹੀਂ ਛੱਡ ਸਕਦੇ।
ਜਦੋਂ ਇੰਨੀ ਗੱਲ ਕਹੀ ਫਿਰ ਉਹ ਕਹਿੰਦੇ ਸਾਨੂੰ ਪਿੰਡ ਹੀ ਲੈ ਚੱਲੋ। ਅਸੀਂ ਕਿਹਾ ਵੀ ਪਿੰਡ ਨੂੰ ਤਾਂ ਅਸੀਂ ਜਾਣਾ ਹੀ ਹੈ, ਚਲੋ ਭਾਈ। ਫਿਰ ਤੁਹਾਨੂੰ ਮੈਂ ਕਿਹੜੀ ਗੱਲ ਦੱਸਦਾ, ਸ਼੍ਰੀ ਸਾਹਿਬ ਮੇਰੇ ਉੱਪਰ ਦੀ ਪਾਈ ਸੀ ਅਤੇ ਦੂਸਰੇ ਪੱਖ 'ਤੇ ਜਦੋਂ ਅਸੀਂ ਮੁੜੇ ਤਾਂ ਉੱਥੇ ਪਹਿਲਾਂ ਰਵਿਦਾਸੀਆਂ ਦੇ ਘਰ ਵੱਖਰੇ ਰਿਆਸਤ ਨਾਭਾ 'ਚ ਹੁੰਦੇ, ਉੱਥੇ ਜਦੋਂ ਗਾਹਾਂ ਗਏ ਮੈਂਗਲੀ ਸੀ ਮਾਣਕੀ ਦਾ, ਉਹਨੇ ਦੇਖਿਆ ਵੀ ਇਹ ਕਿਹੜੇ ਹੁਣ ਡਰਦੇ ਮੁੜੇ ਨੇ, ਇਹਨਾਂ ਦੇ ਗਧਿਆਂ 'ਤੇ ਸਮਾਨ ਹੈ ਕਿਹੜਾ, ਆਹ ਕਿਰਪਾਨ ਵਾਲਾ ਸਿੱਖ ਹੈ, ਇਹ ਬਨੋਟੀ ਸਿੱਖ ਹੈ, ਵੀ ਪਹਿਲਾਂ ਤਾਂ ਇਹਨੂੰ ਮਾਰਦਾ ਮੈਂ, ਫਿਰ ਦੂਜਿਆਂ ਨੂੰ ਮਾਰੂੰ, ਫਿਰ ਲੁੱਟੂੰਗਾ। ਉਹਦੇ 'ਚ ਜਦੋਂ ਆਵੇ ਉਹ ਮੈਂਗਲੀ ਮੈਂਗਲੀ ਕਰਕੇ ਮਾਣਕੀ ਦਾ ਸੀ, ਅਤੇ ਜਿਸ ਵੇਲੇ ਉਹ ਦੱਬਣ ਲੱਗਿਆ ਘੋੜਾ, ਉਹਦੇ ਦੱਸਣ ਦੀ ਗੱਲ ਹੈ ਇਹ, ਉਹਦੀ ਮਨ 'ਚ ਆ ਗਿਆ ਕਿਤੇ ਸਿੱਖ ਹੀ ਨਾ ਹੋਵੇ। ਫਿਰ ਉਹ ਫਸਲਾਂ ਵਿੱਚ ਦੀ, ਅਸੀਂ ਰਸਤੇ ਵਿੱਚ, ਤੁਸੀਂ ਦੇਖ ਲਓ ਇੱਕ ਕਿਲੋਮੀਟਰ ਹੈ ਫਰਵਾਲੀ ਤੋਂ ਬਈਆਲਾ। ਅਤੇ ਅਸੀਂ ਕਿਹਾ ਵੀ ਮੈਂ, ਜਦੋਂ ਉਹਨੇ ਕੌਣ ਹੋ ਤੁਸੀਂ, ਅਤੇ ਮੇਰੇ ਮੂੰਹੋਂ ਇੱਕ ਗੱਲ ਨਿਕਲ ਗਈ, ਮੈਂ ਆਪਣੇ ਲਾਣਾ, ਇੰਨੀ ਗੱਲ ਕਹੀ। ਉਹ ਗਾਹਾਂ ਭਾਈ ਫਿਰ ਉਹ ਗਧਿਆਂ ਦੇ ਮਗਰ ਉਹ ਮੁਸਲਮਾਨ ਸੇ ਸੁਲੇਮਾਨ, ਅਤੇ ਉਹ ਤਾਈ ਆਸੋ, ਅਤੇ ਦੂਸਰੇ ਪੱਖ 'ਤੇ ਅਸੀਂ ਜਦੋਂ ਗਾਹਾਂ ਗਏ, ਗਾਹਾਂ ਉਹ ਫਸਲਾਂ ਵਿੱਚ ਦੀ ਜਾਵੇ ਹੌਲੀ ਹੌਲੀ, ਅਤੇ ਦੂਸਰੇ ਪੱਖ 'ਤੇ ਅਸੀਂ ਜਾਂਦੇ ਹੈਗੇ ਇਸੇ ਰਸਤੇ ਵਿੱਚ ਦੀ। ਗਾਹਾਂ ਜਦੋਂ ਗਏ ਭਾਈ ਮੂਲਾ ਆਉਂਦਾ, ਗਰਾਊਂਡ ਆਉਂਦਾ, ਉਦੋਂ ਗਾਹਾਂ ਲੰਘੇ, ਅਤੇ ਉਹ ਕਹਿੰਦਾ ਉਹ ਕੌਣ ਤੁਸੀਂ, ਫਿਰ ਗੜਕ ਕੇ ਬੋਲਿਆ, ਅਤੇ ਫਿਰ ਉਹ ਮੇਰੇ ਮੂੰਹ ਹੋਏ ਹੋਏ ਨੇ ਵੀ ਆਪਣਾ ਲਾਣਾ ਹੈ, ਅਤੇ ਜੇ ਇੰਨੀ ਗੱਲ ਕਹੀ ਅਸੀਂ ਵੀ ਡਰ ਗਏ ਵੀ ਕਿ ਇਹ ਕੀ ਗੱਲ ਹੈ ਵੀ ਦੁਬਾਰਾ ਭਾਈ। ਫਿਰ ਉਹ ਖੂੰਜੇ 'ਤੇ ਸਰਵਣ ਸਿੰਘ ਦਾ ਘਰ ਸੀ, ਉੱਥੇ ਜਦੋਂ ਅਸੀਂ ਆਏ ਤਾਂ ਉਹਨੇ ਕੀ ਕੀਤਾ, ਹੁਣ ਪਿੰਡਾਂ ਦੇ ਇੱਕ ਦੂਜੇ ਨੂੰ ਨੇੜੇ ਜਾਣਦੇ ਹੁੰਦੇ ਨੇ, ਮਾਣਕੀ ਦੇ ਸੰਦੌੜ ਦਾ ਫਰਵਾਲੀ ਦਾ ਬਾਹਲਾ ਫਰਕ ਨਹੀਂ, ਉਹਨੇ ਝੱਟ ਉਹ ਸਰਵਣ ਸਿੰਘ ਨੂੰ ਕਹਿੰਦਾ ਵੀ ਉਰਿਆ, ਕਹਿੰਦਾ ਮੈਨੂੰ ਇਹ ਦੱਸ, ਆ ਕਹਿੰਦਾ ਗਧਿਆਂ ਦੇ ਮਗਰ ਕਿਹੜਾ ਕਿਰਪਾਨ ਪਾਈ ਹੈ, ਕੌਣ ਹੈ ਇਹ? ਉਹ ਕਹਿੰਦਾ ਇਹ ਸਰਦਾਰ ਇੰਦਰ ਸਿੰਘ ਦਾ ਲੜਕਾ ਹੈ। ਓਹੋ, ਉਹ ਕਹਿੰਦਾ ਮੈਂ 2-3 ਵਾਰੀ ਘੋੜਾ ਦੱਬਣ ਲੱਗਿਆ ਵੀ ਪਹਿਲਾਂ ਇਹਨੂੰ ਮਾਰਾਂ, ਫਿਰ ਦੂਜਿਆਂ ਨੂੰ ਮਾਰੂੰ, ਅਤੇ ਮਾਰ ਕੇ ਫਿਰ ਲੁੱਟੂੰ। ਕਹਿੰਦਾ ਸ਼ੁਕਰ ਹੈ ਵੀ ਬਚ ਗਿਆ ਇਹ, ਅਤੇ ਦੂਸਰੇ ਪੱਖ 'ਤੇ ਇੰਨੀ ਗੱਲ ਕਹੀ ਜਦੋਂ, ਅਤੇ ਕਹਿੰਦਾ ਮੈਂ ਤਾਂ ਕਿਹਾ ਵੀ ਬਨਾਉਟੀ ਸਿੱਖ ਹੈ ਇਹ, ਫਿਰ ਮਨ 'ਚ ਆ ਜਾਵੇ ਵੀ ਕਿਤੇ ਸਿੱਖ ਹੀ ਨਾ ਹੋਵੇ। ਇਸ ਤਰ੍ਹਾਂ ਦਾ ਉਹ ਫਸਲਾਂ 'ਚ ਆਇਆ 1 ਮੀਲ, ਅਸੀਂ ਰਸਤੇ 'ਚ ਆਏ ਖੂੰਜੇ 'ਤੇ ਆ ਕੇ ਉਹਨੇ ਸਰਵਣ ਸਿੰਘ ਨਾਲ ਗੱਲ ਕਰੀ ਕਿ ਇਹਦਾ ਘਰ ਖੂੰਜੇ 'ਤੇ ਸੀ, ਅਸੀਂ ਬਾਹਰਲੇ ਘਰ ਆਏ ਹਾਂ, ਅਤੇ ਉਹ ਭੱਜੇ ਗਿਆ ਅੰਦਰਲੇ ਘਰ ਸਾਡੇ। ਉੱਥੇ ਮੇਰੇ ਬੇਬੇ ਜੀ ਅਤੇ ਬਾਪੂ ਜੀ ਨੂੰ ਕਹਿਣ ਲੱਗਿਆ, ਕਹਿੰਦਾ ਸ਼ੁਕਰ ਹੈ, ਕਹਿੰਦਾ ਤੁਹਾਡਾ ਮੁੰਡਾ ਅੱਜ ਬਚ ਗਿਆ, ਘਮਾਰਾਂ ਨੂੰ ਬਚਾਉਂਦਾ ਬਚਾਉਂਦਾ, ਵੀ ਨਹੀਂ ਆਪ ਹੀ ਮਾਰ ਦੇਣਾ ਸੀ, ਵੀ ਐਂ ਗੱਲ ਹੋਈ ਹੈ। ਉਹ ਬੇਬੇ ਜੀ ਅਤੇ ਬਾਪੂ ਜੀ ਭੱਜੇ ਹੀ ਆਏ, ਕਹਿੰਦੇ ਲੋਕ ਤਾਂ ਲੁੱਟਦੇ ਨੇ ਮਾਰਦੇ ਨੇ, ਇੱਕ ਆਪਣਾ ਵੀਲੇ ਮਰ ਗਿਆ ਅੱਗੇ, ਵੀ ਇਹੋ ਜਿਹਾ ਖਬਰਦਾਰ, ਹੁਣ ਤੈਨੂੰ ਅਸੀਂ ਘਰੋਂ ਨਹੀਂ ਨਿਕਲ ਦੇਣਾ। ਇਹ ਸਾਰੀ ਸ਼੍ਰੀ ਸਾਹਿਬ ਦੀ ਬਖਸ਼ਿਸ਼ ਹੈ, ਬਈ ਜੇ ਅੰਮ੍ਰਿਤ ਛਕਿਆ ਹੋਇਆ ਸੀ, ਸ਼੍ਰੀ ਸਾਹਿਬ ਨੇ ਇਹ ਬਖਸ਼ ਕੀਤੀ ਬਈ ਉਹ ਮੈਂਗਲੀ ਤੋਂ ਬਚਾ ਕਰਿਆ, ਹੁਣ ਤਾਂ ਵੀ ਉਹ ਘੁਮਾਰਾਂ ਦਾ ਬਾਕੀ। ਤਾਂ ਸਾਡੇ ਪਿੰਡ ਦੇ ਲੋਕ ਬੜੇ ਚੰਗੇ ਸੀ, ਉਹਨਾਂ ਨੇ ਸਾਰੇ ਪਿੰਡ ਦੇ 10-15 ਮੁਸਲਮਾਨਾਂ ਦੇ ਘਰ ਸੇ, ਉਹਨਾਂ ਨੂੰ ਦਿਨੇ ਹੀ ਪਹਿਲਾਂ ਛੱਡਿਆ ਇਸੇ ਗੱਡਿਆਂ 'ਤੇ ਸਮਾਨ ਪਾ ਕੇ। ਸਾਡੇ ਕੋਲ ਕਲਿਆਣ ਹੈ, ਉੱਥੇ ਮੈਂ 9 ਸਾਲ ਪੜ੍ਹਾਇਆ, ਉੱਥੇ 300 ਬੰਦਾ ਮਾਰਿਆ, ਉਹਨਾਂ ਨੇ ਮੋਰਚੇ ਮਾਰਚੇ ਕਰੇ ਸੀ। ਆ ਤੁਹਾਨੂੰ ਸ਼੍ਰੀ ਸਾਹਿਬ ਦੀ ਬਖਸ਼ਿਸ਼ ਕਰਨਾ, ਵੀ ਨਹੀਂ ਤਾਂ ਉਹ ਘੁਮਾਰ ਹੁਣ ਉਹਨਾਂ ਕੋਲ ਜ਼ਮੀਨ 100-200 ਵਿਕ ਗਿਆ, ਬੜੇ ਮਿਹਨਤੀ ਨੇ, ਉਹ ਇਕੱਲਾ ਘਰ ਵੱਸ ਰਿਹਾ ਇਸ ਵੇਲੇ। ਅਤੇ ਇੱਧਰ ਗੁਰੂ ਦੀ ਕਿਰਪਾ ਦੇ ਨਾਲ ਸੱਚੇ ਪਾਤਸ਼ਾਹ ਨੇ, ਤੁਸੀਂ ਦੇਖ ਲਓ, 4 ਭਚੰਗੀ ਨੇ, ਫਿਰ ਅਗਾਂਹ ਪੋਤੇ ਪੋਤਰੀਆਂ, ਅਤੇ ਬਾਕੀ 2 ਲੜਕੀਆਂ 3 ਲੜਕੀਆਂ ਨੇ ਜਿਹੜੇ ਉਹਨਾਂ ਕੋਲ ਵੀ ਪੜਦੋਤੇ ਨੇ, ਮਤਲਬ ਹੈ 5 ਪੜਦੋਤੇ ਨੇ ਇਸ ਵੇਲੇ। ਇਹ ਸਾਰੀ ਬਖਸ਼ਿਸ਼ ਸ਼੍ਰੀ ਸਾਹਿਬ ਦੀ ਹੈ, ਜੇ ਸ਼੍ਰੀ ਸਾਹਿਬ ਪਾਈ ਸੀ, ਨਹੀਂ ਤਾਂ ਉਹਨਾਂ ਨੇ ਇਹ ਸੀ ਵੀ ਇੱਕ ਮਾਰਨੇ ਇਹ ਮਾਰਦੇ ਆ, ਉਹਦੇ ਮਨ 'ਚ ਆਵੇ ਕਿਤੇ ਵੀ ਇਹ ਸ਼੍ਰੀ ਸਾਹਿਬ ਵਾਲਾ ਸਿੱਖ ਹੀ ਨਾ ਹੋਵੇ। ਕਹਿੰਦਾ ਜਦੋਂ ਮੈਂ ਘੋੜਾ ਦੱਬਣ ਲੱਗਾ, ਕਿਉਂ ਉਹਦੀ ਮਨ 'ਚ ਆਵੇ ਸਿੱਖ ਨਾ ਹੋਵੇ, ਪਹਿਲਾਂ ਫਿਰ ਇਹ ਮਨ 'ਚ ਆਵੇ ਵੀ ਇਹ ਬਨੋਟੀ ਸਿੱਖ ਹੈ, ਕਿਹੜਾ ਗਧਿਆਂ ਦੇ ਮਗਰ ਲੱਗਿਆ, ਕਿਉਂ ਘੁਮਾਰ ਲੋਕ ਨੇ ਕਿਹੜੇ ਭਾਈ, ਉਹ ਗਧਿਆਂ ਦੇ ਮਗਰ ਗਧੇ ਉਹਨੂੰ ਰੱਖਦੇ ਹੁੰਦੇ। ਇਸ ਤਰ੍ਹਾਂ ਦਾ ਹੈਗਾ, ਤੁਹਾਨੂੰ ਮੈਂ ਸ਼੍ਰੀ ਸਾਹਿਬ ਦੀ ਬਖਸ਼ ਜਿਹੜੀ ਮੇਰੇ ਨਾਲ ਬੀਤੀ ਆ ਉਹ ਸੁਣਾਈ ਹੈ। ਹਾਂ, ਇੱਕ ਗੱਲ ਹੋਰ ਸੁਣ ਲਓ, ਉਹ ਇਹ ਹੈ, ਦਸਾਉਂਦਾ ਸਿਉਂ ਮੈਂ ਛਾਪੇ ਜਦੋਂ ਪੜ੍ਹਾਉਂਦਾ ਸੀ, ਸੈਂਟ ਇੰਚਾਰਜ ਸੀ ਉੱਥੇ, ਦਸਾਉਂਦਾ ਸਿਉਂ ਵਾਲੇ ਹਰਦੇਵ ਸਿਉਂ ਧਨੌਲੇ ਦਾ ਟੀਚਰ ਸੀ, ਅਤੇ ਉਹਨੇ ਕੀ ਕੀਤਾ, ਅਸੀਂ ਭਾਈ 5 ਗ੍ਰਾਈਆਂ 4th ਦਾ ਸੈਂਟਰ ਦਾ ਇਮਤਿਹਾਨ ਸੀ, ਉੱਥੇ ਗਏ ਇਮਤਿਹਾਨ ਦਵਾਉਣ। ਜਦੋਂ ਉੱਥੇ ਗਏ, ਗੁਰੂ ਦੀ ਕਿਰਪਾ ਦੇ ਨਾਲ, ਉਹਨਾਂ ਦਿਨਾਂ ਵਿੱਚ ਭਾਈ ਜਾਂ ਤਾਂ ਖੂਹੀਆਂ ਹੁੰਦੀਆਂ ਜਾਂ ਨਲਕੇ ਹੁੰਦੇ, ਅਤੇ ਹੁਣ ਤਾਂ ਅਤੇ ਮੈਂ ਉਹ ਖੂਹੀ 'ਤੇ ਬੱਚਿਆਂ ਨੂੰ ਕਹਿ ਤਾ ਵੀ ਹਲਟੀ ਗੇੜੋ, ਮੈਂ ਪਾਣੀ ਪੀਣਾ। ਮੈਂ ਭਾਈ ਉੱਥੇ ਬੋਕ ਨਾਲ, ਆਪਦੇ ਬੋਕ ਨਾਲ ਪਾਣੀ ਪੀਣ ਲੱਗ ਗਿਆ। ਕਿਹੜੇ ਮੇਰੇ ਸਟੂਡੈਂਟਸ ਦੇ ਬੱਚੇ, ਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਨੂੰ ਉਹ ਦਸਾਉਂਦਾ ਸਿੰਘ ਹਰਦੇਵ ਸਿੰਘ ਦਰਜੀਆਂ ਦਾ ਮੁੰਡਾ ਸੀ ਟੀਚਰ, ਉਹ ਕਹਿੰਦਾ ਤੁਹਾਡੇ ਮਾਸਟਰ ਜੀ ਦੇ ਤਾਂ ਡਾਹਾ ਪਾਇਆ ਹੋਇਆ,
ਕਿਉਂ ਸ਼੍ਰੀ ਸਾਹਿਬ ਭਾਈ ਕਈ ਵਾਰੀ ਮੈਂ ਉੱਪਰ ਦੀ ਬਜਾਏ ਕਮੀਜ਼ ਦੇ ਥੱਲੇ ਪਾ ਲੈਂਦਾ ਸੀ। ਜਦੋਂ ਇੰਨੀ ਗੱਲ ਕਹੀ ਤਾਂ ਵੀ ਤੁਹਾਡੇ ਮਾਸਕ ਦੇ ਡਾਹਾ ਪਾਇਆ ਹੈ। ਜਦੋਂ ਇੰਨੀ ਗੱਲ ਕਹੀ ਤਾਂ ਉਹ ਬੱਚਿਆਂ ਨੇ ਉੱਥੇ ਤਾਂ ਮੈਨੂੰ ਦੱਸਿਆ ਨਾ। ਜਦੋਂ ਫਿਰ ਛਾਪੇ ਸਕੂਲ ਵਿੱਚ ਆ ਕੇ ਦੂਜੇ ਦਿਨ ਉਹ ਗੁਰਮੇਲ ਕੌਰ ਲੜਕੀ ਹੁਣ ਅੰਮ੍ਰਿਤਧਾਰੀ ਬਣ ਗਿਆ, ਚੜ੍ਹਦੀ ਕਲਾ, ਉਹ ਕਾਲਸੀ ਬਹਿ ਹੋਈ ਹੈ, ਉਹ ਕਹਿੰਦੇ ਜੀ ਮਾਸਟਰ ਜੀ ਹਰਦੇਵ ਸਿੰਘ ਵੀ ਕਹਿੰਦੇ ਸੀ ਵੀ ਤੁਹਾਡੇ ਮਾਸਟਰ ਜੀ ਦੇ ਡਾਹਾ, ਤੁਹਾਨੂੰ ਪਤਾ ਕੀ ਹੁੰਦਾ ਡਾਹਾ? ਇਹ ਹੁੰਦਾ ਵੀ ਕਿਹੜੇ ਡੰਗਰ ਹੁੰਦੇ ਨੇ ਉਹਨਾਂ ਦੇ ਡਾਹਾ ਪਾ ਦਿੰਦੇ ਸੀ ਵੀ ਬਾਹਲਾ ਭੱਜ ਕੇ ਦੂਰ ਨਾ ਜਾਵੇ, ਸੰਭਾਲ ਕਰੀਏ ਇਸ ਤਰ੍ਹਾਂ ਦਾ। ਜਦੋਂ ਇੰਨੀ ਗੱਲ ਕਹੀ ਉਹਨਾਂ ਨੇ, ਮਹਾਂ ਭਾਈ ਤੁਸੀਂ ਮੈਨੂੰ ਉੱਥੇ ਹੀ ਦੱਸਣਾ ਸੀ। ਉੱਥੇ ਫਿਰ ਮੈਂ ਉਹਨੂੰ ਸਾਰਿਆਂ ਟੀਚਰਾਂ 'ਚ ਮਤਲਬ ਪੁੱਛਦਾ ਵੀ ਇਹ ਡਾਹਾ ਤੈਨੂੰ ਦੱਸਾਂ, ਅਤੇ ਕਹਿੰਦੇ ਮੈਂ ਚਲੋ ਕੋਈ ਨਾ, ਕੁਦਰਤ ਨੇ ਪਾਈ ਐਸੀ ਖੇਡ ਕਰੀ। ਉਹਦਾ ਪਿੰਡ ਧਨੌਲਾ ਸੀ ਅਤੇ ਮੈਂ ਬਰਨਾਲਿਓਂ ਪੇ ਲੈ ਕੇ ਆਏ ਆਪਦਾ, ਸਾਡੇ ਉਦੋਂ ਛਾਪਾ ਬਰਨਾਲੇ ਤਹਿਸੀਲ ਜ਼ਿਲ੍ਹੇ ਵਿੱਚ ਸੀ, ਉੱਥੋਂ ਆਉਂਦਾ ਸੀ। ਕੁਦਰਤ ਨੇ ਮੇਲ ਐਸਾ ਕਰਿਆ ਵਧੀਆ, ਵਜੀਦ ਕਿਆਂ ਅਤੇ ਉਹ ਵਿਚਾਲੇ ਰੇਤਾ ਆਉਂਦਾ, ਉਹ ਆਪਦੇ ਪਿੰਡ ਨੂੰ ਜਾਂਦਾ ਸੀ, ਦੂਜੇ ਪਾਸੇ ਗੱਡੇ ਦੀ ਲੀਹ ਵਿੱਚ ਆਉਂਦਾ ਸੀ, ਮੈਂ ਉਹ ਸਾਈਕਲ 'ਤੇ ਉੱਧਰ ਨੂੰ ਆਪਦੇ ਪਿੰਡ ਨੂੰ ਆਉਂਦਾ ਸੀ। ਉੱਧਰੋਂ ਹਰਦੇਵ ਸਿੰਘ ਆ ਗਿਆ, ਉਹ ਡਹੇ ਵਾਲਾ। ਜਦੋਂ ਉਹਨੇ ਇੰਨੀ ਗੱਲ ਮੇਰੇ ਉਹਦੀ ਯਾਦ ਆ ਗਈ, ਮੈਂ ਉਹਨੂੰ ਉੱਥੇ ਖੜ੍ਹਾ ਕਰ ਲਿਆ, ਮਹਾ ਇੱਥੇ ਹਰਦੇਵ ਇੱਥੇ ਖੜ੍ਹ ਜਾ। ਜਦੋਂ ਉੱਥੇ ਖੜ੍ਹ ਗਿਆ ਅਤੇ ਮੈਂ ਸ਼੍ਰੀ ਸਾਹਿਬ ਪਾਈ ਹੋਈ ਸੀ, ਉਹ ਮੈਂ ਸ਼੍ਰੀ ਸਾਹਿਬ ਗੁਰੂ ਦੀ ਕਿਰਪਾ ਨਾਲ, ਉਦੋਂ ਭਾਈ ਫਾਰਸੀ ਉਰਦੂ ਪੜ੍ਹਦੇ ਹੁੰਦੇ, ਇਹਦੇ ਨਾਲ ਆਪਣੀਆਂ ਕਲਮਾਂ ਵੀ ਘੜੀਆਂ ਸੀਗੀਆਂ, ਗੁਰੂ ਦੀ ਕਿਰਪਾ ਦੇ ਨਾਲ ਹਥਿਆਰ ਦਿੱਤਾ ਸੱਚੇ ਪਾਤਸ਼ਾਹ ਨੇ ਸਾਨੂੰ। ਮੈਂ ਸ਼੍ਰੀ ਸਾਹਿਬ ਲਈ ਕੱਢ, ਮੈਂ ਕਿਹਾ ਤੂੰ ਭਾਈ ਮੇਰੇ ਬੱਚਿਆਂ ਨੂੰ ਸਟੂਡੈਂਟ ਨੂੰ ਇਹ ਕਹਿੰਦਾ ਸੀ ਮਾਸਟਰ ਜੀ ਡਾਹਾ ਪਾਇਆ, ਜੇ ਤਾਂ ਆਪਦੀ ਹੁਣ ਤੇਰੇ 'ਚ ਬਹਾਦਰੀ ਆ ਨਾ, ਇੱਕ ਵਾਰੀ ਡਾਹਾ ਹੈ ਤੂੰ ਮੈਨੂੰ 10 ਗਾਲਾਂ ਕੱਢ ਦਿੰਦਾ, ਮੈਨੂੰ ਤਕਲੀਫ ਨਾ ਹੋਣੀ ਸੀ, ਇਹ ਕਿਹੜੀ ਸ਼੍ਰੀ ਸਾਹਿਬ ਦਸ਼ਮੇਸ਼ ਪਿਤਾ ਜੀ ਨੇ ਬਖਸ਼ਿਸ਼ ਕੀਤੀ ਹੈ, ਅਤੇ ਬਾਕੀ ਤੂੰ ਇਸ ਨੂੰ ਡਾਹਾ ਕਿਹਾ ਕਿਹੜਾ, ਹੁਣ ਪਿਓ ਦਾ ਜੇ ਪੁੱਤ ਹੈ ਇੱਕ ਵਾਰੀ ਕਹਿ ਤੈਨੂੰ ਮੈਂ ਦੱਸਾਂ ਡਾਹਾ। ਹੁਣ ਉਹ ਦੂਜਾ ਸੀ ਕੰਬਣ ਲੱਗ ਗਿਆ, ਜਦੋਂ ਕੰਬਣ ਲੱਗ ਗਿਆ ਉਸ ਤਰ੍ਹਾਂ ਦਾ, ਫਿਰ ਕਹਿੰਦਾ ਜੀ ਮੈਨੂੰ ਮੁਆਫ਼ ਕਰ ਦਿਓ। ਮੈਂ ਗਾਹਾਂ ਨੂੰ ਨਾ ਇਸ ਤਰ੍ਹਾਂ ਕਰੀ, ਜਾ ਚੱਲਿਆ ਜਾ, ਹੁਣ ਤੈਨੂੰ ਮੁਆਫ਼ ਕਰ ਦਿੰਦੇ ਹਾਂ। ਅਤੇ ਇਹ ਗੁਰੂ ਦੀ ਕਿਰਪਾ ਨਾਲ ਭਾਈ ਇਸ ਤਰ੍ਹਾਂ ਦੀ ਬਖਸ਼ਿਸ਼ ਹੁੰਦੀ ਹੈ। ਫਿਰ ਉਦੋਂ ਬਾਅਦ ਮੈਂ ਉਹਨੂੰ ਕਿਹਾ ਹੁਣ ਮੈਂ ਤੈਨੂੰ ਇੱਕ ਗੱਲ ਹੋਰ ਵੀ ਕਹਿਣਾ, ਤੂੰ ਮਹਾਂ ਹਰਾਮ ਦੈਂ, ਕਿਉਂ ਜਦੋਂ ਮਹਾਂ ਤੇਰੇ ਸਕੂਲ ਨੂੰ ਅਸੀਂ ਸੈਂਟਰ ਚਾਰ ਸੀ, ਮੈਂ ਨਾਲ ADI ਸੀ, ਜਾ ਕੇ ਕਰਿਆ ਤਾਂ ਆਪਦੇ ਕਮਰੇ ਦੇ ਵਿੱਚ ਜਲ ਪਾਣੀ ਛਕਾਉਣ ਦੇ ਵੇਲੇ ਦੱਸਿਆ, ਆਪਦੇ ਪਿਤਾ ਜੀ ਦੀ ਫੋਟੋ ਦਿਖਾਈ ਉੱਥੇ, ਵੀ ਜਦੋਂ ਫੋਟੋ ਦਿਖਾਈ ਉਹਦੇ ਵਿੱਚ ਉਹ ਚੜ੍ਹਦੀ ਕਲਾ ਵਿੱਚ ਰਹਿਤ ਬਹਿਤ ਸੀ। ਜੇ ਮੈਂ ਤੂੰ ਉਹਨਾਂ ਦਾ ਪੁੱਤ ਹੁੰਦਾ ਫਿਰ ਤੂੰ ਇਹ ਸ਼੍ਰੀ ਸਾਹਿਬ ਨੂੰ ਇਹ ਕਹਿੰਦਾ? ਫਿਰ ਇੱਕੋ ਹੀ ਗੱਲ ਕਹੀ, ਕਹਿੰਦਾ ਜੀ ਮੈਨੂੰ ਆ ਬੁੱਕ 'ਚ ਵੀ, ਮੈਂ ਸਵਾ ਗੁਣ 'ਚ ਵੀ ਇਹ ਵਰਣਨ ਕੀਤਾ। ਫਿਰ ਮੈਂ ਗਾਹਾਂ ਨੂੰ ਨਾ ਕਿਸੇ ਨੂੰ ਕਰ ਲਈ, ਤੇਰਾ ਸੌਦਾ ਲਾ ਦੇਣਗੇ, ਅਤੇ ਚਲੋ। ਫਿਰ ਉਹਨੇ ਮੁਆਫ਼ੀ ਮੰਗੀ ਇਸ ਤਰ੍ਹਾਂ ਦੀ, ਮੈਂ ਤੁਹਾਨੂੰ ਦੱਸਦਾ। ਫਿਰ ਇੱਕ ਤੀਜੀ ਗੱਲ, ਮੈਂ ਫਰੀਦਕੋਟ ਨੂੰ ਜਾਂਦਾ ਸੀ, ਗੱਲ ਹੋਰ ਸੁਣ ਲਓ, ਹਰ ਥਾਂ ਵਰਤਦੀ ਹੈ। ਉਹ ਮੇਰੇ ਕਿਹੜੇ ਕਮਰੇ 'ਚ ਬੈਠੇ ਸੀ ਨਾ, ਕਮਰਾ ਆ ਗਿਆ ਮਤਲਬ ਹੈ ਕਿਹੜਾ, ਟ੍ਰੇਨ ਦਾ ਛੋਟਾ ਜਿਹਾ ਕਮਰਾ ਸੀ, ਉਹਦੇ 'ਚ ਇੱਕ ਸ਼ਰਾਰਤੀ ਜਿਹਾ ਸਮਾਗਮ ਮਤਲਬ ਹੁੰਦਾ ਸੀ, ਬੜਾ ਆਪਦੇ ਆਪ ਨੂੰ ਤਿੱਖਾ ਸਮਝਦਾ। ਉਹਨੇ ਮੇਰੇ ਸ਼੍ਰੀ ਸਾਹਿਬ ਦੇਖੀ, ਸ਼੍ਰੀ ਸਾਹਿਬ ਦੇਖ ਕੇ ਕੁਐਸਚਨ ਕਰਤਾ, ਕਹਿੰਦਾ ਇਹ ਗੱਲ ਹੈਗੀ ਹੈ ਜੇ ਦਸ਼ਮੇਸ਼ ਪਿਤਾ ਜੀ ਹੁਣ ਹੁੰਦੇ ਤਾਂ ਕਿਹੜਾ ਇਹ ਸ਼੍ਰੀ ਸਾਹਿਬ ਦਿੱਤੀ ਹੈ, ਹੁਣ ਉੱਥੇ ਪਿਸਟਲ ਹੁੰਦਾ। ਇੰਨੀ ਗੱਲ ਕਹੀ, ਜਦੋਂ ਇੰਨੀ ਗੱਲ ਉਹਨੇ ਕਹੀ, ਮੈਂ ਉੱਥੋਂ ਮੁੱਲਾਪੁਰ ਤੋਂ ਚੜ੍ਹ ਕੇ ਫਰੀਦਕੋਟ ਨੂੰ ਜਾ ਰਿਹਾ ਸੀ ਟ੍ਰੇਨ ਵਿੱਚ, ਇਹ ਮੇਰੇ ਨਾਲ ਵਰਤੀ। ਜਦੋਂ ਉਹਨਾਂ ਨੇ ਇੰਨੀ ਗੱਲ ਕਹੀ ਅਤੇ ਦੂਸਰੇ ਪੱਖ 'ਤੇ ਭਾਈ ਮੇਰੀ ਸ਼੍ਰੀ ਸਾਹਿਬ ਲਾਈ ਹੋਈ ਸੀ, ਲਵਾਈ ਹੋਈ ਸੀ, ਆ ਹੁਣ ਵੀ ਮੇਰੇ ਪਾਈ ਹੋਈ ਹੈ, ਇਹ ਇੰਨੀ ਤਿੱਖੀ ਹੈ ਪੂਰੀ ਲਵਾਈ ਹੋਈ ਹੈ, ਰਤੋਆਲ ਦੀ ਬਣੀ ਹੋਈ। ਜਿਸ ਵੇਲੇ ਇੰਨੀ ਗੱਲ ਕਹੀ ਮੈਂ ਉਹਨਾਂ ਨੂੰ ਕਿਹਾ, ਮੈਂ ਤੁਸੀਂ ਮੇਰੀ ਆ ਸ਼੍ਰੀ ਸਾਹਿਬ ਦੇਖ ਕੇ ਕਹਿੰਦੇ ਹੋ, ਮੈਂ ਪਹਿਲੀ ਗੱਲ ਤਾਂ ਤੁਸੀਂ ਕਿਹੜੀ ਇਹ ਗੱਲ ਕਹਿੰਦੇ ਹੋ ਵੀ ਦਸ਼ਮੇਸ਼ ਪਿਤਾ ਜੀ ਹੁੰਦੇ, ਉਹ ਹੁਣ ਹਾਜ਼ਰ ਨਾਜ਼ਰ ਹੀ ਨੇ, ਕਿਤੇ ਗਏ ਨਹੀਂ, ਹਰ ਥਾਂ ਹਾਜ਼ਰ ਨਾਜ਼ ਨੇ, ਉਹ ਅਕਾਲ ਪੁਰਖ ਦਾ ਰੂਪ ਨੇ। ਅਤੇ ਬਾਕੀ ਦੂਸਰੇ, ਮੈਂ ਤੂੰ ਆਹ ਸ਼੍ਰੀ ਸਾਹਿਬ 'ਤੇ ਗੱਲ ਕਹੀ ਹੈ ਨਾ, ਕਹਿੰਦਾ ਹਾਂ ਹਾਂ, ਕਹਿੰਦਾ ਇਹ ਜੰਗਾਲ ਲੱਗੀ ਹੋਊ ਨਿਕਲਣੀ ਨਹੀਂ, ਮੇਰੀ ਲਵਾਈ ਹੋਈ ਸੀ। ਮੈਂ ਫਿਰ ਹੌਲੀ ਦੇ ਕੇ ਜਦੋਂ ਕੱਢੀ ਬਾਹਰ, ਉਹ ਦੂਜਿਆਂ ਨੂੰ ਮੈਂ ਸਾਰਿਆਂ ਨੂੰ ਕਿਹਾ, ਮੈਂ ਵੀ ਦੇਖੋ ਇਹ ਭਾਈ ਹੁਣ ਇੱਧਰ ਮੇਰੇ ਕੋਲ ਅੰਗੂਠਾ ਕਰ ਦੇਵੇ, ਜੇ ਤਾਂ ਮੈਂ ਪਹਿਲੀ ਗੱਲ ਲਾ ਤਾ ਫਿਰ ਤਾਂ ਤੁਸੀਂ ਮੈਨੂੰ ਬਹਾਦਰੀ ਦਿਓ, ਜੇ ਪਹਿਲੀ ਗੱਲ ਨਾ ਲਿਆ ਤਾਂ ਮੈਨੂੰ ਜਿਹੜੀ ਜੀ ਕਰਦਾ ਸਜ਼ਾ ਦੇ ਦਿਓ, ਇਹਨੇ ਸ਼੍ਰੀ ਸਾਹਿਬ ਵਾਸਤੇ ਕਿਹਾ। ਅਤੇ ਬਾਕੀ ਪਿਸਟਲ ਤਾਂ ਪਤਾ ਨਹੀਂ ਉਹਦੇ 'ਚ ਪਊ, ਇਹ ਹਰ ਵਕਤ ਦਾ ਹਥਿਆਰ ਹੈ। ਜਦੋਂ ਇੰਨੀ ਗੱਲ ਕਹੀ ਕੰਬਣ ਲੱਗ ਗਿਆ ਉਹਨੇ, ਜਦੋਂ ਮੈਂ ਕੱਢਣ ਲੱਗ ਗਿਆ ਮੈਂ ਕਿਹਾ ਇਹ ਮੇਰੇ ਕੋਲ ਕਰੇ, ਮੈਂ ਹੁਣੇ ਇਹਦੀ ਅੰਗੂਠਾ ਸੈਕਿੰਡ 'ਚ ਲਾ ਦਿੰਦਾ, ਇਹ ਮੇਰੇ ਨਾਲ ਬੀਤੀ। ਫਿਰ ਮੁਆਫ਼ੀ ਮੰਗੀ, ਕਹਿੰਦਾ ਮੁਆਫ਼ ਕਰਨਾ ਜੀ, ਨਹੀਂ ਬਾਹਲਿਆਂ ਦੇ ਤਾਂ, ਮੈਨੂੰ ਬਾਹਲਿਆਂ ਦਾ ਨਹੀਂ ਪਤਾ ਤੇਰਾ। ਉਹਨੇ ਜਾਣੀ ਸ਼੍ਰੀ ਸਾਹਿਬ ਮੇਰੀ ਕਹਿ ਕੇ, ਕਹਿੰਦਾ ਨਿਕਲਣੀ ਨਹੀਂ, ਜੰਗਾਲ ਇਹਨੂੰ ਲੱਗੀ ਹੋਊ, ਹੁਣ ਮੇਰੀ ਲਵਾਈ ਹੋਈ ਸੀ,
ਇੱਥੇ ਬਡੂੰਦੀ ਇੱਕ ਵਾਰੀ ਉਹ ਗੱਡਾ ਪਾਸ ਹੋ ਗਿਆ, ਜੋਤ ਪਾਈ ਹੋਈ, ਉਹ ਦਿਆ ਸਿੰਘ ਜੀ ਦੀ ਮੈਂ ਗੱਲ ਤੁਹਾਨੂੰ ਕਰੀ ਹੈ, ਉਹਨੇ ਭੱਜ ਕੇ ਜਾ ਕੇ ਉਹ ਜੋਤ ਵੱਢਤੀ ਤਾਂ ਉਹ ਬੱਚਤ ਹੋ ਗਈ ਬੈਲਾਂ ਦੀ, ਉਹ ਨਿਕਲ ਗਿਆ ਨਹੀਂ ਉਹ ਗੱਡੇ ਵਿੱਚ। ਇਸ ਤਰ੍ਹਾਂ ਬਹੁਤ ਕੁਝ ਆਇਆ। ਬੁੱਕਲ ਦਾ ਕਿਹੜਾ ਹਥਿਆਰ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਹਰ ਵਕਤ। ਸੱਚੇ ਪਾਤਸ਼ਾਹ ਨੇ ਵੀ ਕਿਹੜੇ ਦੋ ਦੁਸ਼ਟ ਗਏ ਸੀ ਉੱਥੋਂ ਮਲੇਰਕੋਟਲੇ, ਤਾਂ ਤੁਹਾਨੂੰ ਪਤਾ ਹੀ ਹੈ, ਅਤੇ ਉਹ ਉੱਥੇ ਜਾ ਕੇ ਜਿਸ ਵੇਲੇ ਸੱਚੇ ਪਾਤਸ਼ਾਹ ਦੇ ਉਹ ਇੱਕ ਨੇ ਮਾਰਿਆ ਅਤੇ ਸੱਚੇ ਪਾਤਸ਼ਾਹ ਨੇ ਉਹ ਸ਼੍ਰੀ ਸਾਹਿਬ ਕੋਲ ਸੀ ਉਦੋਂ ਹੀ ਸੋਧਤਾ, ਦੂਜਾ ਜਦੋਂ ਭੱਜਣ ਲੱਗ ਗਿਆ ਉਹ ਸਿੰਘਾਂ ਨੇ ਸੋਧਤਾ, ਫਿਰ ਉਹਨਾਂ ਦੀ ਖੇਡ ਵਰਤਣੀ ਸੀ, ਫਿਰ ਉਹਨਾਂ ਦੇ ਜ਼ਖਮ ਤੁਹਾਨੂੰ ਪਤਾ ਹੀ ਹੈ, ਬਹਾਦਰ ਸ਼ਾਹ ਨੇ ਭੇਜਿਆ, ਫਿਰ ਉਹ ਕਰਿਆ, ਫਿਰ ਉਦੋਂ ਬਾਅਦ ਉਹ ਨਿਸ਼ਾਨੇ ਦਾ ਹੋਇਆ, ਉਹ ਖੇਡ ਉਹ ਆਪਦੀ ਸੀ, ਉਹਨਾਂ ਨੇ ਜਦੋਂ ਜਾਣਾ ਸੀ ਇਸ ਤਰ੍ਹਾਂ ਦਾ ਵੀ ਇਹ ਸ਼੍ਰੀ ਸਾਹਿਬ ਦੀ ਭਾਈ ਮੇਰੇ ਕੋਲ। ਇੱਕ ਵਾਰੀ ਮੈਂ ਕੁਮਾਰ ਹੱਡੀ ਨੂੰ ਜਾ ਰਿਹਾ ਸੀ, ਉਹ ਵੀ ਸੁਣ ਲਓ ਧਿਆਨ ਨਾਲ, ਤਾਂ ਇੱਕ ਮੈਨੂੰ ਭਾਈ ਕਹਿਣ ਲੱਗਾ, ਕਹਿੰਦਾ ਕਾਕਾ ਤੂੰ ਤਾਂ ਹਰੇ ਬੱਚਾ ਹੀ ਹੈ, ਤੂੰ ਹੁਣੇ ਕੀ ਇਹ ਮਤਲਬ ਹੈ ਵੀ ਇਹ ਆਹ ਕੀ ਬਣ ਗਿਆ ਤੂੰ। ਮੈਂ ਬੱਚੇ ਦਾ ਹਮ ਆਦਮੀ ਹਾਂ, ਇੱਕਦਮ ਹੀ ਪਤਾ ਕਿਹੜੇ ਵੇਲੇ ਹੁਕਮ ਆ ਜਾਣਾ। ਕਹਿੰਦਾ ਤੂੰ ਹੁਣੇ ਭਾਈ ਬਣਿਆ ਫਿਰਦਾ ਵੀ। ਇਸ ਤਰ੍ਹਾਂ ਬਾਹਲੇ ਲੋਕ ਤਾਂ ਕਹਿੰਦੇ ਨੇ ਵੀ ਕਿਹੜੇ ਗ੍ਰੰਥੀ ਨੇ ਜਾਂ ਕਿਹੜੇ ਪ੍ਰਚਾਰਕ ਨੇ, ਉਹੀ ਨੇ। ਇਹ ਨਹੀਂ ਪਤਾ ਵੀ ਇਹ ਤਾਂ ਹਰ ਇੱਕ ਸਿੱਖ ਦਾ ਜਿਹੜਾ ਕੋਈ ਅੰਮ੍ਰਿਤ ਛਕਦਾ ਉਹਨੂੰ ਸੱਚੇ ਪਾਤਸ਼ਾਹ ਭਾਈ ਹਥਿਆਰ ਬਖਸ਼ ਦਿੰਦੇ। ਪੰਜ ਕਕਾਰਾਂ ਵਿੱਚੋਂ ਸ਼੍ਰੀ ਸਾਹਿਬ ਇਸ ਤਰ੍ਹਾਂ ਦੀ ਹੈਗੀ ਹੈ। ਬਾਕੀ ਇੱਕ ਗੱਲ ਹੋਰ ਹੈ, ਸੱਚੇ ਪਾਤਸ਼ਾਹ ਨੇ ਹੁਣ ਕਿਹੜਾ ਤੁਸੀਂ ਇਹ ਧਿਆਨ ਆ, ਕੇਸ ਕੀ ਪੰਜਵਾਂ ਕਕਾਰ ਭਾਈ ਸੋਹਣੇ ਨੇ ਸਿੱਧ ਕੀਤਾ ਹੈ, ਕੇਸ ਨਹੀਂ, ਕੇਸ ਤਾਂ ਵਜਰ ਕ੍ਰਹਿਤਾਂ ਵਿੱਚ ਆ ਗਏ। ਚਾਰ ਵਜਰ ਕ੍ਰਹਿਤਾਂ ਨੇ ਕਿਹੜੀ ਕਿਹੜੀ ਕੇਸਾਂ ਦੀ ਸੰਭਾਲ ਲਈ ਕੇਸ ਕੀ ਹੈ, ਉਹ ਕੇਸ ਕੀ ਹੁਣ ਕਿਹੜੀ ਇੱਕ ਬੱਚੀ ਆਉਂਦੀ ਹੈ, ਉਹਦੀ ਰਹਿਤ ਵਹਿਤ ਠੀਕ ਹੈ, ਦਸਤਾਰਾ ਸਜਿਆ ਹੋਇਆ ਹੈ, ਕੇਸ ਕੀ ਸਜੀ ਹੋਈ ਹੈ, ਤਾਂ ਉਹਦੀ ਸਿਰ ਨਿਮ ਜਾਂਦੇ ਵੀ ਦਸ਼ਮੇਸ਼ ਪਿਤਾ ਦੀ ਬੱਚੀ ਆਉਂਦੀ ਹੈ। ਨਹੀਂ ਅੱਜ ਕੱਲ੍ਹ ਇੰਨੇ ਟੇਢੇ ਫੈਸ਼ਨ, ਉਹ ਸਾਨੂੰ ਨਹੀਂ ਪਤਾ ਵੀ ਹਿੰਦੂਆਂ ਦੀ ਲੜਕੀ ਹੈ ਜਾਂ ਮੁਸਲਮਾਨਾਂ ਦੀ ਕਿਹੜੀ ਹੈ। ਦੇਖੋ ਤੁਸੀਂ ਵੀ ਕਿਵੇਂ ਉਹ ਉਹਨਾਂ ਦੇ ਕੰਨਾਂ ਵਿੱਚ, ਹੁਣ ਪੰਥ ਦਾ ਹੁਕਮ ਹੈ ਨੱਕ ਕੰਨ ਛੇਦਣਾ ਵਿਵਰਜਤ ਹੈ। ਜਿਸ ਵੇਲੇ ਪੰਜ ਪਿਆਰੇ ਅੰਬਰ ਦੀ ਦਾਤ ਦਿੰਦੇ ਨੇ ਉਦੋਂ ਵੀ ਹੈ ਵੀ ਉਹ ਇਹੋ ਜਿਹਾ ਕੁਝ ਊਰਾ ਫਰਾ ਕਰਦੇ ਨੇ, ਇਹ ਸਾਰਾ ਮਨ ਮਤ ਹੈ ਗੁਰੂ ਦੀ ਕਿਰਪਾ ਦੇ ਨਾਲ। ਭਾਈ ਜਿਹੜਾ ਕੋਈ ਰਹਿਤ ਬਹਿਤ, ਹੁਣ ਬਹੁਤ ਬੀਬੀਆਂ ਨੇ ਗੁਰੂ ਦੀ ਕਿਰਪਾ, ਉਹਨਾਂ 'ਤੇ ਕੇਸੀਆਂ ਸਜਾਈਆਂ ਨੇ। ਆਹ ਕਿਹੜੇ ਹੁਣ ਅਮਰੀਕਾ ਵਿੱਚ ਨੇ ਸਿੰਘ ਗੁਰੂ ਦੀ ਕਿਰਪਾ ਨਾਲ, ਉਹ ਗੋਰਿਆਂ ਦੇ ਘਰੋਂ ਸਜੇ ਹੋਏ ਨੇ, ਉਹਨਾਂ 'ਤੇ ਤੁਸੀਂ ਦੇਖੋ ਕਿਵੇਂ ਕੇਸੀਆਂ ਸਜੀਆਂ ਹੋਈਆਂ ਨੇ। ਹੋਰ ਵੀ ਬਹੁਤ ਨੇ, ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਕਿਹੜੇ ਦੂਜੇ ਫੈਸ਼ਨ ਨੇ ਉਹ ਫੈਸ਼ਨਾਂ 'ਚ ਰੋੜੇ ਜਾਂਦੇ ਨੇ। ਉਹ ਭਾਈ ਸੋਹਣੇ ਨੇ ਲਿਖਿਆ ਵੀ ਆਪਦੇ ਆਪਦੀ ਅੱਗੇ ਇਹਨਾਂ ਨੇ ਦੂਜੇ ਹਿੰਦੂਆਂ ਦੀਆਂ ਦੂਜਿਆਂ ਦੀਆਂ ਲੜਕੀਆਂ ਵੀ ਬਚਾ ਕੇ ਘਰੇ ਘਰ ਮੋੜਦੇ ਸੀ ਵੀ ਆਪਦਾ ਵੀ ਨਹੀਂ ਇਹ ਸੰਭਾਲ ਕਰ ਸਕਣਗੇ ਫੈਸ਼ਨ 'ਚ। ਉਹ ਦਿੱਲੀ ਕੀ ਹੋਇਆ 84 ਦੇ ਵਿੱਚ, ਹੋਰ ਬਹੁਤ ਥਾਂ ਇਹ ਸਾਰੀ ਭਾਈ ਜੇ ਰਹਿਤ ਬਹਿਤ 'ਚ ਕਿਹੜੇ ਸਿੰਘ ਨੇ ਉਹਨਾਂ ਵੱਲ ਕੋਈ ਭੈੜੀ ਨਜ਼ਰ ਵੀ ਨਹੀਂ ਦੇਖਦਾ, ਉਦੋਂ ਡਰ ਲੱਗਦਾ ਵੀ ਇਹ ਇਹਦੇ ਅੰਦਰ ਤਾਂ ਸਪਰੇਟ ਹੋਊ ਸੱਚ ਦੀ ਵੀ ਇਹਨੂੰ ਮੈਂ ਕੁਝ ਨਾ ਕਹਾਂ। ਹੁਣ ਜਿਨ੍ਹਾਂ ਦੇ ਭਾਈ ਟੇਢੇ ਬਿੱਢੇ ਫੈਸ਼ਨ ਅੱਖਾਂ ਤੋਂ ਮਤਲਬ ਹੋਰ ਇਸ ਤਰ੍ਹਾਂ ਕਰੇ ਹੋਏ ਨੇ, ਉਹ ਕਿਹੜੀ ਰਹਿਤ ਬਹਿਤ ਹੈ। ਅਤੇ ਇਹ ਤਾਂ ਹੈ ਵੀ ਬੀਬੀਆਂ ਅਤੇ ਸਿੰਘਾਂ ਨੂੰ ਇੱਕੋ ਹੀ ਦਿੱਤੀ ਹੈ, ਸਾਰਿਆਂ ਨੂੰ ਰਹਿਤ ਕਿਹੜੀ ਦੱਸੀ ਹੈ, ਜਾਂ ਕਿ ਰਹਿਤ ਨੇ ਜਾਣੀ ਹੈ ਗੁਰਬਾਣੀ ਨੇ ਰੀਤ ਤਾਂ ਕਿ ਭੋਜਨ ਖਾਏ ਕਿ ਬਿਸਰੇ ਹਰ ਕੀ ਪ੍ਰੀਤ, ਕਿਹੜੀ ਰਹਿਤ ਬਹਿਤ ਦਿੱਤੀ ਹੈ ਭਾਈ। ਉਹ ਕਕਾਰਾਂ ਦੇ ਵਿੱਚ ਕੇਸਾਂ ਦੀ ਸਾਰੇ ਕਕਾਰ ਸਜਾਉਣ ਵਾਲੇ ਬਾਹਰੋਂ ਨੇ, ਕੰਘਾ ਹੈ, ਕੜਾ ਹੈ, ਕਿਰਪਾਨ ਹੈ, ਕਸ਼ਹਿਰਾ, ਕੇਸ ਕੀ ਕੇਸਾਂ ਦੀ ਸੰਭਾਲ ਹੈ, ਸਿੱਧੀ ਗੱਲ ਹੈ। ਪਰ ਇਹ ਢਿੱਲਤਾਈ ਐਸੀ ਵਰਤੀ ਹੈ, ਪਤਾ ਲੱਗਿਆ ਵੀ ਉਹ ਕਿਹੜਾ ਗੁਰਮੁਖ ਸਿੰਘ ਸੀ ਆਪਣੇ ਅਕਾਲ ਤਖ਼ਤ ਦਾ ਜਥੇਦਾਰ, ਉਹਦੇ ਘਰੋਂ ਢਿੱਲੀ ਸੀ, ਉਹਨਾਂ ਨੇ ਢਿੱਲਤਾਈ ਵਰਤਾਤੀ। ਜੇ ਢਿੱਲਤਾਈ ਵਰਤਾਤੀ ਬਸ ਗਾਹਾਂ ਉਸ ਤਰ੍ਹਾਂ ਕੰਮ ਚੱਲ ਪੈਂਦਾ ਵੀ ਕਿਹੜੇ ਇਸ ਤਰ੍ਹਾਂ ਦਾ ਭਾਈ ਕਿਹੜੇ ਰਹਿਤ ਬਹਿਤ 'ਚ ਗੁਰੂ ਦੀ ਹਰ ਵਕਤ ਦਾ ਹਥਿਆਰ ਹੈ ਇਹ ਕੋਲੇਜ ਹੈਗਾ, ਅਤੇ ਚੜ੍ਹਦੀ ਕਲਾ ਨਾਲ ਅਗਲਾ ਇਸ ਤਰ੍ਹਾਂ ਦਾ ਬੀਬੀਆਂ ਨੇ ਤਾਂ ਅਗਲੇ ਦਾ ਸਿਰ ਨਿਮ ਜਾਂਦਾ ਵੀ ਇਹ ਤਾਂ ਬੱਚੀ ਗੁਰਸਿੱਖ ਹੈ, ਚੜ੍ਹਦੀ ਕਲਾ, ਨਹੀਂ ਟੇਢੇ ਬਿੜਗੇ ਫੈਸ਼ਨ ਹੋਰ ਊਟ ਪਟਾਂਗ ਰੁੜੀ ਜਾਂਦੀ ਹੈ ਦੁਨੀਆ। ਪਰ ਸੱਚੇ ਪਾਤਸ਼ਾਹ ਨੇ ਆਪਦੇ ਬੱਚਿਆਂ ਨੂੰ ਤਾਂ ਭਾਈ ਆਪਦੀ ਰਹਿਤ ਬਹਿਤ ਦਿੱਤੀ ਹੈ, ਚੜ੍ਹਦੀ ਕਲਾ ਦਿੱਤੀ ਹੈ ਸੱਚੇ ਪਾਤਸ਼ਾਹ ਕਿਰਪਾ ਕਰਨ। ਅਸੀਂ ਸਾਰੇ ਵੀ ਜਿਹੜੇ ਹਾਂ ਗੁਰਸਿੱਖ ਬੱਚੇ ਬੱਚੀਆਂ ਰਹਿਤਬਾਨ ਚੜ੍ਹਦੀ ਕਲਾ ਵਿੱਚ ਪੰਜੀ ਕਕਾਰ ਬਾਹਰੋਂ ਧਾਰਨ ਵਾਲੇ ਨੇ, ਚਾਰੇ ਦੂਸਰੇ ਕਕਾਰ ਨੇ ਕਿਹੜੇ, ਇਹ ਵੀ ਹੈ ਕਕਾਰਾਂ ਵਿੱਚ ਭੁੱਲ ਵਕਸਾਉਂਦਾ, ਅਰਦਾਸ ਨਾਲ ਹੋ ਜਾਂਦਾ, ਜਿਹੜੀ ਵਜਰ ਕ੍ਰਹਿਤ ਹੁੰਦੀ ਹੈ ਉਹਦੇ ਨਾਲ ਫਿਰ ਅੰਮ੍ਰਿਤ ਛਕਣਾ ਪੈਂਦਾ ਵੀ ਇਸ ਤਰ੍ਹਾਂ ਦਾ ਕਰਕੇ ਜਿਹੜੀ ਇਹ ਹੈਗੀ ਹੈ ਵਜਰ ਕ੍ਰਹਿਤਾਂ ਵਿੱਚ ਕੇਸ ਆ ਗਏ, ਕੇਸਾਂ ਨੂੰ ਮੁੰਡਣਾ ਕਿਹੜਾ ਹੈਗਾ, ਅਤੇ ਬਾਕੀ ਕੇਸਾਂ ਦੀ ਸੰਭਾਲ ਲਈ ਕਕਾਰ ਹੈ ਇਸ ਤਰ੍ਹਾਂ ਦਾ। ਹਾਂਜੀ, ਬਾਕੀ ਕੋਈ ਸਾਡੇ ਬੱਚਿਆਂ ਨੂੰ, ਮੇਰੀ ਉਮਰ ਦੇ ਬੱਚੇ ਮੈਥੋਂ ਜਿਹੜੇ ਛੋਟੇ ਆ, ਉਹਨਾਂ ਬਾਰੇ ਕੋਈ ਸੰਦੇਸ਼ ਸਾਨੂੰ ਕੀ ਕਰਨਾ ਚਾਹੀਦਾ? ਹਾਂਜੀ, ਲੈਵਲ 'ਤੇ ਦੇਖੋ ਜੀ, ਸਮੁੱਚੇ ਤੌਰ 'ਤੇ ਗੁਰੂ ਦੀ ਕਿਰਪਾ ਦੇ ਨਾਲ ਭਾਈ
ਨਿੱਕੀਆਂ ਜਿੰਦਾਂ ਵੱਡੇ ਸਾਕੇ, ਜਦੋਂ ਮੈਂ ਸਕੂਲ 'ਚ ਪੜ੍ਹਾਉਂਦਾ ਸੀ ਇਹ ਜਦੋਂ ਆ ਜਾਣਾ ਨਾ ਇਹ ਨਿੱਕੀਆਂ ਜਿੰਦਾਂ ਵੱਡੇ ਸਾਕੇ, ਉਹ ਮੇਰੀ ਕਲਾਸ ਨੇ ਵੀ ਮੁਗਧ ਹੋ ਜਾਣਾ ਅਤੇ ਮੈਥੋਂ ਵੀ ਭੀੜ ਲੰਘ ਜਾਣੀ ਵੀ ਇਸ ਤਰ੍ਹਾਂ ਦਾ ਕਰਕੇ ਵੀ ਕਿਹੜੀ ਗੁਰੂ ਦੀ ਕਿਰਪਾ ਦੇ ਨਾਲ ਭਾਈ ਗੁਰੂ ਵਾਲਾ ਬਣਨਾ, ਫਿਰ ਉਹਦੇ 'ਤੇ ਪਹਿਰਾ ਦੇਣਾ, ਰਹਿਤ ਵਹਿਤ 'ਚ ਰਹਿਣਾ। ਕਿਹੜੇ ਨੌਜਵਾਨ ਬੱਚੇ ਬੱਚੀਆਂ ਛੋਟੇ ਉਮਰ ਦੇ ਨੇ ਸਾਰੇ, ਹੁਣ ਸਾਨੂੰ ਸਿੱਖਿਆ ਇੱਕੋ ਲੈਣੀ ਚਾਹੀਦੀ ਹੈ ਵੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਕਿੰਨੀ ਉਮਰ ਸੀ? 7 ਅਤੇ 9 ਸਾਲ। ਜਿਹੜੇ ਕਹਿੰਦੇ ਨੇ ਜੀ ਵੱਡੇ ਹੋ ਕੇ ਸੰਗੇ, ਵੱਡੇ ਹੋ ਕੇ ਕੋਈ ਗਰੰਟੀ ਹੈ ਵੀ ਬੱਚੇ ਕਿਹੜੇ ਹੈਗੇ ਨੇ? ਉਹਨਾਂ ਨੂੰ ਭਾਈ ਆਪਣਿਆਂ ਨੂੰ ਅੰਮ੍ਰਿਤਧਾਰੀ ਬਣਾਓ, ਗੁਰਸਿੱਖ ਰਹਿਤ ਬਹਿਤ ਚੜ੍ਹਦੀ ਕਲਾ ਹੋਵੇ, ਇੱਕੋ ਹੀ ਗੱਲ ਹੈ ਇਹ। ਜਿਹੜੇ ਗੁਰੂ ਦੀ ਰਹਿਤ ਬਹਿਤ ਨਾ ਰੱਖਦੇ ਨੇ ਉਹਨਾਂ ਨਾਲ ਗੁਰੂ ਦਾ ਪਿਆਰ ਹੈ, ਉਹਦੇ ਬੱਚੇ ਨੇ ਦਸਮੇਸ਼ ਪਿਤਾ ਦੇ ਉਹ। ਇਸ ਤਰ੍ਹਾਂ ਦਾ ਵੀ ਇਹ ਕਿਹੜੀ ਗੱਲ ਹੈਗੀ ਹੈ, ਕਿਹੜੀ ਉਹ ਠੇਕੇਦਾਰੀ ਹੁੰਦੀ ਹੈ ਨਾ ਵੀ ਵੱਡਾ ਹੋ ਕੇ ਜਾਂ ਹੋਰ ਵੱਡਾ ਬੁੱਢੇ ਹੋਣ ਦਾ ਕੋਈ ਪਤਾ ਨਹੀਂ, ਕਦੋਂ ਹੁਕਮ ਆ ਜਾਣਾ ਇਲਾਹੀ। ਵੀ ਇਸ ਕਰਕੇ ਜਦੋਂ ਮਨੁੱਖਾ ਜਨਮ ਮਿਲਿਆ, ਦੇਖੋ ਤੁਸੀਂ ਬਾਣੀ ਵਿੱਚ ਆਉਂਦਾ ਨਾ, ਆਇਓ ਸੁਣਨ ਪੜ੍ਹਨ ਕਹੋ ਬਾਣੀ, ਇਹਨੂੰ ਭੇਜਿਆ ਭਾਈ ਆਪਾਂ ਸੋਦਰ ਦਾ ਪਾਠ ਕਰਦੇ ਹਾਂ ਰੋਜ਼, ਉਹਦੇ ਵਿੱਚ ਦੇਖੋ ਭਾਈ ਪ੍ਰਾਪਤ ਮਾਨੁੱਖ ਦੇਹਰੀ ਆ, ਗੋਬਿੰਦ ਮਿਲਣ ਕੀ ਹੈ ਤੇਰੀ ਬਰੀ ਆ, ਅਬਰ ਕਾਜ ਤੇਰਾ ਕਿਤੇ ਨਾ ਕਾਮ ਮਿਲ, ਸਾਧ ਸੰਗਤ ਭੱਜ ਕੇਵਲ ਨਾਮ, ਸਰੰਗ ਜਾਮ ਲਾਗ ਭਾਵ ਜਲ ਤਰਨ ਕਹਿ, ਜਨ ਬਿਰਥਾ ਜਾਤ ਰੰਗ ਮਾਇਆ ਕਹਿ ਰਹੋ, ਜਬ ਤਬ ਸੰਜਮ ਧਰਮ ਨ ਕਮਾਇਆ ਸੇਵਾ ਸਾਧਨ ਜਾਣਿਆ ਹਰਾਇਆ, ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰਾਖੋ ਸ਼ਰਮਾ। ਸੱਚੇ ਪਾਤਸ਼ਾਹ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਗੁਰਸਿੱਖੀ ਬਖਸ਼ਣ, ਭਾਵੇਂ ਛੋਟੇ ਬੱਚੇ ਨੇ ਉਹਨਾਂ 'ਤੇ ਤਾਂ ਜਿਹੜੀਆਂ ਕੈਲਾਂ ਹੁੰਦੀਆਂ ਨੇ ਉਹਨੂੰ ਆਪਾਂ ਜਦੋਂ ਪਿਉਂਦ ਚੜ੍ਹਾਉਂਦੇ ਹਾਂ ਬੇਰੀ ਨੂੰ, ਉਹ ਨਰਮ ਨੂੰ ਕਿੰਨੀ ਚੜ੍ਹਦੀ ਹੈ। ਜਿਹੜੇ ਬਚਪਨ ਦੇ ਵਿੱਚ ਛੋਟੀ ਉਮਰ ਦੇ ਵਿੱਚ ਗੁਰੂ ਵਾਲੇ ਬਣ ਜਾਂਦੇ ਨੇ, ਬਾਣੀ ਪੜ੍ਹਦੇ ਨੇ ਅਤੇ ਬਾਣੀ ਸੁਣਦੇ ਨੇ, ਉਹਦੇ 'ਤੇ ਅਮਲ ਕਰਦੇ ਨੇ। ਹਾਂ ਪਰ ਇੱਕ ਗੱਲ ਜ਼ਰੂਰ ਹੈ, ਸੱਚੇ ਪਾਤਸ਼ਾਹ ਦਾ ਹੁਕਮ ਹੈ, ਸੱਚਾ ਸਤਿਗੁਰ ਕਿਹਾ ਕਰੇ ਜੋ ਸਿੱਖਾਂ ਮੈਂ ਚੂਕ, ਅੰਧੇ ਇੱਕ ਨਾ ਲਾਗੇ ਜੋ ਬਾਂਸ ਵਜਾਈਏ ਫੂਕ। ਜੇ ਬਾਣੀ ਸੁਣਨੀ ਹੈ ਪੜ੍ਹਨੀ ਹੈ ਅਮਲ ਨਹੀਂ ਕਰਨਾ, ਫਿਰ ਉਹਦਾ ਲਾਭ ਕੋਈ ਨਹੀਂ ਹੈਗਾ। ਸੱਚਾ ਸਤਿਗੁਰ ਸੇ ਇੱਕ ਥਾਂ ਹੁਕਮ ਆਉਂਦਾ, ਸੇਵਕ ਸਿੱਖ ਪੂਜਣ ਸਭ ਆਵੇ, ਸਭ ਗਾਵੇ ਹਰ ਹਰ ਉਤਮ ਬਾਣੀ, ਗਾਵਿਆ ਸੁਣਿਆ ਤਿਨਕਾ ਹਰ ਥਾਂ ਪਾਵੈ, ਜਿਨ ਸਤ ਸਤ ਕਰ ਮਾਨੀ। ਇਸ ਤਰ੍ਹਾਂ ਮੈਂ ਤੁਹਾਨੂੰ ਦੱਸਦਾ ਆਪ ਬੀਤੀ ਇੱਕ ਗੱਲ ਹੋਰ। ਮੇਰੇ ਬਾਬਾ ਜੀ ਸਾਧਾਂ ਦੇ ਉਪਾਸ਼ਕ ਸੇ, ਧੋਤੀ ਪਾਉਂਦੇ ਹੁੰਦੇ, ਉਹ ਕਹਿੰਦੇ ਭਾਈ ਬਾਣੀ ਪੜ੍ਹੀ ਹੋਈ ਸੀ ਸਾਧਾਂ ਕੋਲੋਂ, ਕਹਿੰਦੇ ਭਾਵੇ ਲਾਭੇ ਕੇਸ ਕਰ ਭਾਵੇ ਘਰ ਮੁੜਾਏ, ਕਹਿੰਦੇ ਕੋਈ ਫਰਕ ਨਹੀਂ ਪੈਂਦਾ, ਅਤੇ ਦੂਸਰੇ ਪੱਖ 'ਤੇ ਭਾਵੇਂ ਵੀ ਕੇਸ ਰੱਖੋ ਜਾਂ ਨਾ ਰੱਖੋ। ਫਿਰ ਭਾਈ ਭਾਈ ਵੀਰ ਸਿੰਘ ਦਾ ਜਦੋਂ ਥੋੜ੍ਹੀ ਜਿਹੀ ਸੂਝ ਆਈ ਅੰਮ੍ਰਿਤ ਛਕਿਆ, ਇਹਦੇ ਬਾਰੇ ਜਦੋਂ ਫਿਰ ਦੱਸੋ ਤੁਸੀਂ, ਇੱਕ ਬੰਦਾ ਇੱਕ ਥਾਂ ਕਹਿੰਦਾ ਵੀ ਭਾਈ ਸ਼ਰਾਬ ਨਾ ਪੀਵੋ, ਦੂਜੇ ਥਾਂ ਕਹਿੰਦਾ ਜਾ ਕੇ ਇਸ ਤਰ੍ਹਾਂ ਦਾ, ਅਤੇ ਅਗਲਾ ਕਹਿੰਦਾ ਇਹਦੀ ਕੋਈ ਕੀਮਤ ਹੈ? ਉੱਥੇ ਐਂ ਕਹਿੰਦਾ ਸੀ। ਹੁਣ ਕਬੀਰ ਸਾਹਿਬ ਵੀ ਗਾਹਾਂ ਕਹਿੰਦੇ ਨੇ, ਕਬੀਰ ਮਨ ਮੁੰਡਿਆ ਨਹੀਂ ਕੇਸ ਮੁੰਡਾਏ ਕਾਏ, ਜੋ ਕੁਛ ਕੀਆ ਸੋ ਮਨ ਕੀਆ ਮੁੰਡਾ ਮੂੰਡ ਜਾਏ। ਫਿਰ ਭਾਈ ਉਹ ਭਾਵੇ ਲਾਂਭੇ ਕੇਸ ਕਰ ਭਾਵੇ ਘਰ ਮੁੰਡਾਏ, ਇਹਦੇ ਅਰਥ ਵੀ ਧਿਆਨ ਨਾਲ ਸੁਣੋ। ਜਿਹੜੇ ਕੁਦਰਤ ਨੇ ਕੇਸ ਦਿੱਤੇ ਨੇ ਉਹਦਾ ਮੰਡਣਾ ਹੈ, ਖੰਡਨ ਨਹੀਂ ਹੈਗਾ। ਕੇਸਾਂ ਨੂੰ ਲੰਬੇ ਕਿਵੇਂ ਕਰਨਾ ਹੈ? ਜਟਾਂ ਲਾਉਣੀਆਂ ਨੇ, ਲਾਉਂਦੇ ਨੇ ਸਾਧ ਕਿੰਨੀਆਂ ਕਿੰਨੀਆਂ, ਜਟਾਂ ਲਾਉਣੀਆਂ ਜਾਂ ਮਨਾਉਣੇ ਦੋਨਾਂ ਨੂੰ, ਜਿੱਥੇ ਕਿਹਾ ਨਾ ਕਬੀਰ ਸਾਹਿਬ ਕਹਿੰਦੇ ਨੇ ਭਾਵੇਂ ਲਾਂਭੇ ਕੇਸ ਕਰ ਭਾਵੇਂ ਘਰ ਮੁੜਾਏ, ਇਹ ਗੁਰੂ ਦੀ ਕਿਰਪਾ ਦੇ ਨਾਲ ਇਹ ਤੋਂ ਗਾਹਾਂ ਜਾ ਕੇ ਕਬੀਰ ਸਾਹਿਬ ਵੀ ਇਹ ਕਹਿੰਦੇ ਨੇ ਮਨ ਮੁੰਡਿਆ ਨਹੀਂ। ਉਹਦਾ ਅਰਥ ਇਹ ਬਣਦਾ, ਭਾਈ ਵੀਰ ਸਿੰਘ ਨੇ ਵੀ ਦੇਖ ਇਹਦੇ ਵਿੱਚ ਅਰਥ ਦੱਸੇ ਨੇ ਵੀ ਅਸਲੀ ਕੇਸਾਂ ਨੂੰ ਖੰਡਨ ਨਹੀਂ ਕੀਤਾ, ਉਹਨਾਂ ਨੂੰ ਜਟਾਂ ਲਾ ਕੇ ਵਧਾ ਲੈਣੇ ਅਤੇ ਬਾਕੀ ਜਾਂ ਅਸਲੀ ਨੂੰ ਮੁੰਡ ਦੇਣਾ, ਇਹ ਇਹ ਮਨ ਮੱਤ ਹੈ, ਇਹ ਵਜਰ ਕੁਰਹਿਤ ਹੈ ਇਸ ਤਰ੍ਹਾਂ ਦਾ। ਬਈ ਭਾਈ ਇਹ ਕਿਹੜੀ ਕੀ ਹੈ ਵੀ ਜਿਹੜੇ ਛੋਟੇ ਬੱਚੇ ਨੇ ਉਹਨਾਂ 'ਤੇ ਜ਼ਿਆਦਾ ਰੰਗ ਚੜ੍ਹਦਾ, ਤੁਹਾਨੂੰ ਪਤਾ ਹੀ ਆ ਆਪਾਂ ਉੱਥੇ ਪਤਾ ਜੋ ਬੇਰੀ ਨੂੰ ਪਿਉਂਦ ਕਰਨਾ ਉਹ ਨਰਮ ਕੈਲ ਨੂੰ ਹੁੰਦਾ ਵੀ ਜਿਹੜੇ ਬਚਪਨ ਜਿਹਨਾਂ ਨੂੰ ਭਾਈ ਅੰਮ੍ਰਿਤ ਦੀ ਦਾਤ ਮਿਲ ਗਈ ਗੁਰਸਿੱਖ ਬਣ ਗਏ, ਫਿਰ ਉਹ ਡੋਲਦੇ ਥੋੜ੍ਹੇ ਨੇ ਵੀ ਇਸ ਕਰਕੇ ਭਾਈ ਜਿਹੜੇ ਬੱਚੇ ਨੇ ਉਹਨਾਂ ਨੂੰ ਤਾਂ ਉਦੋਂ ਵੀ ਜ਼ਰੂਰੀ ਹੈ ਵੀ ਉਹ ਜਦੋਂ ਅੰਮ੍ਰਿਤ ਛਕਣਗੇ ਗੁਰੂ ਵਾਲੇ ਬਣ ਗਏ, ਫਿਰ ਉਹ ਚੜ੍ਹਦੀ ਕਲਾਈ ਉਹਨਾਂ ਦੀ ਜ਼ਿੰਦਗੀ ਰਹੂ, ਜਿੱਥੇ ਵੀ ਜਾਣਗੇ ਭਲਾਈ ਭਲਾ, ਉਹਨਾਂ ਨੂੰ ਕੋਈ ਖਤਰਾ ਨਹੀਂ ਕਿਸੇ ਤਰ੍ਹਾਂ ਦਾ। ਠੀਕ ਹੈ, ਬਾਕੀ ਭਾਈ ਜੀਵਨ ਸਿੰਘ ਵਗੈਰਾ ਜਿਹੜੇ ਬਾਕੀ ਹੋਰ ਸਿੰਘ ਸੀਗੇ ਪੁਰਾਣੇ, ਦੇਖੋ ਤੁਸੀਂ ਗੱਲ ਹੋਰ ਹੈ, ਇੱਥੇ ਤੁਹਾਨੂੰ ਪਤਾ ਹੋਊ ਵੀ ਜਿਸ ਵੇਲੇ ਆ ਖਾਲਸਾ ਸਕੂਲ ਰੰਭਿਆ, ਮੈਂ ਤੁਹਾਨੂੰ ਦੱਸਦਾ ਵੀ ਮੇਰੇ ਕੋਲ ਫਿਰ ਉੱਥੇ ਮੈਂ ਬੇਰੀ ਤੋੜ ਕੇ ਆਇਆ ਬਲਵੰਤ ਸਿੰਘ ਅਤੇ ਆਪਣੇ ਮਲਕ ਸਾਹਿਬ ਸੁਣੀਏ ਪਹੁੰਚੇ ਘਰੇ, ਉਹ ਕਹਿੰਦੇ ਆਪਾਂ ਗੁਰੂ ਦੀ ਕਿਰਪਾ ਨਾਲ ਇੱਥੇ ਖਾਲਸਾ ਸਕੂਲ ਰੰਭਣਾ ਅਤੇ ਅਖੰਡ ਪਾਠ ਸਮਾਗਮ ਕਰਾਉਣਾ ਵੀ ਤੁਸੀਂ ਉਹਦੇ 'ਚ ਤੁਹਾਨੂੰ ਐਜ ਏ ਪੰਜਾਬੀ ਟੀਚਰ ਰੱਖਣਾ।
ਕਿਉਂ ਬਲਵੰਤ ਸਿੰਘ ਦੇ ਪਿੰਡ ਮੈਂ ਪੜ੍ਹਾਇਆ, ਇਹਨੂੰ ਪਤਾ ਸੀ ਵੀ ਮੇਰੇ ਮਾਸੜ ਜੀ ਨੇ ਕਿਹੜੇ ਇਹ ਵੀ ਇਸ ਤਰ੍ਹਾਂ ਦਾ ਕਰਕੇ ਗੁਰੂ ਦੀ ਕਿਰਪਾ ਦੇ ਨਾਲ ਉੱਥੇ ਇਹਨਾਂ ਦੇ ਰਿਜ਼ਲਟ ਟੋਪ ਦੇ ਹੁੰਦੇ ਸਾਰੇ, ਇਰਦ ਗਿਰਦ ਨਾਲ ਵੀ ਇਹਨਾਂ ਨੂੰ ਇੱਥੇ ਰੱਖੀਏ। ਜਦੋਂ ਮੈਂ ਇਹਨਾਂ ਦੇ ਬੈਠੇ ਬੈਠੇ ਹੀ ਠੇਕੇਦਾਰ ਨੂੰ ਫੋਨ ਕਰਤਾ, ਜਿਹਨੇ ਪਿੱਕ ਕਰਨਾ ਸੀ ਉਹਨੂੰ ਕਰਤਾ ਵੀ ਮੈਂ ਭਾਈ ਮੈਂ ਕੱਲ੍ਹ ਨੂੰ ਨਹੀਂ ਆਉਣਾ, ਅਸੀਂ ਖਾਲਸਾ ਸਕੂਲ ਰੰਭਣਾ ਇੱਥੇ, ਮੈਂ ਉੱਥੇ ਅਜੇ ਪੰਜਾਬੀ ਟੀਚਰ ਕੰਮ ਕਰਨਾ। ਇਹ ਹੁਣ ਕਿਹੜੇ ਇਹਦੇ ਬਾਰੇ ਮੈਂ ਤੁਹਾਨੂੰ ਦੱਸਾਂ ਵੀ ਜਿਸ ਵੇਲੇ ਅਖੰਡ ਪਾਠ ਹੋਇਆ, ਕਿਰਾਏ 'ਤੇ ਲਿਆ, ਉੱਥੇ ਅਖੰਡ ਪਾਠ ਆਰੰਭ ਹੋ ਗਿਆ ਤਾਂ ਉਹਦਾ ਭੋਗ ਜਦੋਂ ਪਿਆ ਤਾਂ ਉਹ ਦਾਸ ਨੂੰ ਸੇਵਾ ਮਿਲ ਗਈ, ਰੌਲ ਮੇਰੀ ਸੀ। ਭਾਈ ਜੀਵਨ ਸੋਹਣੀਆਂ ਨੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅਰਦਾਸ ਕਰੀ ਸਮਾਪਤੀ ਵੇਲੇ, ਉਦੋਂ ਫਿਰ ਸੱਚੇ ਪਾਤਸ਼ਾਹ ਨੇ ਭਾਈ ਹੁਕਮ ਬਖਸ਼ਿਆ ਧਨਾਸਰੀ ਮਹੱਲਾ ਪੰਜਵਾਂ, ਜਿਸ ਨੂੰ ਭਾਈ ਭੋਗ ਪਿਆ, ਭੋਗ ਦੀ ਸੇਵਾ ਤਾਂ ਮੇਰੇ ਕੋਲ ਮੇਤੋਂ ਲਈ ਗੁਰੂ ਨੇ, ਇਹਨਾਂ ਨੇ ਅਰਦਾਸ ਕਰੀ ਅਤੇ ਫਿਰ ਉਹ ਹੁਕਮ ਆਇਆ ਸੱਚੇ ਪਾਤਸ਼ਾਹ ਧਨਾਸਰੀ ਮਹੱਲਾ ਪੰਜਵਾਂ, ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਧ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋਲ ਸਾਸ ਸਾਸ ਪਰਤ ਪਾਲੇ, ਪਰ ਉਸ ਨੂੰ ਲਾਗ ਰਿਹਾ ਮੇਰਾ ਚੀਤ ਆਦ ਅੰਤ ਪਰ ਸਦਾ ਸਹਾਈ ਧੰਨ ਹਮਾਰਾ ਮੀਤ ਰਹਾਓ, ਮਨ ਬਿਲਾਸ ਪਏ ਸਾਹਿਬ ਅਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ ਭਰਪੂਰਨ ਪੈ ਜਰਖਾਈ, ਇਹ ਹੁਕਮ ਆਇਆ। ਉਦੋਂ ਬਾਅਦ ਮੈਂ ਤੁਹਾਨੂੰ ਦੱਸਦਾ ਵੀ ਜਿਵੇਂ ਸੱਤ ਹੁੰਦਾ ਰਾਸ ਗੁਰਦੁਆਰੇ, ਉਦੋਂ ਕਾਲ ਤਖ਼ਤ ਵਾਲਾ ਹੁਕਮ ਨਹੀਂ ਸੀ, ਇਹ ਉਦੋਂ ਦੀ ਗੱਲ ਹੈ। ਉੱਥੇ ਇਕੱਠੇ ਹੋਏ ਬੈਠੇ, ਮੈਂ ਵੀ ਵਿੱਚ ਬੈਠਾ, ਉੱਥੇ ਫਿਰ ਗੱਲਾਂ ਚੱਲਦੀਆਂ ਕਿਹਾ ਵੀ ਇਹਨਾਂ ਭਾਈ ਸਕੂਲ ਚਾਲੂ ਕਰਿਆ ਅਤੇ ਵੀ ਉਹ ਚੱਲੂਕ ਨਹੀਂ ਅੱਡੋ ਅੱਡੀ ਕਰ, ਮੈਂ ਠੋਕ ਕੇ ਕਿਹਾ ਮੈਂ ਚੜ੍ਹਦੀ ਕਲਾ ਵਿੱਚ ਚੱਲੂ ਚ, ਅਤੇ ਬਾਕੀ ਉਹਨਾਂ ਨੂੰ ਮੈਂ ਕਿਹਾ ਵੀ ਆਹ ਹੁਕਮ ਆਇਆ ਸੀ। ਤਾਂ ਇੱਕ ਭਾਈ ਉਹ ਟੀਚਰ ਹੀ ਸੀ ਇੱਧਰ ਖਮਨੀ ਕਿਹੜੇ ਇਲਾਕੇ ਦਾ, ਉਹ ਕਹਿੰਦਾ ਹੁਕਮ ਦਾ ਕੀ ਹੁੰਦਾ, ਹੁਕਮ ਦਾ ਕੱਢਿਆ ਕਢਾਇਆ ਹੁੰਦਾ। ਜਦੋਂ ਇੰਨੀ ਗੱਲ ਉਹਨੇ ਕਹੀ, ਮੈਂ ਕਿਹਾ ਤੁਸੀਂ ਸਾਰਿਆਂ ਨੂੰ ਨਹੀਂ ਕਹਿ ਸਕਦੇ, ਕੋਈ ਕੋਈ ਹੋ ਬੰਦਾ ਇਹੋ ਜਿਹਾ ਕਿਹੜਾ ਘਰਦਿਆਂ ਨੂੰ ਖੁਸ਼ ਕਰਨ ਕਰਕੇ ਹੁਕਮ ਇਸ ਤਰ੍ਹਾਂ ਦਾ ਕੱਢ ਲਵੇ, ਪਰ ਮੈਂ ਤਾਂ ਸਾਰੀ ਜ਼ਿੰਦਗੀ ਮੈਂ ਆਹ ਹੁਕਮ ਆਇਆ ਅਤੇ ਭੋਗ ਮੈਂ ਪਾਇਆ, ਹੁਕਮ ਮੈਂ ਲਿਆ। ਫਿਰ ਕਹਿੰਦਾ ਜੇ ਤੁਸੀਂ ਲਿਆ ਤਾਂ ਠੀਕ ਹੈ, ਅਤੇ ਉਹਦੇ ਮਨ 'ਤੇ ਆਇਆ। ਫਿਰ ਇਸ ਤਰ੍ਹਾਂ ਮੈਂ ਤੁਸੀਂ ਦੂਜਿਆਂ ਨੂੰ ਵੀ ਸਾਰਿਆਂ ਨੂੰ ਨਹੀਂ ਦੇ ਸਕਦੇ, ਕੋਈ ਐਸਾ ਗ੍ਰੰਥ ਹੀ ਹੁੰਦਾ ਹੈ ਕਿਹੜਾ ਵੀ ਘਰਦਿਆਂ ਨੂੰ ਘਰੇ ਖੁਸ਼ ਕਰਨ ਕਰਕੇ ਕੱਢ ਲਵੇ, ਨਹੀਂ ਸਾਰੇ ਇਸ ਤਰ੍ਹਾਂ ਲੈਂਦੇ ਨੇ ਮੈਂ ਜ਼ਿੰਦਗੀ। ਫਿਰ ਕਹਿੰਦਾ ਠੀਕ ਹੈ, ਇਹ ਤੁਹਾਨੂੰ ਮੈਂ ਦੱਸਾਂ ਵੀ ਇਸ ਤਰ੍ਹਾਂ ਦੀ ਖੇਡ ਬਣੀ। ਫਿਰ ਉਦੋਂ ਬਾਅਦ ਭਾਈ ਇੱਥੇ ਕਿਹੜਾ ਖਾਲਸਾ ਸਕੂਲ, ਇੱਕ ਤਾਂ ਉਹ ਆਪਣੇ ਪ੍ਰਿੰਸੀਪਲ ਸੀ, ਕੀ ਨਾਮ ਸੀ ਉਹਨਾਂ ਦਾ, ਗੁਰਦਿਆਲ ਸਿੰਘ ਨੀਲ, ਇੱਕ ਉਹ ਇੱਕ ਦਾਸ, ਅਤੇ ਮੈਂ ਫਿਰ ਉੱਥੇ ਮੇਰੇ ਮਨ 'ਚ ਇਹ ਗੱਲ ਆਈ ਬਈ ਤੈਨੂੰ ਮੈਨੂੰ $1,000 ਦਿੰਦੇ ਸੀ, ਬਈ ਇੰਨਾ ਚਿਰ 32-33 ਸਾਲ ਪੜ੍ਹਾਇਆ, ਉੱਥੇ ਤਨਖਾਹਾਂ ਲਈਆਂ ਨੇ, ਇੱਥੇ ਧੇਲਾ ਨਹੀਂ ਲੈਣਾ, ਅਤੇ ਇਹ 1,000 ਮੈਨੂੰ ਦਿੰਦੇ ਸੀ, ਸਾਈਨ ਕਰਾ ਲੈਣੇ, ਉਹ ਦੂਸਰੇ ਪਾਸੇ ਉਦੋਂ ਹੀ ਉਹ ਡੋਨੇਸ਼ਨ 'ਚ ਫੜ ਲੈਂਦੇ ਸੀ। ਗੁਰਦਿਆਲ ਸਿੰਘ ਬੜੇ ਪ੍ਰਸੰਨ ਹੋਏ, ਕਹਿੰਦੇ ਠੀਕ ਹੈ, ਗੁਰੂ ਦੀ ਕਿਰਪਾ ਦੇ ਨਾਲ ਫਿਰ ਜਿੰਨਾ ਚਿਰ ਇੱਥੇ ਇਸ ਤਰ੍ਹਾਂ ਦੀ ਇਹ ਸੇਵਾ ਰਹੀ। ਫਿਰ ਭਾਈ ਕਈ ਘਰਾਂ 'ਤੇ ਜਾਂਦੇ ਸੀ, ਉਹ ਅਗਲਾ ਭੇਜਦਾ ਨਹੀਂ ਸੀ ਵੀ ਇਹ ਚੱਲੂ ਕਿ ਨਹੀਂ, ਇਸ ਤਰ੍ਹਾਂ ਦਾ ਹੈਗਾ ਸੀ। ਪਹਿਲੇ ਸਾਲ ਫਿਰ ਗੁਰੂ ਦੀ ਕਿਰਪਾ ਨਾਲ ਸਮਝ ਲਓ ਤੁਸੀਂ 86 ਵਿੱਚ ਰੰਭਿਆ, ਅਤੇ ਉਦੋਂ ਫਿਰ 40-50 ਬੱਚੇ ਹੋਏ, ਅਤੇ ਦਾਸ ਨੇ ਫਿਰ ਜਿੰਨਾ ਚਿਰ ਭਾਈ ਸੇਵਾ ਕਰੀ ਗੁਰੂ ਦੀ ਕਿਰਪਾ ਨਾਲ, ਅਤੇ ਤੁਰ ਕੇ ਜਾਣਾ, ਅਤੇ ਸਾਰਾ ਉਸ ਤਰ੍ਹਾਂ ਦਾ ਇੱਥੇ ਸਰੀ 'ਚ ਵੈਨਕੂਵਰ 'ਚ ਹੀ ਰਹਿੰਦੇ ਸੀ, ਅਤੇ ਦੂਸਰੇ ਪੱਖ 'ਤੇ ਨੀਲ ਉਹਨਾਂ ਨੇ ਵੀ ਨਹੀਂ ਲਈ ਪੇ, ਅਤੇ ਦਾਸ ਨੇ ਵੀ ਨਹੀਂ ਲਈ ਕਿੰਨਾ ਚਿਰ ਸੇਵਾ ਕਰੀ ਗੁਰੂ ਦੀ ਕਿਰਪਾ ਨਾਲ। ਉਦੋਂ ਬਾਅਦ ਤੁਸੀਂ ਦੇਖ ਲਓ ਅੱਜ ਗੁਰੂ ਦੀ ਕਿਰਪਾ ਦੇ ਨਾਲ 3,000 ਤੋਂ ਉੱਪਰ ਬੱਚੇ ਨੇ, ਆਪਦੀਆਂ ਬਿਲਡਿੰਗਾਂ ਨੇ, ਸਾਰੀ ਵਡਿਆਈ। ਉਹ ਹੁਕਮ ਆਰੰਭ ਵਿੱਚ ਇਹ ਆਇਆ ਸੀ ਔਖੀ ਘੜੀ ਨਾਲ ਦੇਖਣ ਦੇ, ਵੀ ਇਹ ਕਿੰਨੀ ਵੱਡੀ ਬਖਸ਼ ਹੋਈ ਹੈ। ਭਾਈ ਜੀਵਨ ਸੋਹਣੀਆਂ ਨੂੰ ਜੇ ਕਹਿ ਦਈਏ ਵੀ ਕਿਹੜੇ ਇਹ ਖਾਲਸਾ ਸਕੂਲ ਦੇ ਅਤੇ ਖਾਲਸਾ ਕ੍ਰੈਡਿਟ ਯੂਨੀਅਨ ਦੇ ਜਿਹੜੇ ਮਤਲਬ ਹੈ ਬਾਨੀ ਅਸਲ ਵਿੱਚ ਜਿਹੜੇ ਹੈਗੇ ਨੇ ਉਹ ਭਾਈ ਜੀਵਨ ਸੋਹਣੀ ਨੇ, ਉਹਨਾਂ ਦੇ ਕਿੱਡੀ ਵੱਡੀ ਖੇਡ ਸੀ ਗੁਰੂ ਦੀ ਕਿਰਪਾ ਨਾਲ। ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ, ਆਪਣੇ ਘਰ ਅਖੰਡ ਪਾਠ ਸਮਾਗਮ ਹੁੰਦਾ ਸੀ, ਉੱਥੇ ਕਿਹੜਾ ਟਰੱਸਟ ਫਰਵਾਲੀ ਆ, ਉਦੋਂ 2 ਕੁ ਪੇਜ ਸੀ ਉਹਦੇ ਮਤਲਬ ਸਿਲੇਬਸ ਦੇ, ਉਹ ਭਾਈ ਸਿੰਘ ਨੂੰ ਮੈਂ ਇੱਕੋ ਗੱਲ 'ਤੇ ਕਹੇ ਵੀ ਆਹ ਦੇਖੋ ਜੀ, ਉਹ ਇੰਨੇ ਖੁਸ਼ ਹੋਏ, ਕਹਿੰਦੇ ਮੈਂ ਤਾਂ ਇਹਦੇ 'ਚ ਲੱਖ ਪਾਉਣਾ। ਉਦੋਂ ਪਹਿਲਾਂ ਮੈਂ ਆਪਦੇ ਅਸੀਂ ਦੁਨਾਂ ਨੇ ਜੋ ਕਾਢੀ ਸਾਡੀ ਆਪਦੀ ਪੇ ਸੀ ਜਾਂ ਜ਼ਮੀਨ ਦੀ ਸੀ ਵੀ ਕਿਸੇ ਬੱਚੇ ਤੋਂ ਵੀ ਇੱਕ ਧੇਲਾ ਨਹੀਂ ਲੈਣਾ, ਅਤੇ ਮੇਰੇ ਮਨ 'ਚ ਭਾਈ ਜੀਵਨ ਸਿੰਘ ਦਾ ਇੰਨਾ ਅਸਰ ਸੀ, ਤੁਸੀਂ ਦੇਖ ਲਓ ਧਿਆਨ ਨਾਲ। ਜਦੋਂ ਉਹਨਾਂ ਨੇ ਕਿਹਾ ਇਹ ਗੱਲ ਕਹੀ ਕਿ ਨਾ ਉਹ ਪੜ੍ਹ ਕੇ ਵੀ ਮੈਂ ਤਾਂ ਲੱਖ ਪਾਉਣਾ, ਇੱਕ ਮਿੰਟ 'ਚ ਮੇਰੇ ਖਿਆਲ ਬਦਲ ਗਏ। ਮੈਂ ਫਿਰ ਉਹਨਾਂ ਨੂੰ ਇਹ ਕਿਹਾ ਵੀ ਕੀ ਪਤਾ ਹੈ, ਤੁਸੀਂ ਲੱਖ ਮੈਨੂੰ ਇੱਥੇ ਦੇ ਦਿਓ, ਮੈਂ ਰਾਤ ਨੂੰ ਮਨ 'ਚ ਕਿਹਾ ਚੜ੍ਹਾਈ ਕਰ ਜਾ, ਮੇਰੇ ਘਰ ਹੀ ਰਹਿ ਜੇ ਪੈਸਾ। ਉਹਨਾਂ ਨੇ ਜਦੋਂ ਕਿਹਾ ਮੈਂ ਤੇਰਾ ਸਕੂਲ ਥੋੜ੍ਹਾ ਹੈ,
ਨਾ ਤੇਰਾ ਟਰੱਸਟ ਥੋੜ੍ਹਾ, ਇਹ ਤਾਂ ਕੌਮ ਦਾ ਹੈ। ਪਹਿਲਾਂ ਉਹਨਾਂ ਨੇ ਜਿਹੜੇ ਉੱਥੇ ਬਾਬੂ ਸਿਓ ਅਤੇ ਹੋਰ ਹੈਗੇ ਸੀ, ਉਹਨਾਂ ਨੇ ਇਹਦਾ ਨਾਂ ਰੱਖਤਾ ਪਹਿਲਾਂ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਉਹਨਾਂ ਦੇ ਪਵਿੱਤਰ ਨਾਂ 'ਤੇ ਸੀ। ਉਹ ਕਹਿੰਦੇ ਮਾਸਟਰ ਜੀ ਤੁਸੀਂ ਲੱਖ ਦੇ ਰਹੇ ਹੋ, 1990 ਦੀ ਗੱਲ ਹੈ, ਵੀ ਤੁਹਾਡਾ ਨਾਂ ਵਿੱਚ ਆਉਣਾ ਚਾਹੀਦਾ। ਉਹ ਨਰਿੰਦਰ ਸਿੰਘ ਬੜੂੰਦੀ ਮਾਸਟਰ ਜੀ ਦਾ ਲੜਕਾ, ਉਹ MABT ਸੀ। ਮੈਂ ਜਿਵੇਂ ਤੁਹਾਡੀ ਵਿਚਾਰ ਹੈ, ਮੈਂ ਉੱਥੇ ਗਿਆ ਸੀ 90 ਵਿੱਚ, ਉਹਨਾਂ ਨੇ ਫਿਰ ਇਹਦਾ ਨਾਂ ਰੱਖਤਾ ਭਾਈ ਉਜਾਗਰ ਸਿੰਘ ਖਾਲਸਾ ਗੁਰਮਤਿ ਪ੍ਰਚਾਰ ਟਰੱਸਟ ਫਰਵਾਲੀ। ਜਦੋਂ ਇਹ ਰੱਖਤਾ, ਉਦੋਂ ਬਾਅਦ ਫਿਰ ਮੈਨੂੰ ਉਹ ਗਿਆਨੀ ਗੁਰਦਿੱਤ ਸਿੰਘ ਮਿੱਠਿਆਲ ਉਹਨਾਂ ਨੇ ਜਰਾ ਕਿਰਾਇਆ ਦਿੱਤੀ, ਵੀ ਥੋੜ੍ਹੀ ਜਿਹੀ ਜਿਹਦੇ ਸੁਧਾਰ ਹੋ ਜੇ। ਫਿਰ ਭਾਈ ਚੰਡੀਗੜ੍ਹ ਤੋਂ ਗੁਰੂ ਦੀ ਕਿਰਪਾ ਨਾਲ ਇਹਦੇ ਵਿੱਚ ਅਮੈਂਡਮੈਂਟ ਹੋਈ ਦੁਬਾਰਾ, 34 ਲੱਖ ਦੀਆਂ ਉਦੋਂ ਬਣੀਆਂ ਸੀਆਂ। ਫਿਰ ਹੁਣ ਇਹਦਾ ਨਾਂ ਹੈਗਾ ਗੁਰਮਤਿ ਪ੍ਰਚਾਰ ਟਰੱਸਟ ਰਜਿਸਟਰ ਫਰਵਾਲੀ, ਸੰਸਥਾਪਕ ਭਾਈ ਉਜਾਗਰ ਸਿੰਘ ਖਾਲਸਾ। ਜਿਵੇਂ ਬੁੱਕ 'ਤੇ ਸੰਸਥਾਪਕ ਲਿਖਦੇ ਆ ਨਾ, ਉਸ ਤਰ੍ਹਾਂ ਲਿਖਿਆ। ਅਤੇ ਪਹਿਲਾਂ ਹੈਗਾ ਸੀ ਉਹ ਸਾਰੀਆਂ ਫੱਡੀਆਂ ਕਿਹੜੀਆਂ ਹੈਗੀਆਂ ਸੀਆਂ, ਇੱਕ ਉਹ ਫਿਰੋਰਾਈ ਦਾ ਹੈਗਾ ਸੀ, ਉਹ ਮੇਰਾ ਮਿੱਤਰ ਸੀ ਸੁਰਿੰਦਰ ਸਿੰਘ, ਅਤੇ ਮੈਂ ਉਹ ਕਿਹਾ ਵੀ ਐਂ ਚੰਡੀਗੜ੍ਹ ਭਾਈ ਇਹਦੇ ਅਮੈਂਡਮੈਂਟ ਕਰਵਾਉਣੀ ਹੈ। ਉਹ ਬੜਾ ਖੁਸ਼ ਹੋਇਆ, ਉਹ ਕਹਿੰਦਾ ਕਿਉਂ ਕਲਰਕਾਂ ਦੀ ਕਲਰਕ ਮੰਨ ਲੈਂਦੇ ਨੇ, ਹੁਣ ਤਾਂ ਤਹਿਸੀਲ ਲੈਵਲ 'ਤੇ ਅਧਿਕਾਰ ਮਿਲੇ ਹੋਏ ਨੇ। ਉਹ ਕਹਿੰਦਾ ਤੁਸੀਂ ਫਿਕਰ ਨਾ ਕਰੋ, ਤੁਸੀਂ ਇੰਨਾ ਕੁਝ ਕਰਦੇ ਹੋ, ਮੈਂ ਇੰਨਾ ਵੀ ਨਹੀਂ ਕਰ ਸਕਦਾ। ਉਹਨੇ ਫਿਰ ਭਾਈ ਇੱਥੋਂ ਮਤੇ ਪਾ ਕੇ ਅਸੀਂ ਭੇਜਤੇ, ਅਤੇ ਹੁਣ ਇਹਦਾ ਅਮੈਂਡਮੈਂਟ 34 ਲੱਖ ਦੀਆਂ ਸਾਰੀਆਂ FDs ਕਿਹੜੀਆਂ ਪਹਿਲੀਆਂ ਸੀਆਂ ਉਹ ਚੇਂਜ ਹੋ ਗਈਆਂ, ਜਿਹੜੀਆਂ ਹੁਣ ਇਹਦਾ ਨਾਂ। ਫਿਰ ਭਾਈ ਸੋਨੇ ਜਦੋਂ ਕਿਹਾ, ਫਿਰ ਕਈ ਨੂੰ ਮੈਂ ਪਹਿਲਾਂ ਰੋਕਿਆ ਸੀ, ਗਿਆਨੀ ਇੱਕ ਬਰਿਆਮ ਸਿੰਘ ਹੋਰ, ਮੈਂ ਨਾ ਕਿਸੇ ਦਾ ਨਹੀਂ ਹਿੱਸਾ ਪਾਉਣਾ। ਫਿਰ ਮੈਂ ਕਿਹਨਾਂ ਨੂੰ ਰੋਕਿਆ ਸੀ, ਉਹਨਾਂ ਨੂੰ ਕਿਹਾ ਵੀ ਤੁਹਾਡੀ ਰੁਚੀ ਹੈ ਹੁਣ। ਉਦੋਂ ਬਾਅਦ ਗੁਰੂ ਦੀ ਕਿਰਪਾ ਨਾਲ ਹੁਣ ਇਹ 3 ਇਨਕਮਾਂ ਨੇ ਇਹਦੀਆਂ, ਇੱਕ ਤਾਂ ਦਾਸ ਵੱਲੋਂ ਪਰਿਵਾਰ ਵੱਲੋਂ, ਜਿਹੜਾ ਇੱਕ ਕਿਹੜੀ ਉਹ ਸਾਲਾਨਾ ਸਮਾਗਮ ਕਰਦੇ ਨੇ, ਕੋਈ ਬੱਚਤ ਹੋ ਜਾਂਦੀ, ਉਹਦੀ FD ਬਣ ਜਾਂਦੀ ਹੈ। ਕਈ ਨੇ ਇਸ ਤਰ੍ਹਾਂ ਦਾ, ਹੁਣ ਉਹ ਦੁਸਾਂਝ ਦੇ ਚੜ੍ਹਾਈ ਕਰੀ ਅਤੇ ਉਹਨਾਂ ਦੀ ਜਿਹੜੀ ਹੈਗੀ ਸੀ, ਮਤਲਬ ਹੈ ਸੱਸ ਕਹਿ ਲਓ, ਉਹ ਬੜੀ ਪ੍ਰੇਮ, ਅਤੇ ਜਿਸ ਵੇਲੇ ਇੱਥੇ ਆਏ ਤਾਂ ਉਹਨਾਂ ਨੇ ਭਾਈ ਜੀਵਨ ਸੋਹਣੇ ਨੇ ਕਿਹਾ ਵੀ ਮਾਸਟਰ ਜੀ ਕੋਲ ਆਇਆ ਕਰੋ, ਤੁਸੀਂ ਪੜ੍ਹੋ। ਉਹ ਮੇਰੇ ਕੋਲ ਫਿਰ ਸੰਤਿਆ ਲੈਂਦੇ ਰਹੇ। ਇੱਕ ਵਾਰੀ ਉਹਨਾਂ ਨੇ ਡੇਢ ਲੱਖ ਮੇਰੀ ਜੇਬ 'ਚ ਪਾਤਾ। ਜਿਉਂ ਕੰਮ ਚੱਲਿਆ ਫਿਰ ਹੋਰ ਇਸ ਤਰ੍ਹਾਂ ਦਾ, ਹੁਣ 3 ਇਨਕਮਾਂ ਨੇ ਇਹਦੀਆਂ ਗੁਰੂ ਦੀ ਕਿਰਪਾ ਨਾਲ, ਇੱਕ ਤਾਂ ਦਾਸ ਵੱਲੋਂ, ਇੱਕ ਸਮਝ ਲਓ ਤੁਸੀਂ ਵੀ ਜਿਨ੍ਹਾਂ ਨੇ ਜਦੋਂ ਭਾਈ ਜੀਵਨ ਸਿੰਘ ਨੇ ਚੇਂਜ ਕਰਤੀ ਇਹ ਗੱਲ, ਜਦੋਂ ਉਹਨਾਂ ਨੇ ਇਹ ਗੱਲ ਕਹੀ ਵੀ ਇਸ ਤਰ੍ਹਾਂ ਦਾ ਕਰਕੇ ਮੈਂ ਤਾਂ ਜਪਾਉਣਾ, ਮਹਾਂ ਤੁਸੀਂ ਸਿੱਧਾ ਸਟੇਟ ਬੈਂਕ 'ਚ। ਫਿਰ ਉਹ ਪਤਾ ਨਹੀਂ ਮੈਨੂੰ ਕੈਲੀਫੋਰਨੀਆ ਕੰਪਨੀ ਕਿੱਥੇ, ਕਹਿੰਦੇ ਮਾਸਟਰ ਜੀ ਅਕਾਊਂਟ ਨੰਬਰ ਆ ਗਿਆ। ਫਿਰ ਉਹਨਾਂ ਨੂੰ ਦੱਸਿਆ, ਉਹਨਾਂ ਨੇ ਫਿਰ ਸਿੱਧਾ 35 ਕੰਪਨੀ ਕਿੰਨਾ ਭੇਜਿਆ, ਅਤੇ ਇਸ ਤਰ੍ਹਾਂ ਦਾ ਕਰਕੇ ਵੀ ਇਹ ਫਿਰ ਉਦੋਂ ਬਾਅਦ ਭਾਈ ਜਿਉਂ ਚੱਲਿਆ, ਅੱਜ ਗੁਰੂ ਦੀ ਕਿਰਪਾ ਨਾਲ ਤੁਹਾਨੂੰ ਦੱਸਦਾ 95 ਲੱਖ ਦੀਆਂ FDs ਬਣੀਆਂ ਹੋਈਆਂ ਨੇ, 41 ਲੱਖ ਗੁਰੂ ਦੀ ਕਿਰਪਾ ਦੇ ਨਾਲ ਸਮਝ ਤੁਸੀਂ ਹਾਲ 'ਤੇ ਲੱਗਿਆ, ਅਤੇ ਬਾਕੀ ਹੋਰ ਇਸ ਤਰ੍ਹਾਂ ਦਾ 1 ਬਿਘਾ ਉਹ ਹੈਗਾ, ਪਹਿਲਾਂ ਕੰਪਨੀਆਂ ਦਾ ਖਰਚ ਜੋ ਕੁਝ ਹੈ 1.5-2 ਕਰੋੜ ਬਣ ਗਿਆ। ਮੇਰੇ ਮਨ 'ਚ ਸੀ ਮੇਰੇ ਕੋਲ 1 ਲੱਖ ਹੋਵੇ ਬੱਚਿਆਂ ਨੂੰ, ਇੰਨਾ ਕਿਉਂ ਆਰੰਭ ਉੱਥੋਂ ਹੋਇਆ ਕਿਹੜਾ, ਮੈਨੂੰ ਚੌਥੀ ਵਿੱਚੋਂ ਫਸਟ ਨਿਕਲਿਆ ਮੈਂ ਜ਼ਿਲ੍ਹਾ ਫੂਲ ਵਿੱਚੋਂ, ਉਹ 96 ਰੁਪਈਏ ਮਿਲੇ ਉਹਨਾਂ ਨੇ ਮੈਨੂੰ ਜਗਾਇਆ ਵੀ ਤੈਨੂੰ ਪੱਬ ਨਹੀਂ ਲੱਗਦਾ ਸੀ, ਖੁਸ਼ੀ ਵੀ ਤੂੰ ਵੀ ਐਸਾ ਕੰਮ ਕਰ। ਇਹ ਪ੍ਰੇਰਨਾ ਉੱਥੋਂ ਔਖੀ ਗੁਰੂ ਦੀ ਕਿਰਪਾ ਦੇ ਨਾਲ ਇਸ ਤਰ੍ਹਾਂ ਦਾ। ਬਸ ਹੁਣ ਸ਼੍ਰੀ ਸਾਹਿਬ ਬਾਰੇ ਦੱਸਿਆ ਵੀ ਮੇਰੇ ਨਾਲ ਕਿਹੜੀਆਂ 2-3 ਇਹ ਬੀਤੀਆਂ ਨੇ। ਜਦੋਂ ਕੁਮਾਰ ਹਣ ਜਾਵੇ ਉਹ ਕਹੇ ਤੂੰ ਕਾਕਾ ਹੁਣੇ ਹੀ ਭਾਈ ਬਣ ਗਿਆ। ਮੈਂ ਤੇਰਾ ਤੁਸੀਂ ਗੱਲ ਤੋਂ ਇਹ ਭਾਈ ਕਿਹੜੇ ਉਹਨਾਂ ਲਈ ਠੇਕਾ ਲੱਗਿਆ ਵੀ ਕਿਹੜੇ ਗ੍ਰੰਥੀ ਗੁਰਦੁਆਰੇ ਹੋਣ ਜਾਂ ਕੀਰਤਨ ਕਰਨੇ, ਤਾਂ ਹਰ ਇੱਕ ਲਈ ਰਹਿਤ ਬਹਿਤ ਹੈ। ਬਾਹਲੇ ਲੋਕ ਤਾਂ ਇਹ ਸਮਝਦੇ ਨੇ ਵੀ ਕਿਹੜੇ ਰਾਗੀ ਨੇ ਜਾਂ ਢਾਡੀ ਨੇ, ਇਹੀ ਇਸ ਤਰ੍ਹਾਂ ਦੇ ਨੇ, ਬਾਕੀ ਵਾਕਿਆਂ ਨੂੰ ਲੋੜ ਨਹੀਂ ਕੋਈ। ਰਹਿਤ ਭਾਈ ਜਾਂ ਕਿ ਰਹਿਤ ਨੇ ਜਾਣੀ ਹੈ, ਗੁਰਬਾਣੀ ਨੇ ਰੀਤ ਤਾਂ ਕਿ ਭੋਜਨ ਖਾ ਕੇ ਥਾਂ ਥਾਂ ਸੱਚੇ ਪਾਤਸ਼ਾਹ ਦੇ ਹੁਕਮ ਆਉਂਦੇ ਨੇ। ਹਰ ਇੱਕ ਲਈ ਹੈ ਵੀ ਉਹ ਅੰਮ੍ਰਿਤ ਛਕੇ ਗੁਰੂ ਵਾਲਾ ਬਣੇ, ਅਤੇ ਫਿਰ ਉਹਦੇ ਮਗਰ ਬਾਣੀ 'ਚ ਆਉਂਦਾ ਬ੍ਰਹਮ ਬਿੰਦੈ ਬ੍ਰਹਮ ਤਰਹਿ ਏਕ ਸ਼ਬਦ ਲਿਵ ਲਾਏ ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ ਜੋ ਹਰ ਹਿਰਦੈ ਸਦਾ ਵਸਾਏ। ਕਿਹੜੇ ਗੁਰੂ ਦੇ ਬਣ ਕੇ ਚੱਲਦੇ ਨੇ, ਕਿਹੜੀ ਮਾਇਆ ਇਹ ਤਾਂ ਇੱਕ ਥਾਂ ਹੋਰ ਮਾਇਆ ਹੋਈ ਨਾਗਣੀ ਜਗਤ ਰਹੀ ਲਿਪਟਾਏ ਇਸ ਕੀ ਸੇਵਾ ਜੋ ਸੋ ਜੋ ਕਰੇ ਤਿਸੀ ਕੋ ਫਿਰ ਖਾਏ। ਗੁਰਮੁਖ ਕੋਈ ਗਾੜੂ ਤਿੰਨ ਦਲ ਮਲ ਲਾਈ, ਕਿਹੜੇ ਗੁਰਮੁਖ ਨੇ ਉਹ ਪੈਰਾਂ ਦੇ ਨਾਲ ਆਉਂਦਾ ਨਾ, ਨਾਕੋਂ ਕਾਟੀ ਕੰਨੋਂ ਕਾਟੀ ਕਾਟ ਕੂਟ ਕੇ ਡਾਰੀ ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਜਿਹੜੇ ਭਾਈ ਇਹਨੂੰ ਤਿਆਗਦੇ ਨੇ ਅਤੇ ਗੁਰੂ ਵਾਲੇ ਬਣਦੇ ਨੇ ਉਹਨਾਂ ਦੇ ਮਗਰ ਭੱਜੀ ਫਿਰਦੀ ਆ। ਕਿਹੜੇ ਮਾਇਆ ਨਾਲ ਹੀ ਪਿਆਰ ਕਰਦੇ ਨੇ, ਇੱਕ ਤੋਂ ਸੱਚੇ ਪਾਤਸ਼ਾਹ ਪੌੜੀ ਚਾਹੁੰਦੇ ਨੇ। ਧਿਆਨ ਨਾਲ ਸੁਣਿਓ, ਤਨ ਸੰਪੈ ਮਾਇਆ ਸਾਂਚੀ ਹੈ ਅੰਤੇ ਦੁੱਖਦਾਈ, ਘਰ ਮੰਦਰ ਮਹਿਲ ਸਵਾਰੀਏ ਕਿ ਸਾਥ ਨਾ ਜਾਈ, ਹਰ ਰੰਗ ਤੁਰੀ ਨਿਤ ਪਾਲੀਏ ਕਿਤੇ ਕੰਮ ਨਾ ਆਈ।
ਜਾਂ ਲਵ ਚਿੱਤ ਹਰਨਾਮ ਸਿਉਂ ਅੰਤੇ ਹੋਏ ਸਿਖਾਈ, ਨਾਲੇ ਤੇਰੇ ਅੰਤ ਸਿਖਾਈ ਹੋਊ, ਨਾਲੇ ਤੇਰੇ ਕਾਰਜ ਜਿਹੜੇ ਹੈਗੇ ਨੇ ਆਪੇ ਭੱਜ ਭੱਜ ਪੂਰੇ ਹੁੰਦੇ ਨੇ, ਜਿਹੜੇ ਗੁਰੂ ਵਾਲੇ ਬਣਦੇ ਨੇ, ਜਿਹੜੇ ਸਿਰਫ ਸੱਚੇ ਪਾਤਸ਼ਾਹ ਨੂੰ ਬਾਣੀ ਅਤੇ ਸਿਮਰ ਨੂੰ ਛੱਡ ਕੇ ਅੰਮ੍ਰਿਤ ਨੂੰ ਧੱਕੇ ਖਾਂਦੇ ਨੇ, ਉਹਨਾਂ ਵਾਸਤੇ ਤਾਂ ਧੱਕੇ ਹੀ ਧੱਕੇ ਨੇ। ਜਦੋਂ ਮਨੁੱਖਾ ਜਨਮ ਕਿਹੜਾ ਮਿਲਿਆ ਕਾਹਦੇ ਵਾਸਤੇ ਹੈ? ਆਇਓ ਸੁਣ ਪੜ੍ਹਨ ਕੋ ਬਾਣੀ, ਇਹ ਮਨੁੱਖਾ ਜਨਮ ਤੁਹਾਨੂੰ ਪਤਾ ਹੈ। ਇੱਕ ਥਾਂ ਸੱਚੇ ਪਾਤਸ਼ਾਹ ਕਹਿੰਦੇ ਨੇ, ਪੌੜੀ ਛੁੜਕੀ ਹਾਥ ਨਾਪ ਹੈ, ਪਹਿਲਾ ਜਨਮ ਗਵਾ ਬਣਿਆ। ਜੇ ਇਹ ਮਨੁੱਖਾ ਜਨਮ ਐਵੇਂ ਚੱਲਿਆ ਗਿਆ ਨਾ, ਫਿਰ ਕੀ ਹੋਊ? 42 ਲੱਖ ਜੀ ਜਨਮੇ ਹੋਤੇ ਬੀਠਲ, ਪਹਿਲਾਂ 84 ਲੱਖ ਦੀ ਜੂਨ ਵਿੱਚ ਇਹ ਧੱਕੇ ਖਾਂਦਾ ਫਿਰੂ। ਜੇ ਗੁਰੂ ਵਾਲਾ ਬਣ ਗਿਆ, ਫਿਰ ਭਾਈ ਗੁਰੂ ਤਾਂ ਆਪਦੇ ਚਰਨਾਂ ਦੇ ਨਾਲ ਲਾ ਕੇ ਸੱਚੇ ਪਾਤਸ਼ਾਹ ਜੀ ਜਨਮ ਜਲਾਈ ਖਟਾਨੇ ਤੋਂ ਜੋਤੀ ਸੰਗ, ਫਿਰ ਉਹ ਸਟੇਜ ਬਣ ਜਾਂਦੀ ਹੈ। ਜਿੰਨੇ ਹੈ ਹੁਣ ਆਪਾਂ ਰੋਜ਼ ਕੰਮ ਕਰਦੇ ਹਾਂ, ਮਾਇਆ ਇਕੱਠੀ ਹੁੰਦੀ ਹੈ। ਇਸੇ ਤਰ੍ਹਾਂ ਇੱਕ ਜਨਮ 'ਚ ਹੋਊ, ਦੋ 'ਚ ਹੋਊ, ਤਿੰਨ 'ਚ ਹੋਊ, ਸੱਚੇ ਪਾਤਸ਼ਾਹ ਮੁੜ ਮੁੜ ਕੇ ਭਾਈ ਜਿਹੜਾ ਗੁਰਸਿੱਖ ਬਣ ਗਿਆ ਉਹਨੂੰ ਜੀਵਨ ਮਿਲਣਗੇ ਗੁਰਸਿੱਖਾਂ ਦੇ ਘਰ ਹੀ। ਵੀ ਗੁਰੂ ਕਿਰਪਾ ਕਰੂ, ਫਿਰ ਜਦੋਂ ਖੇਡ ਪੂਰੀ ਹੋ ਗਈ, ਫਿਰ ਤਾਂ ਉਹਦਾ ਰੂਪ ਹੈ ਸੱਚੇ ਪਾਤਸ਼ਾਹ ਦਾ। ਜਿਹੜੀ ਆਤਮਾ ਹੈ ਤਾਂ ਮਰ ਹੈ, ਇਹਨੇ ਮਰਨਾ ਥੋੜ੍ਹਾ, ਤੱਤ ਤੱਤਾਂ 'ਚ ਜਾ ਮਿਲਦੇ ਨੇ। ਵੀ ਇਸ ਤਰ੍ਹਾਂ ਭਾਈ ਜਿਹਦੇ 'ਤੇ ਭਾਈ ਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ, ਬਖਸ਼ਿਸ਼ ਕਰਨ, ਉਹਨੂੰ ਭਾਈ ਜਿਹਨੂੰ ਸਿੱਖੀ ਮਿਲ ਗਈ ਨਾ, ਉਹਦਾ ਸਭ ਤੋਂ ਵੱਡੇ ਭਾਗ ਨੇ, ਚੜ੍ਹਦੀਆਂ ਕਲਾ ਨੇ। ਸੱਚੇ ਪਾਤਸ਼ਾਹ ਕਿਰਪਾ ਕਰ, ਨੌਜਵਾਨ ਕਿਹੜੇ ਬੱਚੇ ਬੱਚੀਆਂ ਨੇ ਭਾਈ, ਉਹਨਾਂ ਲਈ ਤਾਂ ਉਦੋਂ ਵੀ ਜ਼ਰੂਰ ਹੈ। ਜੇ ਜਿਵੇਂ ਮੈਂ ਤੁਹਾਨੂੰ ਬੇਨਤੀ ਕਰੀ ਹੈ ਨਾ, ਵੀ ਜਦੋਂ ਬੇਰੀ ਨੂੰ ਪਿਉਂਦ ਦੇਣੀ ਹੈ, ਨਰਮ ਕੈਲ ਨੂੰ ਦਿੱਤੀ ਜਾਂਦੀ ਹੈ, ਜਿਹੜੀ ਸਖਤ ਹੁੰਦੀ ਆ, ਉਹ ਫਿਰ ਉਹ ਗੱਲ ਨਹੀਂ ਬਣਦੀ ਹੈਗੀ। ਇਸ ਕਰਕੇ ਭਾਈ ਕਿਹੜੇ ਬੱਚੇ ਨੇ ਸਾਡੇ, ਉਹਨਾਂ ਨੂੰ ਇਹੀ ਹੈ। ਪਰ ਅੱਜ ਦਾ ਕਿਹੜਾ ਸਮਾਂ ਹੈ, ਉਹ ਬੜਾ ਕਲਯੁੱਗ ਦਾ ਭੈੜਾ ਹੈ, ਕਿਉਂ ਇੱਧਰਲੇ ਪਾਸੇ ਧਿਆਨ ਹੀ ਵਿਰਲਿਆਂ ਦਾ ਹੈ। ਅਤੇ ਕਿਹੜੀ ਸਭ ਤੋਂ ਵੱਡੀ ਗੱਲ ਹੈ, ਨਾਲ ਜਾਣੀ ਹੈ, ਉਹਨੂੰ ਛੱਡੀ ਬੈਠੇ ਹਾਂ, ਬਾਕੀ 'ਚ ਅਸੀਂ ਖਤਮ ਹੋਈ ਜਾਂਦੇ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰਨ ਭਾਈ, ਜਿਹੜੇ ਗੁਰਸਿੱਖ ਨੇ ਉਹ ਪ੍ਰੇਰਨਾ ਕਰਕੇ ਆਪਦੇ ਬੱਚੇ, ਜਿਹਦੇ ਬੱਚੇ ਗੁਰਸਿੱਖ ਬਣ ਗਏ, ਉਹਨੇ ਸਭ ਕੁਝ ਖੱਟ ਲਿਆ। ਜਿਹੜੇ ਭਾਈ ਕੁਰਾਹੇ ਪੈ ਗਏ, ਉਹਨਾਂ ਨੇ ਸਾਰਾ ਕੁਝ ਬਰਬਾਦ ਕਰ ਲਿਆ। ਸੱਚੇ ਪਾਤਸ਼ਾਹ ਕਿਰਪਾ ਕਰਨ ਭਾਈ, ਕਿਹੜੇ ਨੌਜਵਾਨ ਛੋਟੇ ਵੱਡੇ ਬੱਚੇ ਨੇ ਸਾਰੇ ਗੁਰੂ ਵਾਲੇ ਬਣ ਕੇ, ਕਿਉਂ ਥਾਂ ਥਾਂ ਬੜੇ ਹੁਕਮ ਕੱਢੇ ਨੇ, ਸਤਿਗੁਰੂ ਵਜੋਂ ਗੁਰ ਨਹੀਂ ਕੋਈ, ਨਗੁਰੇ ਕਹੇ ਨਾ ਬੁਰਾ, ਸਹਿਸ ਕਰਤੀ 'ਚ ਸਹਿਸ ਕਰਤੀ ਗੁਰਬਾਣੀ 'ਚ ਆਉਂਦਾ ਨਾ, ਗੁਰਮੰਤਰਹੀਣ ਸੁਪ੍ਰਾਣੀ ਤਿਰਗੰਤ ਜਨਮ ਪ੍ਰਿਸ਼ਨ ਹੈ, ਕੂਕਰ ਹੈ, ਸੂਕਰ ਹੈ, ਗਰਦ ਹੈ, ਕੱਕ ਹੈ, ਸਰਪਣ ਹੈ, ਫੁਲਖਲ ਹੈ। ਉਹ ਕੂਕਰ ਅਤੇ ਕੁੱਤੇ ਬਿੱਲੇ ਇਸ ਤਰ੍ਹਾਂ ਦੀਆਂ ਜੂਨਾਂ 'ਚ ਭਾਈ ਭਟਕਦੇ ਨੇ। ਜਿਹੜੇ ਗੁਰੂ ਵਾਲੇ ਬਣ ਕੇ ਚੱਲਦੇ ਨੇ, ਉਹ ਗੁਰੂ ਦਾ ਉਹਨਾਂ ਦੇ ਭਾਈ ਸਿਰ 'ਤੇ ਹੱਥ ਹੁੰਦਾ ਚੜ੍ਹਦੀ। ਅਖੀਰ ਦੇ ਵਿੱਚ ਜਿਵੇਂ ਪ੍ਰਚਾਰ ਦੀ ਆਪਾਂ ਕਈ ਵਾਰੀ ਗੱਲ ਕਰਦੇ ਹਾਂ, ਪ੍ਰਚਾਰ ਦਾ ਘਾਟ, ਜਿਹਨਾਂ ਦਾ ਜੀਵਨ ਨਹੀਂ ਹੁੰਦਾ, ਅਤੇ ਤੁਸੀਂ ਥੋੜ੍ਹਾ ਦੱਸ ਦਿੰਦੇ ਜਦੋਂ ਤੁਸੀਂ ਆਏ ਆ ਪ੍ਰਚਾਰ ਦੀ ਲਹਿਰ, ਭਾਈ ਜੀਵਨ ਸਿੰਘ, ਭਾਈ ਮਹਿੰਦਰ ਸਿੰਘ ਐਸਟੀਓ, ਹੋਰ ਚੇਤੇ ਸਿੰਘਾਂ ਨੇ ਸ਼ੁਰੂ ਤੋਂ ਉਹਦਾ ਥੋੜ੍ਹਾ ਜਿਹਾ। ਦੇਖੋ ਗੱਲ ਹੋਰ ਹੈ, ਹੁਣ ਭਾਈ ਜੀਵਨ ਸੋਹਣੀਆਂ ਵਿੱਚ ਐਡੀ ਵੱਡੀ ਖੇਡ ਸੀ, ਇੱਕ ਵਾਰੀ ਉਹ ਮੈਂ ਤੁਹਾਨੂੰ ਉਹਨਾਂ ਦੀ ਗੱਲ ਦੱਸਦਾ ਜਿਹੜੀ ਮੇਰੇ ਨਾਲ ਬੀਤੀ ਹੈ। ਇੱਧਰ ਸਮਾਗਮ ਸੀ ਕੈਲੀਫੋਰਨੀਆ, ਅਤੇ ਉਹ ਕਹਿੰਦੇ ਮਾਸਟਰ ਜੀ ਚਲੋ ਉੱਥੇ ਅਖੰਡ ਪਾਠ ਸਮਾਗਮ ਹੈ। ਮੈਂ ਉਹਨਾਂ ਨੂੰ ਇੱਕ ਗੱਲ ਬੇਨਤੀ ਕਰਤੀ, ਮੈਂ ਕਿਹਾ ਇਹ ਗੱਲ ਹੈ ਜੀ, ਵੀ ਮੇਰਾ ਆਪ ਦਾ ਅਸੂਲ ਹੈ, ਵੀ ਜਿਹੜਾ ਤੁਸੀਂ ਬੱਸਾਂ ਦਾ ਕਿਰਾਇਆ ਹੈ ਉਹ ਤੁਸੀਂ ਆਪਦਾ ਜੀ ਸੱਦ ਕੇ ਦੇ ਦਿਓ, ਜਿਹੜਾ ਮੈਂ ਆਪਦਾ ਟਿਕਟ ਦਿਉ। ਕਹਿੰਦੇ ਕੋਈ ਨਾ, ਜਿਵੇਂ ਭਾਈ ਤੇਰੀ ਰੁਚੀ ਹੈ। ਗੁਰੂ ਦੀ ਕਿਰਪਾ ਨਾਲ ਅਸੀਂ ਗਏ ਸਮਾਗਮ 'ਤੇ, ਕੈਲੀਫੋਰਨੀਆ ਦੀ ਗੱਲ ਕਰਦੇ ਹਾਂ। ਵੀ ਉਹਨਾਂ ਦਾ ਕਿਹੜਾ ਹੈਗਾ ਸੀ, ਉਹਨਾਂ ਦਾ ਜੀਵਨ, ਭਾਈ ਜੀਵਨ ਸੋਹਣਿਆਂ ਦਾ ਤਾਂ ਕਿਹੜਾ ਨੌ ਜੀਵਨ ਸਿਉਂ ਰੱਖਿਆ, ਜੀਵਨ ਹੀ ਸੀ ਆਉਂਦਾ ਨਾ ਬਾਣੀ 'ਚ, ਜਲ ਜਾਓ ਜੀਵਨ ਨਾਮ ਬਿਨਾਂ। ਉਹਨਾਂ ਨੂੰ ਮਾਇਆ ਨਾਲ ਕੋਈ ਖਿੱਚ ਨਹੀਂ ਸੀ, ਕਿਸੇ ਨੇ ਕਰਤੀ ਤਾਂ ਉਹ ਪਤਾ ਨਹੀਂ ਕਿਹੜੇ ਪਾਸੇ ਦੂਜੇ ਪਾਸੇ ਉੱਧਰ ਲਾ ਦੇਣਾ। ਫਿਰ ਉਹ ਭਾਈ ਤੁਹਾਨੂੰ ਮੈਂ ਦੱਸਿਆ, ਇੱਕ ਵਾਰੀ ਫਿਰ ਵਾਹੀ ਟਰੱਸਟ ਦੇ ਸਮਾਗਮ 'ਤੇ ਭੈਣ ਜੀ ਵੀ ਗਏ, ਜੋਗਿੰਦਰ ਕੌਰ ਉਹਨਾਂ ਦੇ ਘਰੋਂ, ਅਤੇ ਉਹ ਆਪ ਵੀ ਗਏ। ਗੁਰੂ ਦੀ ਕਿਰਪਾ ਨਾਲ ਉਹਨਾਂ ਨੇ ਅਰਦਾਸ ਬੇਨਤੀ ਕਰੀ ਵੀ ਇਸ ਤਰ੍ਹਾਂ ਦਾ ਭਾਈ ਜੀਵਨ ਸੋਹਣਾ ਦਾ ਤਾਂ ਮਾਇਆ ਦੇ ਨਾਲ ਆਉਂਦੀ ਸੀ ਅਤੇ ਉਹਦੀ ਧੱਕ ਦਿੰਦੇ ਸੀ ਦੂਜੇ ਪਾਸੇ। ਇੱਕ ਵਾਰੀ ਮੈਂ ਤੁਹਾਨੂੰ ਦੱਸਦਾ ਮੇਰੇ ਨਾਲ ਬੀਤੀ ਗੱਲ, ਭਾਈ ਉਦੇ ਸਿੰਘ ਜਿਹੜੇ ਪ੍ਰੋਫੈਸਰ ਸੀ ਉੱਥੇ ਟੋਰਾਂਟੋ, ਉਹ ਇੱਕ ਮੇਰਾ ਇੱਕ ਹਰਬੰਸ ਸਿੰਘ ਦਾ ਦੋਨਾਂ ਦਾ ਟਿਕਟ ਲੈ ਕੇ ਆ ਗਏ ਵੀ ਉੱਥੇ ਅੰਮ੍ਰਿਤ ਸੰਚਾਰ ਸਮਾਗਮ ਹੋਣਾ, ਤੁਸੀਂ ਚੱਲੋ। ਜਦੋਂ ਉਹਨਾਂ ਨੇ ਟਿਕਟ ਲੈ ਕੇ ਮੈਨੂੰ ਮੇਰੇ ਨਾਲ ਗੱਲ ਕਰੀ, ਮੈਂ ਉਹਨਾਂ ਨੂੰ ਫਿਰ ਇੱਕੋ ਹੀ ਗੱਲ ਕਰੀ, ਮੈਂ ਮੈਂ ਨਹੀਂ ਜਾਣਾ। ਕਹਿੰਦੇ ਕਿਉਂ? ਮੈਂ ਤੁਸੀਂ ਟਿਕਟ ਮੇਰਾ ਕਿਉਂ ਲੈਂਦਾ? ਮੈਂ ਮੇਰਾ ਤਾਂ ਇਹ ਅਸੂਲ ਹੈ ਵੀ ਇਹ ਤਾਂ ਕਿਹੜੇ ਗ੍ਰਿਸ਼ਤੀ ਨੇ,
ਉਹਨਾਂ ਦਾ ਫਰਜ਼ ਨਹੀਂ ਕਿਹੜੇ 24 ਘੰਟੇ ਸੇਵਾ ਕਰਦੇ ਨੇ ਗ੍ਰੰਥੀ ਨੇ ਜਾਂ ਰਾਗੀ ਨੇ, ਉਹਨਾਂ ਨੇ ਤਾਂ ਹਾਰ ਆਪਦਾ ਲੈਣਾ ਵੀ ਤੁਸੀਂ ਇਸ ਕਰਕੇ। ਫਿਰ ਉਹਨਾਂ ਨੇ ਮੇਰੇ ਨਾਲ ਵਾਅਦਾ ਕਰ ਲਿਆ, ਕਹਿੰਦੇ 400-500 ਖਮਨੀ ਕਿੰਨਾ ਡਾਲਾ ਸੀ, ਕਹਿੰਦੇ ਉਹ ਤੁਸੀਂ ਜਾਣ ਸਾਰ ਦੇ ਦਿਓ ਉੱਥੇ, ਅਤੇ ਬਾਕੀ ਫਿਰ ਭਾਈ ਮੈਂ ਗਿਆ ਉੱਥੇ ਪੰਜਾਂ ਪੈਰਾਂ ਦੀ ਸੇਵਾ, ਟੋਰਾਂਟੋ ਦੀ ਗੱਲ ਹੈ ਪੁਰਾਣੀ। ਅਤੇ ਜਿਸ ਵੇਲੇ ਪਹੁੰਚੇ ਤਾਂ ਉਦੋਂ ਹੀ ਉਹ ਕਿਹੜਾ ਸਿੰਘ ਖਜ਼ਾਨਚੀ ਸੀ ਉਹਦੇ ਹਵਾਲੇ, ਮੈਂ ਕਿੰਨੇ ਦਾ ਟਿਕਟ ਹੈ ਉਹਨਾਂ, ਮੈਂ ਉਹ ਉਹਨੇ ਡਾਲੇ ਉਹਨਾਂ ਨੂੰ 400-500, ਮੇਰੇ ਸਹੀ ਯਾਦ ਨਹੀਂ, ਉਹ ਦੇਤਾ। ਇਸ ਤਰ੍ਹਾਂ ਦਾ ਇਹ ਸਿੰਘ ਦਾ ਇਹ ਹੁੰਦਾ ਕਿ ਕਿਹੜੇ ਭਾਈ ਗ੍ਰੰਥੀ ਨੇ ਜਾਂ ਦੂਸਰੇ, ਉਹਨਾਂ ਦਾ ਤਾਂ ਹਾਰ ਹੈ 24 ਘੰਟੇ ਕਿਹੜੀ ਗ੍ਰਿਸ ਦੇ ਵਿੱਚ ਲੈ ਕੇ ਵੜਦੇ ਨੇ। ਇੱਕ ਵਾਰੀ ਤੁਹਾਨੂੰ ਸ਼ਾਇਦ ਤੁਸੀਂ ਵੀ ਸੁਣਿਆ ਹੋਵੇ ਅਤੇ ਮੈਂ ਸੁਣਿਆ ਵੀ ਇੱਕ ਸਿੰਘ ਗੁਰੂ ਦਸ਼ਮੇਸ਼ ਦੇ ਚਰਨਾਂ ਦੇ ਵਿੱਚ ਗਾਗਰ ਕਹਿ ਲਓ ਜਾਂ ਤੌਲਾ ਲੈ ਲਓ ਧੀ ਦਾ ਲੈ ਕੇ ਆ ਗਿਆ, ਧੀ ਦਾ ਲੈ ਕੇ ਆ ਗਿਆ ਤਾਂ ਸੱਚੇ ਪਾਤਸ਼ਾਹ ਦੇ ਚਰਨਾਂ, ਦਸ਼ਮੇਸ਼ ਪਿਤਾ ਦੇ ਚਰਨਾਂ ਜਦੋਂ ਭੇਟ ਕੀਤਾ ਅਤੇ ਬਾਕੀ ਇੱਕ ਸਿੰਘ ਸੀ ਉਹ ਕਮਜ਼ੋਰ ਜਿਹਾ ਸੀ ਉਹਦੇ ਮਨ 'ਚ ਆ ਗਿਆ, ਇਤਿਹਾਸ ਦੀ ਗੱਲ ਹੈ ਇਹ, ਉਹਦੇ ਆ ਗਿਆ ਵੀ ਜੇ ਮੇਰੇ 'ਤੇ ਬਖਸ਼ਿਸ਼ ਕਰ ਦੇਣ ਮੈਂ ਨਿਰਵਾਹ ਹੋ ਜਾ। ਉਹਦੇ ਮਨ ਜਦੋਂ ਇਹ ਆਈ ਫਿਰ ਉਹਨੂੰ ਕਿਹਾ ਸੱਚੇ ਪਾਤਸ਼ਾਹ ਨੇ, ਕਹਿੰਦੇ ਭਾਈ ਤੂੰ ਬਾਲ ਬੱਚੇ ਵਾਲਿਆ ਤੂੰ ਕਿਉਂ ਲੈ ਕੇ ਆਇਆ ਇਹ ਤਬਲਾ, ਤੂੰ ਕਿਉਂ ਲੈ ਕੇ ਆਇਆ ਘੀ ਦਾ? ਅਤੇ ਬਾਕੀ ਉਹਨੂੰ ਕੋਲ ਬੁਲਾ ਲਿਆ, ਕਹਿੰਦੇ ਸੁਣ ਲਾ ਭਾਈ। ਉਹ ਕਹਿੰਦਾ ਜੀ ਮੇਰੇ ਕੋਹੜ ਹੋ ਗਿਆ ਸੀ, ਫਿਰ ਤੁਹਾਡੇ ਚਰਨਾਂ ਦੇ ਵਿੱਚ ਮੈਂ ਬੇਨਤੀ ਕਰੀ ਵੀ ਸੱਚਾ ਪਾਤਸ਼ਾਹ ਮੇਰੇ 'ਤੇ ਬਖਸ਼ਿਸ਼ ਕਰ ਦਿਓ, ਮੈਂ ਐਂ ਕਰਕੇ ਵੀ ਕਿਹੜਾ ਹੈਗਾ ਤੁਹਾਡੇ ਚਰਨਾਂ ਵਿੱਚ ਘੀ ਦਾ ਤੌਲਾ ਆਪਦੇ ਘਰ ਦਾ ਪਹੁੰਚਾਊਂਗਾ। ਜਦੋਂ ਇੰਨੀ ਗੱਲ ਹੋਈ ਫਿਰ ਉਹਨੂੰ ਸੱਚੇ ਪਾਤਸ਼ਾਹ ਕਹਿਣ ਲੱਗੇ ਕਿਉਂ ਲੈਣਾ ਸਾਰਾ? ਕਹਿੰਦੇ ਇਹ ਕਿਹੜਾ ਹੈ ਤੌਲਾ, ਇਹਦੇ ਵਿੱਚ ਲੰਗਰ 'ਚ ਪਊ, ਦੇਗ ਵਰਤਾਈ ਜਾਊ, ਇਹ ਸਾਰੀ ਕਹਿੰਦੇ ਕਿਸੇ ਦੇ ਥੋੜ੍ਹੀ ਜਿਹੀ ਪਿੱਤ ਨਿਕਲੂ, ਕਿਸੇ ਦੇ ਇੱਕ ਫੋੜਾ ਨਿਕਲਿਆਊ, ਇਹ ਸੰਗਤ 'ਚ ਵੰਡਿਆ ਜਾਊ, ਜੇ ਤਾਂ ਲੈਣਾ। ਫਿਰ ਉਹਨੇ ਹੱਥ ਬੰਨ੍ਹ ਲਏ ਵੀ ਇਸ ਤਰ੍ਹਾਂ ਕਰਕੇ ਭਾਈ ਕਿਹੜਾ ਹੈਗਾ ਭਾਈ, ਜੀਵਨ ਸੋਹਣੀਆਂ ਦੀ ਕਾਂ ਖੇੜਾ ਪਰਿਵਾਰ ਸੀ ਉਹ ਬਹੁਤ ਚੜ੍ਹਦੀ ਕਲਾ ਵਿੱਚ ਗੁਰੂ ਦੀ ਕਿਰਪਾ ਦੇ ਉਹਨਾਂ ਦੇ ਨਾਲ। ਫਿਰ ਮੈਂ ਤੁਹਾਨੂੰ ਦੱਸਦਾ 78 ਵਿੱਚ ਤੁਹਾਨੂੰ ਪਤਾ ਨਾ ਨਿਰੰਕਾਰੀਆਂ ਦੀ ਖੇਡ ਬਚ ਵਰਤੀ, ਅਤੇ ਹਰਿੰਦਰ ਸਿੰਘ ਮੇਰਾ ਲੜਕਾ ਪਹਿਲਾਂ ਇੱਥੇ ਆਇਆ ਹੋਇਆ ਸੀ, ਅਤੇ ਜਦੋਂ ਉੱਥੇ ਅਸੀਂ ਪ੍ਰੋਫੈਸਰ ਹੋਰ ਅਸੀਂ ਗਏ, ਮਤਲਬ ਹੈ ਉਹਨਾਂ ਦੇ ਭੋਗ 'ਤੇ, ਹਰਿਮੰਦਰ ਸਾਹਿਬ ਕਹਿੰਦੇ ਵੀ ਪੈਣਾ ਕੀ ਆ ਹੁਣ, 1-2 ਵਜੇ ਅਸੀਂ ਉੱਥੇ ਜਦੋਂ ਸਰੋਵਰ 'ਚ ਇਸ਼ਨਾਨ, ਉੱਥੇ ਭਾਈ ਸਾਹਿਬ ਨੂੰ ਮਿਲ ਗਏ। ਉਹਨਾਂ ਦੇ ਬਚਨ ਨੇ ਮੇਰੇ ਨਾਲ ਪਿਆਰ ਸੀ, ਕਹਿੰਦੇ ਮਾਸਟਰ ਜੀ ਉੱਥੇ ਪੰਜਾਂ ਪਿਆਰਾਂ ਦੀ ਇੰਗਲੈਂਡ ਤੋਂ ਸਿੰਘ ਸੱਦੇ, ਤੁਸੀਂ ਕਦੋਂ ਆਉਂਦੇ ਹੋ? ਮੇਰੇ ਮੂੰਹੋਂ ਇੱਕੋ ਹੀ ਗੱਲ ਨਿਕਲ ਗਈ, ਇਹ ਮਲਕ ਦੇ ਕੰਮ ਕਰਦੇ ਸੀ ਹਰਿੰਦਰ ਸਿੰਘ, ਮਹਾਂ ਜਦੋਂ ਤੁਸੀਂ ਸੱਦ ਲਉਂਗੇ ਆ ਜਾਵਾਂਗੇ। ਇਸ ਤਰ੍ਹਾਂ ਦਾ ਵੀ ਉਹਨਾਂ ਨੇ ਇੱਥੇ ਜਦੋਂ ਆਏ ਨੇ, ਫਿਰ ਗੁਰੂ ਦੀ ਕਿਰਪਾ ਨਾਲ ਤੁਹਾਨੂੰ ਪਹਿਲਾਂ ਹੀ ਮੈਂ ਬੇਨਤੀ ਕਰ ਚੁੱਕਿਆ ਵੀ ਖਾਲਸਾ ਸਕੂਲ, ਖਾਲਸਾ ਬੈਂਕ ਦੇ ਬਾਨੀ ਭਾਈ ਸਾਹਿਬ ਨਹੀਂ ਨੇ, ਉਹਨਾਂ ਦੇ ਇਹ ਹੈ ਵੀ ਤਿਆਗੀ ਸਨ, ਅਤੇ ਬਾਕੀ ਉਹਨਾਂ ਦੇ ਹਿਰਦੇ ਅੰਦਰ ਗੁਰਸਿੱਖੀ ਦੀ ਇਹ ਬਖਸ਼ ਸੀ, ਮਾਇਆ ਨਾਲ ਕੋਈ ਸਮਾਂ ਆ ਗਈ ਅਤੇ ਦੂਜੇ ਪਾਸੇ ਧੱਕਤੀ ਉਦੋਂ ਹੀ। ਇਸ ਤਰ੍ਹਾਂ ਦਾ ਹੈਗਾ ਸੀ ਉਹਨਾਂ ਨੇ ਜੋੜ ਜੜਾਈ। ਹੁਣ ਮੈਂ ਹਰ ਸਾਲ ਟਰੱਸਟ 'ਤੇ ਜਾਂਦਾ ਸੀ ਸਮਾਗਮ 'ਤੇ, ਅੰਮ੍ਰਿਤਸਰ ਅੰਮ੍ਰਿਤਸਰ ਦਰਸ਼ਨ ਕਰਨੇ, ਫਤਿਹਗੜ੍ਹ ਸਾਹਿਬ ਜ਼ਰੂਰ ਦਰਸ਼ਨ ਕਰਨੇ ਆਉਂਦੇ ਜਾਂਦੇ, ਕਿਉਂਕਿ ਮੇਰੇ 'ਤੇ ਅਸਰ ਇਹੀ ਹੋਇਆ ਸੀ, ਕਿਸੇ ਪੜ੍ਹੇ ਬਾਣੀ ਪੜ੍ਹੀ, ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨੇ ਮੇਰਾ ਕੰਨ ਫੜਿਆ ਵੀ ਕਿੱਧਰ ਧੱਕੇ ਖਾਂਦਾ ਫਿਰਦਾ, ਕੋਈ ਸੰਗਤ ਹੋਈ ਸੀ। ਫਿਰ ਅੰਬਰ ਦੀ ਦਾਤ ਕਿਹੜੀ ਬਖਸ਼ੀ 1927 ਅਤੇ ਮਤਲਬ ਹੈ ਮੇ ਵਿੱਚ ਉਹ ਬਾਬਾ ਜ਼ੋਰਾਵਰ ਸਿੰਘ ਦਾ, ਬਾਬਾ ਫਤਿਹ ਸਿੰਘ ਉਹਨਾਂ ਦੀ ਪਵਿੱਤਰ, ਜਦੋਂ ਮੈਂ ਜਾਣਾ ਫਿਰ ਭਾਈ ਸਿੰਘ ਉਹਨਾਂ ਨੂੰ ਵੀ ਮਿਲ ਕੇ ਆਉਣਾ ਜ਼ਰੂਰ, ਮੇਰੇ ਨਾਲ ਇੰਨਾ ਪਿਆਰਾ ਸੀ। ਇੱਕ ਵਾਰੀ ਮੈਂ ਜਦੋਂ ਗਿਆ ਉੱਥੇ ਉਹਨਾਂ ਦੇ ਕਮਰੇ ਵਿੱਚ ਉਹ ਫਰੂਟ ਛੱਕਦੇ ਸੀ ਮੇਰੇ ਮੂਹਰੇ ਕਰਤਾ, ਅਤੇ ਫਿਰ ਉਦੋਂ ਬਾਅਦ ਬਾਹਲੇ ਠੀਕ ਨਹੀਂ ਸੀ, ਜਦੋਂ ਫਿਰ ਆਗਿਆ ਲਈ ਹੇਠਾਂ ਉਤਰੇ, ਹੇਠਾਂ ਉਤਰ ਕੇ ਉਹ ਸਟਰੀਟ 'ਚ ਉਤਰਨ, ਅਤੇ ਮੈਂ ਫਿਰ ਹੱਥ ਬੰਨੇ, ਉਹ ਬੀਬੀ ਕਹਿੰਦੀ ਜੀ ਤੁਸੀਂ ਹੁਣ ਫਤਿਹ ਬੁਲਾ ਲਓ। ਵੀ ਇਸ ਤਰ੍ਹਾਂ ਦਾ ਭਾਈ ਜੀਵਨ ਸੋਹਣੇ ਤਾਂ ਕਿਹੜੇ ਭਾਈ, ਉਹਨਾਂ ਬਾਰੇ ਇਹ ਹੈ ਵੀ ਉਹਨਾਂ ਨੇ ਸਾਰੀ ਜ਼ਿੰਦਗੀ ਗੁਰੂ ਦੀ ਕਿਰਪਾ ਨਾਲ ਭਾਈ ਕਿਹੜਾ ਸੇਵਾ ਕਰੀ ਹੈ ਕੀਰਤਨ ਦੀ। ਹਜ਼ੂਰ ਸਾਹਿਬ ਵੀ ਰਹੇ ਉੱਥੇ, ਫਿਰ ਪਿੰਡਾਂ ਵਿੱਚੋਂ ਮਤਲਬ ਕਣਕਾਂ ਇਕੱਠੀਆਂ ਕਰਨੀਆਂ ਹੋਰ, ਅਤੇ ਕੀਰਤਨ ਵਿੱਚ ਵੀ ਉਹਨਾਂ ਦੀ ਇੰਨੀ ਵੱਡੀ ਬਖਸ਼ਿਸ਼ ਸੀ, ਅਤੇ ਬਾਕੀ ਕੀਰਤਨ ਮਿਠਾਸ। ਮੈਂ ਉਹਨਾਂ ਦੇ ਪਹਿਲਾਂ ਦਰਸ਼ਨ ਕਿੱਥੇ ਕਰੇ ਉਹ ਤੁਸੀਂ, ਗੁਰਦੁਆਰਾ ਸਿੰਘ ਸਭਾ ਲੁਧਿਆਣਾ, ਇਹ ਭਾਈ ਸਾਹਿਬ ਨੇ ਜਿੱਥੇ ਬੈਠੇ ਸੀ ਉਹਨਾਂ ਦੇ ਇਹ ਮੂਹਰੇ ਬੈਠੇ ਕੀਰਤਨ ਕਰਨ, ਭਾਈ ਸਾਹਿਬ ਹੁਣ ਮਗਰ ਬੈਠੇ ਨਾਲ ਹੋਰ ਸੰਗਤਾਂ ਬੈਠੀਆਂ। ਮੇਰੇ ਮਨ 'ਚ ਆਇਆ ਮਹਾਂ ਵੀ ਕਮਾਲ ਹੋ ਗਈ, ਇਹ ਸਿੰਘ ਕਿੰਨਾ ਪਿਆਰ ਨਾਲ ਭਾਈ ਨੰਦ ਲਾਲ ਦੀਆਂ ਗਜ਼ਲਾਂ ਕਿਵੇਂ ਹੈਗਾ ਕੀਰਤਨ ਕਰ ਰਿਹਾ। ਮੈਨੂੰ ਪਹਿਲੇ ਦਰਸ਼ਨ ਉੱਥੇ ਹੋਏ ਇਹਨਾਂ ਦੇ, ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਲੁਧਿਆਣਾ। ਫਿਰ ਉਹਦੇ ਗ੍ਰੰਥੀ ਵੀ ਰਹੇ ਨੇ। ਵੀ ਇਸ ਤਰ੍ਹਾਂ ਕਰਕੇ ਭਾਈ ਭਾਈ ਜੀਵਨ ਸੋਹਣੀਆਂ ਦਾ ਕਿਹੜਾ ਹੈਗਾ ਸੀ ਪਿਆਰ ਸਤਿਕਾਰ, ਉਹ ਇਹ ਹੈ ਵੀ ਉਹਨਾਂ ਨੇ ਸਾਰੀ ਜ਼ਿੰਦਗੀ ਬਹੁਤ ਚੜ੍ਹਦੀ ਕਲਾ ਵਿੱਚ ਜਿੱਥੇ ਵੀ ਵਿਚਰੇ
ਨੇਕੀ ਖੱਟੀ ਹੈ, ਕੀਰਤਨ ਕਰਿਆ ਅਤੇ ਕੀਰਤਨ ਵੀ ਅਤੇ ਕੋਈ ਉਹਦੀ ਕਰਕੇ ਨਹੀਂ ਵੀ ਭੇਟਾ ਆ ਗਈ, ਭੇਟਾ ਗਾਹਾਂ ਦੀ ਗਾਹਾਂ ਤੱਕ ਹੁੰਦੇ ਸੀ। ਇਹ ਸਾਰੀ ਵਡਿਆਈ ਇਸ ਤਰ੍ਹਾਂ ਦੀ ਹੈ ਗੁਰੂ ਦੀ ਕਿਰਪਾ ਨਾਲ। ਭਾਈ ਆਉਂਦਾ ਨਾ ਜਾਂ ਨਾਨਕ ਧੂੜ ਮੰਗਿਆ ਤੁਸੀਂ ਗੁਰਸਿੱਖ ਕੀ ਜੋ ਆਪ ਜਪੈ ਬਰਿਆ ਨਾਮ ਜਪਾਵੇ। ਭਾਈ ਸਾਰੀ ਜ਼ਿੰਦਗੀ ਉਹਨਾਂ ਨੇ ਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਵਿਚਰੇ, ਕੀਰਤਨ ਕੀਤਾ, ਚੜ੍ਹਦੀਆਂ ਕਲਾ 'ਚ ਉਹਨਾਂ ਦਾ ਸਤਿਕਾਰ ਸਾਰੇ ਗੁਰਸਿੱਖਾਂ ਦੇ ਹਿਰਦੇ ਵਿੱਚ ਗੁਰੂ ਦੀ ਕਿਰਪਾ ਨਾਲ ਹੈਗਾ ਸੀ ਅਤੇ ਰਹੇਗਾ ਇਸ ਤਰ੍ਹਾਂ ਦਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਸੀਂ ਮੇਰਾ ਖਿਆਲ ਆਪਾਂ ਸਮਾਪਤੀ ਕਰ ਦਈਏ। ਹਾਂ, ਅਤੇ ਬਾਕੀ ਆ ਕਿਹੜੀਆਂ